दुनिया रंग बिरंगी है, किते माड़ी ते किते चंगी है। ए दुनिया रंग बिरंगी है, किते माड़ी ते किते चंगी है। दिन चंगे माड़े आउंदे जांदे, दिन चंगे माड़े आउंदे जांदे, लठेरी ठाके बै सजना। दुश्मन तो खतरा घट हुंदा, अपने तो बच के रह सजना। ओ दुश्मन तो खतरा घट हुंदा, अपने तो बच के रह सजना। आ लो जी गर्मा गर्म रोटी, एक रोटी होर खा लो। ओ ना ना, मैं तो नहीं खादी जानी, मेरा ता कम पहला ही टैट है। कादे नाल टैट हो गया? ओ गिण के चार ता तुसी रोटियां खादियां ने, सारी दिहाड़ी काम करदे हो, मिट्टी नाल मिट्टी हुन्ने हो। चुप करके एक रोटी होर खा लो। ओ नहीं खादी जानी, तू इनू ले जा। लियाओ जी, फड़ाओ। आ की सब्जी फेर छड़ती तुसी? ओ तेनू बार बार कहना मैं नहीं खानी, हुण धक्के ना ढिड च पाला। और चलो भाभी कोई गल नहीं, जे बीरे ने रोटी नहीं खानी तो मैं तो खानी है ना, मैं तो ही खा लैना। ओ तू आ कदे खानी है यार, जा रोजी इनू रोटी होर पा के लिया दे। ओ नहीं नहीं बीरे, होर कतो पौनी है, आ प्लेट हैगी तो है, नाले आपां भाभी का काम वधाउणा थोड़ी ना। ओ तेरी भाभी का काम तो नहीं वधदा, हुण मैनू आए समझा भी तू मेरा ख्याल रखदा, जां फिर आए समझा भी तेनू झूठ खाण दी आदत आ, तू गिज्जिया होया। भाभी झूठ नू दस की आ, वड्डा भाई आ मेरा प्यो दी थां, थोनू पता छोटे हुंदे असी गन्ने दी पोरी कल्ले ही खा जांदे सी, एक दिन दी बीरा बढ़दा सी ते एक दिन दी मैं। ठीक आ खांदे होवोंगे, पर वह छोटे होंदे दी गल्लां ने, हुण तां तुसीं दोवें जाणे वड्डे हो गए, वह अज कल तां लोकी ना एक दूजे नाल गल करन लगे भी अपना मूँह ढक लैंदे ने भी किते कोई बीमारी ना लग जाए। चल छड, हुण तू खाना खा ला, मैं की कहना जे कुछ कहा फिर कहेंगा भाभी बोलदी आ। नहीं रोजी, तू की टेढ़े मेढे जे मूँह बनाई जानी है, इह गाह बगाने ने सके भरा ने, नाले झूठ खाण नाल प्यार वधदा, समझ गए? मम्मी तुसी भाभी नूं कदों बोली जाने हो, भाभी पता किन्ने चंगे ने, ओ नाले आह सब्जी मेरे लिए तां बहुत ज़्यादा, मैं तां इह चों भी बचा देनी आ, मेरे नाल भावें गुरनूर पुत रोटी खा लवे। गुरनूर? हाँ जी चाचा जी। आया पुत रोटी खाइए आपां। आ गया जी। ओए तू की करदा, जाके खेड अपना चल। देख अमर तू खाना ना जी सद के खा, पर मैं अपने जवाक नू नहीं झूठा खान देना। नी की बोली जानी है, तेरे जवाक कली दे ने, एदे कुछ लग दे नी। मम्मी जी कोई ना, जे भैन जी हुणा नू नहीं चंगा लगदा ता रहन दो, धक्का थोड़ी है, तुसी मेरी गल सुनियो माड़ी जी। दस गगन मैं सुनदा पिया, की कहना? अंदर आ जाओ, दस दिनी आ। क्यों इत्थे की आ? इत्थे सारे अपने ही आ, केड़ा कोई बाहरों आया होया जेड़ा अपनी गल्लां सुन लू। ओ अमर ओ जा सुन ला की कहंदी आ, ओ कुछ गल्लां तां आपस च रख लिया करो, इन्नी खुली किताब भी चंगी नहीं हुंदी। वीरे जदों पता होवे ना कि किताब सही हत्थां च ते पढ़न वाले सारे इक्को परिवार दे ने, तां फिर फर्क नहीं पैंदा। किताब वालियां गल्लां होर हुंदियां ने, ए मियां बीबी दी गल आ, जाके सुनो दी गल, ओ की पता ओनू कुछ चाहिदा होवे। अच्छा ओ किताब, की पता कोई जरूरी गल होवे। एक मिनट मैं आया, आ जा। इनू भी झले नू अकल ना आई, बस दोनों भरावां दा प्यार ऐ बनिया रहे।
ਭਰਾਵਾਂ ਦਾ ਪਿਆਰ ਹੀ ਮੰਗੀ ਚੱਲਿਓ। ਉਹ ਕਦੇ ਦਰਾਣੀ ਜਠਾਣੀ ਦਾ ਪਿਆਰ ਵੀ ਮੰਗ ਲਿਆ ਕਰੋ, ਕਦੇ ਕਦੇ ਨਾ ਮੂੰਹੋਂ ਨਿਕਲੀ ਗੱਲ ਸੱਚੀ ਵੀ ਹੋ ਜਾਂਦੀ ਆ। ਜੇ ਸੱਚੀ ਹੁੰਦੀ ਆ ਨਾ, ਮੈਂ ਤਾਂ ਕਹਿੰਦੀ ਹਾਂ ਰੱਬ ਸੁਣੇ ਮੇਰੀ, ਨੇੜਿਓ ਹੋ ਕੇ ਸੁਣੇ। ਸੁਣੂਗਾ ਮੰਮੀ, ਪਰ ਤਾਂ ਸੁਣੂਗਾ ਜੇ ਪੁੱਤਾਂ ਦੇ ਨਾਲ ਨਾਲ ਨਾ ਆਪਣੀਆਂ ਨੂੰਹਾਂ ਦੀ ਵੀ ਖੈਰ ਮੰਗੋਗੇ। ਉਹ ਜਦ ਮੈਂ ਪੁੱਤਾਂ ਦੀ ਖੈਰ ਮੰਗਦੀ ਹਾਂ ਤੇ ਤੁਹਾਡੀ ਵੀ ਤਾਂ ਨਾਲੇ ਮੰਗਦੀ ਹਾਂ। ਮੇਰੇ ਪੁੱਤਾਂ ਦੇ ਨਾਲ ਤੁਸੀਂ ਸੋਹਣੀਆਂ ਲੱਗਦੀਆਂ, ਤੁਹਾਡੇ ਨਾਲ ਮੇਰੇ ਪੁੱਤ ਸੋਹਣੇ ਲੱਗਦੇ ਨੇ। ਕਵਰ ਕਰ ਗਈ ਮੰਮੀ ਤੂੰ, ਬੈਠੋ ਰੋਟੀ ਲਿਆਵਾਂ ਤੁਹਾਡੇ ਵਾਸਤੇ। ਚੂਲਾ ਛੱਡ ਕੇ ਜਾਣ ਦਾ ਬਹਾਨਾ ਸੀ, ਲੈ ਕੇ ਖਸਮ ਨੂੰ ਅੰਦਰ ਵੜ ਗਈ। ਉਹ ਕੀ ਹੋ ਗਿਆ ਹੁਣ ਤੂੰ ਬਲੂੰਗੜ ਜਿੱਡਾ ਮੂੰਹ ਕੱਢ ਲਿਆ? ਨਾ ਵੀਰੇ ਭਾਬੀ ਹੋਣਾ ਸਾਹਮਣੇ ਕਹੀ ਜਾਂਦੀ ਆ, ਅੰਦਰ ਆ ਜਾਓ, ਚੰਗਾ ਲੱਗਦਾ? ਚੰਗਾ ਤਾਂ ਜੀ ਹੋਰ ਵੀ ਬਹੁਤ ਕੁਛ ਆ ਜਿਹੜਾ ਮੈਨੂੰ ਨਹੀਂ ਲੱਗਦਾ, ਉਹਦੇ ਬਾਰੇ ਵੀ ਖਿਆਲ ਕਰ ਲਓ। ਲੈ ਮੇਰੀ ਗੱਲ ਦੇ ਉੱਤੀ ਲੱਤ ਰੱਖੀ ਜਾਂਦੀ ਆ। ਉਹ ਮੈਂ ਤੈਨੂੰ ਕੁਛ ਕਹਿ ਰਿਹਾ, ਤੂੰ ਮੈਨੂੰ ਕੀ ਕਹੀ ਜਾਂਦੀ ਆ? ਹੁਣ ਦੱਸ ਵੀ ਦੇ ਕੀ ਨਹੀਂ ਚੰਗਾ ਲੱਗਦਾ। ਹਾਂ ਜਿਵੇਂ ਤੁਹਾਨੂੰ ਕੁਛ ਪਤਾ ਹੀ ਨਹੀਂ ਹੁੰਦਾ, ਤੁਹਾਨੂੰ ਭੈਣ ਜੀ ਕਿਵੇਂ ਬੋਲਦੇ ਸੀ, ਮੈਨੂੰ ਉਹ ਚੰਗਾ ਨਹੀਂ ਲੱਗਦਾ। ਨਾਲੇ ਤੁਸੀਂ ਵੀਰ ਜੀ ਦਾ ਜੂਠਾ ਨਾ ਖਾਇਆ ਕਰੋ। ਲੈ ਉਹ ਕਿਉਂ ਨਾ ਖਾਵਾਂ, ਉਹ ਵੱਡਾ ਭਰਾ ਮੇਰਾ, ਉਹਦੇ 'ਚ ਤਾਂ ਮੇਰੀ ਜਾਨ ਵੱਸਦੀ ਆ। ਭਰਾ 'ਚ ਵੱਸਦੀ ਆ ਨਾ, ਤੁਹਾਡੀ ਵੱਸਦੀ ਆ। ਤੁਹਾਨੂੰ ਇੰਨਾ ਪਤਾ ਵੀ ਉਹਨਾਂ ਦੀ ਵੱਸਦੀ ਆ ਕਿ ਨਹੀਂ? ਨਾਲੇ ਭੈਣ ਜੀ ਉਹਨਾਂ ਬਾਰੇ ਕੀ ਕਹੋਗੇ? ਉਹ ਕਮਲੀਏ, ਉਹ ਭਾਬੀ ਦਾ ਤਾਂ ਸੁਭਾਅ ਹੀ ਇੱਦਾਂ ਦਾ, ਜੋ ਦਿਲ 'ਚ ਆ ਉਹੀ ਮੂੰਹ 'ਤੇ। ਇਹੋ ਜਿਹੇ ਬੰਦੇ ਦਿਲ ਦੇ ਬੜੇ ਸਾਫ਼ ਹੁੰਦੇ ਆ। ਜੇ ਦਿਲ ਦੇ ਸਾਫ਼ ਹੁੰਦੇ ਆ ਨਾ ਤਾਂ ਗੱਲ ਕਰਨ ਦਾ ਤਰੀਕਾ ਵੀ ਆਉਣਾ ਚਾਹੀਦਾ, ਮੈਨੂੰ ਉਹ ਚੰਗਾ ਨਹੀਂ ਲੱਗਦਾ, ਖਾਸ ਕਰਕੇ ਜਦੋਂ ਤੁਹਾਨੂੰ ਕੁਛ ਕਹਿੰਦੇ ਆ। ਉਹ ਭਾਬੀ ਆ, ਮੇਰੇ ਤੋਂ ਵੱਡੀ ਆ, ਜੇ ਆਪਣਾ ਸਮਝਦੀ ਆ ਤਾਂ ਹੀ ਕੁਛ ਕਹਿੰਦੀ ਆ। ਹੁਣ ਤੂੰ ਹੀ ਦੱਸ, ਆਹ ਗੁਆਂਢੀ ਨੇ ਕੋਈ ਕੁਛ ਆ ਕੇ ਕਹਿੰਦਾ? ਨਹੀਂ ਨਾ, ਉਹ ਜਿਹੜਾ ਆਪਣਾ ਹੁੰਦਾ ਨਾ ਉਹੀ ਕਹਿੰਦਾ ਹੁੰਦਾ। ਇਹ ਖੁੱਲ੍ਹ ਵੀ ਭਾਬੀ ਨੂੰ ਮੈਂ ਹੀ ਦਿੱਤੀ ਆ, ਹੁਣ ਭਾਬੀ ਮੈਨੂੰ ਕੁਛ ਕਹਿੰਦੀ ਆ ਤੇ ਮੈਂ ਉਤੋਂ ਗੁੱਸਾ ਕਰ ਲਾਂ? ਦੱਸ ਚੰਗਾ ਥੋੜ੍ਹੀ ਨਾ ਲੱਗਦਾ। ਚੱਲ ਹੁਣ ਤੂੰ ਮੂਡ ਸੈੱਟ ਕਰ ਲਾ, ਨਹੀਂ ਤਾਂ ਬਾਹਰ ਸਾਰੇ ਕਹਿਣਗੇ ਪਤਾ ਨਹੀਂ ਕੀ ਗੱਲ ਹੋ ਗਈ, ਜਿਹੜਾ ਚੁੱਪ ਚਪੀਤੇ ਕਮਰੇ 'ਚ ਵੜ ਗਏ। ਮੂਡ ਤਾਂ ਜੀ ਤੁਹਾਨੂੰ ਖੁਸ਼ ਦੇਖ ਕੇ ਠੀਕ ਹੋ ਜਾਂਦਾ ਮੇਰਾ, ਇਹ ਨਾ ਸੋਚਿਓ ਕਿ ਮੈਂ ਗਲਤ ਸੋਚਦੀ ਹਾਂ, ਜੋ ਮੇਰੇ ਦਿਲ 'ਚ ਸੀ ਮੈਂ ਤੁਹਾਨੂੰ ਕਹਿਤਾ। ਚਲੋ ਠੀਕ ਆ ਜੀ, ਜਿਵੇਂ ਤੁਸੀਂ ਸਮਝਾਇਆ ਮੈਂ ਸਮਝ ਗਈ, ਮੈਂ ਇਹੀ ਸੋਚੂੰਗੀ ਵੀ ਇਹ ਤੁਹਾਡੇ ਦਿਓਰ ਭਰਜਾਈ ਦਾ ਮਜ਼ਾਕ ਆ। ਚੱਲ ਚੰਗਾ ਹੋਇਆ ਤੂੰ ਮੇਰੇ ਨਾਲ ਗੱਲ ਸਾਂਝੀ ਕਰ ਲਈ, ਹੁਣ ਇਹ ਗੱਲ ਇੱਥੇ ਹੀ ਖਤਮ ਕਰ ਦੀ, ਚੱਲ ਆਪਾਂ ਬਾਹਰ ਚੱਲੀਏ। ਚੱਲੀਏ ਵੀਰੇ ਫਿਰ, ਆ ਸੂਰਜ ਵੀ ਸਿਰ 'ਤੇ ਆ ਗਿਆ, ਆਪਾਂ ਲੇਟ ਹੋਈ ਜਾਂਦੇ ਹਾਂ। ਹਾਂ ਹਾਂ ਚੱਲ, ਸਮਾਨ ਉੱਥੇ ਹੀ ਪਿਆ ਜਾਂ ਘਰੋਂ ਕੁਛ ਲੈ ਕੇ ਜਾਣ ਵਾਲਾ? ਨਹੀਂ ਨਹੀਂ ਵੀਰੇ, ਘਰੇ ਕੁਛ ਨਹੀਂ ਹੈਗਾ, ਸਾਰਾ ਸਮਾਨ ਮੋਟਰ 'ਤੇ ਹੀ ਆ। ਚਾਬੀਆਂ? ਉਹ ਵੀ ਮੋਟਰ 'ਤੇ ਹੀ ਨੇ ਵੀਰੇ। ਚੱਲ ਫਿਰ। ਚਲੋ ਜੀ। ਲੈ ਰੋਟੀ ਤਾਂ ਖਾ ਜਾਂਦੇ ਫਿਰ ਉਦਾਂ ਹੀ ਚੱਲੇ ਹੋ? ਉਹ ਰੋਟੀ ਵੀ ਖਾ ਲੂੰਗਾ, ਮੈਂ ਵਿੱਚ ਦੀ ਗੇੜਾ ਲਾ ਲੂੰਗਾ ਘਰੇ। ਨਾ ਵਿੱਚ ਦੀ ਗੇੜਾ ਲਾਉਣ ਨੂੰ ਕੀ ਆ, 10 ਮਿੰਟ ਰੁਕ ਜਾਓ, ਰੋਟੀ ਲੈ ਕੇ ਹੀ ਚਲੇ ਜਾਈ, ਆਨੀ ਬਾਨੀ ਘਰੇ ਆਉਣ ਦਾ ਮੌਕਾ ਲੱਭਦਾ ਰਹਿੰਦਾ। ਨੀ ਤੂੰ ਕੀ ਚਾਹੁੰਦੀ ਆ ਵੀ ਉੱਥੇ ਬੰਨਿਆ ਰਹੇ? ਮੈਂ ਤਾਂ ਉਹਨੂੰ ਵੀ ਕਹਿੰਦੀ ਆ ਵੀ ਵਿੱਚ ਦੀ ਦੋਨੇ ਜਾਣੇ ਗੇੜਾ ਲਾ ਜਾ ਕਰੋ। ਮੰਮੀ ਜੇ ਘਰੇ ਜ਼ਿਆਦਾ ਗੇੜੇ ਲੱਗਣ ਲੱਗੇ ਨਾ ਫੇਰ ਨੀ ਬਾਹੀ ਹੋਣੀ। ਉਹ ਹੁਣ ਤੱਕ ਬਾਹੀ ਤੂੰ ਕਰਦੀ ਸੀ, ਉਹੀ ਕਰਦੇ ਨੇ, ਉਹੀ ਗੱਲਾਂ ਮਾਰੀ ਜਾਂਦੀ ਆ, ਚੁੱਪ ਕਰਕੇ ਰੋਟੀ ਲਾ। ਮੰਮੀ ਜੀ ਰੋਟੀ ਤਾਂ ਮੈਂ ਬਣਾਤੀ ਸੀ, ਸਬਜ਼ੀ ਵੀ ਬਣੀ ਪਈ ਆ, ਕੰਮ ਤਾਂ ਕੋਈ ਕਰਨ ਵਾਲਾ ਹੈ ਨੀ। ਹਾਂ ਹੁਣ ਤੂੰ ਮੰਮੀ ਨੂੰ ਇਹ ਵੀ ਕਹਿ ਦੇ ਵੀ ਸਾਰੇ ਕੰਮ ਤੂੰ ਕੀਤੇ ਨੇ ਤੇ ਮੈਂ ਇੱਥੇ ਵਿਹਲੀ ਬੈਠੀ ਆ, ਨਾ ਮੈਨੂੰ ਸ਼ੌਂਕ ਆ ਵੀ ਚੁੱਲ੍ਹੇ ਮੂਹਰੇ ਬਹਿ ਕੇ ਆਪਦਾ ਚੰਮ ਸਾੜਾਂ। ਦੀਦੀ ਮੈਂ ਤੁਹਾਨੂੰ ਕਿੱਥੇ ਕਿਹਾ, ਮੈਂ ਤਾਂ ਤੁਹਾਨੂੰ ਇਹ ਕਿਹਾ ਵੀ ਕੰਮ ਹੋਇਆ ਪਿਆ, ਇੱਥੇ ਕੰਮ ਹੈ ਨੀਗਾ। ਚੱਲ ਠੀਕ ਆ, ਇੱਥੇ ਕੋਈ ਕੰਮ ਹੈ ਨੀ ਨਾ, ਫਿਰ ਤੂੰ ਇੱਥੇ ਕੀ ਕਰਨਾ ਹੀ ਆ, ਜਾ ਕੇ ਆਪਣਾ ਹੋਰ ਕੋਈ ਕੰਮ ਕਰ ਲੈ। ਦੀਦੀ ਮੈਂ ਇੱਥੇ ਤਾਂ ਆਈ ਆ ਕਿਉਂਕਿ ਸਾਰਿਆਂ ਨੇ ਰੋਟੀ ਖਾ ਲਈ, ਮੈਂ ਤੇ ਅਮਰ ਨੇ ਨਹੀਂ ਹਜੇ ਖਾਧੀ। ਚੱਲ ਗਗਨ ਛੱਡ ਦੇ ਗੱਲ ਨੂੰ, ਨਾਲੇ ਭਾਬੀ ਜੀ ਤੁਸੀਂ ਵੀ ਸ਼ਾਂਤ ਹੋ ਜਾਓ, ਮੈਂ ਕਹਿ ਤਾਂ ਰਿਹਾ ਕਿ ਮੈਂ ਦੁਪਹਿਰੇ ਗੇੜਾ ਲਾ ਲੂੰਗਾ ਵਿੱਚ ਦੀ, ਨਾਲੇ ਵੀਰੇ ਵਾਸਤੇ ਵੀ ਰੋਟੀ ਲੈ ਜੂੰਗਾ। ਚਲੋ ਵੀਰੇ ਚੱਲੀਏ। ਮਨਪ੍ਰੀਤ ਮੈਂ
ਬੱਡੇ ਵੀਰੇ ਮੈਂ ਹੁਣ ਉੱਥੇ ਜਾਣਾ ਹੀ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗੀ। ਕਿਉਂ ਨਹੀਂ ਜਾਣਾ ਪੁੱਤ, ਤੂੰ ਰੋਂਦੀ ਹੋਈ ਕਿਹੜੇ ਹਿਸਾਬ ਨਾਲ ਆਈ ਹੈ, ਕੀ ਗੱਲ ਹੋ ਗਈ? ਹੋਣਾ ਕੀ ਹੈ ਮੰਮੀ, ਜਦੋਂ ਆਈ ਆ ਰੋਂਦੀ ਹੋਈ ਆਈ ਆ, ਆ ਜੀਜੇ ਨਾਲ ਫੇਰ ਝੜਪ ਲੱਗ ਗਈ ਹੋਣੀ ਆ। ਹਾਂ ਮੈਨੂੰ ਤਾਂ ਸ਼ੌਂਕ ਚੜਿਆ ਹੋਇਆ ਤੇਰੇ ਜੀਜੇ ਨਾਲ ਲੜਨ ਦਾ, ਸ਼ਰਮ ਤਾਂ ਨਹੀਂ ਆਉਂਦੀ? ਆਪਣੀ ਭੈਣ ਨੂੰ ਤਾਂ ਕੀ ਪੁੱਛਣਾ, ਸਗੋਂ ਦੀ ਉਹ ਨਹੀਂ ਬੋਲਣ ਲੱਗ ਪਿਆ। ਲੈ ਦੱਸ ਮੈਨੂੰ ਬੋਲਣ ਲੱਗ ਗਈ, ਉਹ ਮੈਂ ਤਾਂ ਤੈਨੂੰ ਹਲੇ ਕੁਛ ਕਿਹਾ ਵੀ ਨਹੀਂ। ਉਹ ਅਮਰ ਇੱਕ ਮਿੰਟ ਚੁੱਪ ਕਰ, ਗੱਲ ਪੁੱਛਣ ਦੇ, ਕੀ ਹੋਈ ਆ? ਹਾਂ ਮਨਪ੍ਰੀਤ ਦੱਸ ਕੀ ਗੱਲ ਹੋਈ ਆ? ਹੋਣਾ ਕੀ ਆ ਵੀਰ, ਮੇਰੀ ਸੱਸ ਮੈਥੋਂ ਇੰਨਾ ਕੰਮ ਕਰਾਉਂਦੀ ਆ, ਵਿਹੜਾ ਪਤਾ ਨਾ ਕਿੱਡਾ, ਸਾਰੇ ਵਿਹੜੇ 'ਚ ਝਾੜੂ ਲਾਓ, ਫਿਰ ਪੋਚਾ ਲਾਓ, ਇੰਨੇ ਕੱਪੜੇ ਤੋਂ ਇੰਨੇ ਭਾਂਡੇ ਮਾਂਜੋ, ਮੈਥੋਂ ਨਹੀਂ ਹੁੰਦਾ ਇੰਨਾ ਕੰਮ, ਮੈਂ ਨਹੀਂ ਜਾਣਾ। ਨਾ ਕੀ ਗੱਲ ਮਨਪ੍ਰੀਤ, ਤੂੰ ਗਾਹਾਂ ਲਹਿਦਾ ਰਹਿਣੀ ਆ, ਅਸੀਂ ਨਹੀਂ ਕੰਮ ਕਰਦੀ ਆ ਜਿਹੜਾ ਤੇਥੋਂ ਨਹੀਂ ਹੁੰਦਾ। ਉਹ ਭਾਬੀ ਤੁਹਾਡੀ ਸੱਸ ਦੋ ਦੋ ਵਾਰ ਕੱਪੜੇ ਤਾਂ ਨਹੀਂ ਧਵਾਉਂਦੀ, ਦੋ ਦੋ ਵਾਰ ਪੋਚੇ ਤਾਂ ਨਹੀਂ ਲਵਾਉਂਦੀ, ਦੋ ਦੋ ਵਾਰ ਭਾਂਡੇ ਤਾਂ ਨਹੀਂ ਮਜਾਉਂਦੀ, ਪਰ ਮੇਰੀ ਸੱਸ ਜੇ ਕੋਈ ਵਿਹੜੇ 'ਚ ਪੋਚੇ ਲੱਗੇ ਤੇ ਉੱਪਰ ਦੀ ਗੇੜਾ ਦੇ ਦੇਵੇ, ਦੁਬਾਰਾ ਤੋਂ ਕਹੂਗੀ ਲਾ ਝਾੜੂ ਲਾ ਪੋਚਾ, ਧੋਤੇ ਹੋਏ ਭਾਂਡਿਆਂ ਨੂੰ ਪਹਿਲਾਂ ਸਵਾਹ ਨਾ ਮਜਾਊਗੀ, ਫਿਰ ਕੋਈ ਸਾਬਣ ਨਾ ਮਾਂਜ, ਉਹ ਦੂਰਾ ਦੂਰਾ ਕੰਮ ਕਰਾਉਂਦੀ ਆ ਮੈਥੋਂ। ਆਹ ਤਾਂ ਬਹੁਤ ਗਲਤ ਗੱਲ ਆ, ਉਹ ਲੋਕਾਂ ਦੇ ਤਾਂ ਇੱਕ ਵਾਰ ਕੰਮ ਨਹੀਂ ਮੁੱਕਦੇ, ਉਹ ਦੋ ਦੋ ਵਾਰ ਕਰਾਉਂਦੀ ਆ। ਉਹ ਗੱਲ ਤਾਂ ਮਨਪ੍ਰੀਤ ਤੇਰੀ ਸਾਰੀ ਸਹੀ ਆ, ਐਵੇਂ ਘਰ ਛੱਡ ਕੇ ਆਉਣਾ ਕੋਈ ਚੰਗੀ ਗੱਲ ਤਾਂ ਨਹੀਂ, ਇੱਕ ਵਾਰ ਆਪਣੇ ਪ੍ਰਾਹੁਣੇ ਨਾਲ ਤਾਂ ਗੱਲ ਕਰ ਲਾ। ਉਹ ਮੈਨੂੰ ਪਤਾ ਜੀਜਾ ਜੀ ਬਹੁਤ ਸਾਊ ਨੇ, ਆਪਣੀ ਮਾਂ ਨੂੰ ਸਮਝਾਉਣਗੇ। ਉਹਦਾ ਤਾਂ ਮੰਮਾ ਪਾਪਾ ਤੱਤਾ ਹੀ ਨਹੀਂ ਲੋਟ ਆਉਂਦਾ, ਉਹ ਆਪਣੀ ਮਾਂ ਨਾਲ ਕਿਸ ਵਾਹ ਗੱਲ ਕਰੂ। ਉਹ ਮਨਪ੍ਰੀਤ ਉਹ ਪ੍ਰਾਹੁਣਾ ਚਾਹੇ ਜਿੱਦਾਂ ਦਾ ਮਰਜ਼ੀ ਆ, ਤੇਰਾ ਘਰ ਵਾਲਾ, ਥੋੜੀ ਬਹੁਤ ਇੱਜ਼ਤ ਨਾਲ ਗੱਲ ਕਰ। ਉਹ ਤੈਨੂੰ ਤਾਂ ਹਮੇਸ਼ਾ ਆਪਣੀ ਭੈਣ ਹੀ ਮਾੜੀ ਲੱਗਣੀ ਆ ਤੇ ਪ੍ਰਾਹੁਣਾ ਚੰਗਾ। ਉਹਨਾਂ ਦੱਸ ਮੈਂ ਤੇਰਾ ਦੁਸ਼ਮਣ ਆ ਜਿਹੜੀ ਤੂੰ ਮੈਨੂੰ ਮਾੜੀ ਲੱਗੇਗੀ? ਉਹ ਦੂਜੀ ਭੈਣ ਵੀ ਤਾਂ ਹੈਗੀ ਆ ਕਿਰਨ, ਉਹਦਾ ਕਦੇ ਅਲਾਂਬਾ ਆਇਆ, ਉਹ ਕਦੇ ਲੜਕੀ ਆਈ ਆ ਘਰੇ, ਉਹਨੂੰ ਪਤਾ ਕਿ ਆਪਣੇ ਸਹੁਰੇ ਘਰ ਕਿੱਦਾਂ ਰਹਿਣਾ। ਹਾਂ ਜਿਵੇਂ ਤੇਰੀ ਕਿਰਨ ਭੈਣ ਨੂੰ ਪਤਾ ਨਾ ਵੀ ਸਹੁਰੇ ਕਿਵੇਂ ਰਹੀਦਾ, ਐਵੇਂ ਵੱਡੇ ਵੀਰ ਨੂੰ ਪਤਾ ਵੀ ਭੈਣਾਂ ਨਾਲ ਕਿਵੇਂ ਵਰਤੀਦਾ ਨਾ। ਜੇ ਹੁਣ ਕੋਈ ਦੁੱਖ ਤਕਲੀਫ ਆਊਗੀ ਤਾਂ ਮੈਂ ਇੱਥੇ ਆ ਕੇ ਬੈਠੂਗੀ, ਪਰ ਤੇਰਾ ਤਾਂ ਇਹ ਕਹਾਣਾ ਭੈਣ ਵਿਆਹਤੀ ਤੇ ਗਲੋਂ ਲਾਤੀ ਨਾ, ਜੇ ਕੋਈ ਹੁਣ ਦੁੱਖ ਤਕਲੀਫ ਹੋਊਗਾ ਮੇਰੇ ਨਾਲ ਖੜੋਂਗੇ ਨੀ? ਲੈ ਐ ਕਿਵੇਂ ਨੀ ਖੜਾਂਗੇ, ਬੈਠਾਂਗੇ ਵੀ, ਮੇਰਾ ਮਤਲਬ ਪ੍ਰਾਹੁਣੇ ਨਾਲ ਗੱਲ ਕਰਾਂਗੇ। ਰੋਜੀ ਤੁਸੀਂ ਇਹਨੂੰ ਰੋਟੀ ਪਾਣੀ ਖਿਲਾਓ, ਅਸੀਂ ਖੇਤਾਂ ਨੂੰ ਜਾ ਆਈਏ, ਕੰਮ ਵੀ ਜ਼ਰੂਰੀ ਆ, ਬਾਅਦ ਚੋਂ ਆ ਕੇ ਆਰਾਮ ਨਾਲ ਬਹਿ ਕੇ ਇਹਦੇ ਨਾਲ ਗੱਲ ਕਰਦੇ ਹਾਂ। ਹਾਂ ਹਾਂ ਵੀਰੇ ਤੁਸੀਂ ਕੰਮ ਤੇ ਜਾਇਓ, ਤੁਹਾਡੇ ਲਈ ਤਾਂ ਕੰਮ ਜ਼ਰੂਰੀ ਆ, ਭੈਣ ਥੋੜੀ ਨਾ ਜ਼ਰੂਰੀ ਆ, ਭੈਣ ਤੇ ਚਾਹੇ ਜਿੰਨੀ ਮਰਜ਼ੀ ਬਿਪਤਾ ਪੈ ਜਾਵੇ। ਉਹ ਬਿਪਤਾ ਕਿਹੜਾ, ਆਪੇ ਆਈ ਆ, ਤੂੰ ਹੀ ਲੈ ਕੇ ਆਈ ਆ। ਚੱਲ ਕੋਈ ਨਾ, ਫਿਕਰ ਨਾ ਕਰ ਤੂੰ, ਮੈਂ ਤੇਰੀ ਭਾਬੀ ਹਾਂ, ਤੇਰੇ ਨਾਲ ਆ, ਤੇਰਾ ਪੂਰਾ ਸਾਥ ਦਊਂਗੀ। ਥੈਂਕ ਯੂ ਸੋ ਮੱਚ ਭਾਬੀ, ਭਾਬੀ ਹੋਵੇ ਤਾਂ ਤੁਹਾਡੇ ਵਰਗੀ ਹੋਵੇ, ਨਹੀਂ ਤਾਂ ਨਾ ਹੀ ਹੋਵੇ। ਭਾਬੀ ਮੈਂ ਸਹੁਰਿਆਂ ਤੋਂ ਗੁੱਸੇ ਨਾਲ ਤੁਰੀ ਸੀ ਨਾ, ਇਸ ਕਰਕੇ ਮੈਂ ਉੱਥੇ ਕੁਛ ਵੀ ਨਹੀਂ ਖਾਧਾ। ਤੁਸੀਂ ਐਂ ਕਰੋ ਮੇਰੇ ਲਈ ਨਾ ਲੰਬੇ ਪਤੌੜਿਆਂ ਦੀ ਸਬਜ਼ੀ ਬਣਾ ਦਿਓ। ਹਾਂ ਹਾਂ ਉਹ ਮੈਂ ਲੰਬੇ ਪਤੌੜਿਆਂ ਦੀ ਸਬਜ਼ੀ ਵੀ ਬਣਾ ਦੂੰ, ਵਿੱਚ ਬੜੀਆਂ ਵੀ ਪਾ ਦੂੰਗੀ। ਹਾਂ ਸਵਾਦ ਆਜੂ, ਬਣਾ ਦੇ ਭਾਬੀ, ਗੱਲਾਂ ਨਾ ਕਰ, ਹੁਣੇ ਲੈ। ਗਗਨ ਹੋ ਜਾ ਸ਼ੁਰੂ, ਲੰਬੇ ਪਤੌੜੇ ਬਣਾਉਣੇ ਆਪਾਂ। ਹਾਂਜੀ ਬਣਾ ਦਿੰਦੇ ਹਾਂ। ਚਲੋ ਮਨਪ੍ਰੀਤ ਤੂੰ ਪਤੌੜੇ ਖਾ, ਅਸੀਂ ਕੰਮ ਤੋਂ ਆਉਣੇ ਆ। ਵੀਰੇ ਆਉਂਦਾ ਹੋਇਆ ਨਾ ਇਸਬਗੋਲ ਦਾ ਛਿਲਕਾ ਲੈ ਆਈ, ਮਾੜਾ ਢਿੱਡ ਖਰਾਬ ਆ, ਮੈਂ ਦਹੀਂ 'ਚ ਮਿਲਾ ਕੇ ਖਾ ਲੂੰਗੀ। ਹਾਂ ਹਾਂ ਲੈ ਆਊਂਗਾ ਲੈ ਆਊਂਗਾ, ਅਸੀਂ ਹੁਣ ਲੇਟ ਹੋਣੇ ਆ, ਚੱਲ ਵੀ ਚੱਲ ਚਲੀਏ। ਕਿੰਨਾ ਚੰਗਾ ਮੇਰਾ ਵੱਡਾ ਭਰਾ, ਸਾਰਾ ਕਹਿਣਾ ਮੰਨਦਾ ਮੇਰਾ। ਕਹਿਣਾ ਤਾਂ ਤੇਰਾ ਮਨਪ੍ਰੀਤ ਅਮਰ ਵੀ ਮੰਨਦੇ ਆ, ਪਰ ਉਹ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿੰਦੇ ਨੇ, ਬਸ ਇਸੇ ਕਰਕੇ ਮਾਰ ਖਾ ਜਾਂਦੇ ਨੇ। ਉਹ ਫਿਰ ਨਾ ਖਾਵੇ ਮਾਰ, ਚੰਗਾ ਬੋਲ ਲਿਆ ਕਰੇ, ਹਮੇਸ਼ਾ ਮੰਦਾ ਹੀ ਬੋਲਦਾ, ਚੰਗਾ ਬੋਲੂਗਾ ਤੇ ਚੰਗਾ ਸੁਣ ਲੂਗਾ। ਠੀਕ ਆ ਜੀ। ਮੇਰੀ ਗੱਲ ਸੁਣ, ਤੂੰ ਮਨਪ੍ਰੀਤ ਨਾਲ ਕਾਹਤੋਂ ਬੈਸੀ ਜਾਂਦੀ ਆ, ਉਹ ਜਦੋਂ ਦੀ ਆਈ ਆ ਉਹਨੂੰ ਚਾਹ ਨਾ ਪਾਣੀ ਕੁਛ ਨੀ ਪੁੱਛਿਆ, ਉਲਟਾ ਉਹਨੂੰ ਬੋਲਣ ਲੱਗ ਗਈ, ਚੱਲ ਰਸੋਈ ਚ ਪਤੌੜ ਬਣਾਈਏ। ਬੋਲਾਂ ਨਾ ਤਾਂ ਹੋਰ ਕੀ ਕਰਾਂ, ਇੱਕ ਇਹ ਆ ਜਿਹੜੀ ਹਰ ਵੇਲੇ ਵੱਢ ਖਾਣ ਨੂੰ ਪੈਂਦੀ ਹੈ, ਤੇ ਇੱਕ ਇਹਦਾ ਘਰ ਵਾਲਾ ਦਰਵੇਸ਼ ਵਿਚਾਰਾ,
जिदे मूँह च जवान नहीं, पर जवान तो हैगी आ, यह गल वक्री आ भी कुछ समझ नहीं आती। थाला चिन्ना थेत मारदा। आहा हा हा हा, थाली इन्नी थंदी थंदी हवा, पर ये थाला हवा मारदा तौन पिया। मैं हवा मारदा होर केड़ा नेरी आ गई, चल उठो। उठ ता दिया, अपर तुसी मेरे थराणे त्यों थड़े हुण। ना सराणे ना खड़िए तो होर की करिए, ना तू यह जी केड़ी गल कही अपनी घर वाली नु जड़ी चोला चाके फेर पेकी जा बड़ी। भाभी थौली बोल, ते मैं थवेरे थवेरे उत्ती उत्ती बोलते रौला पाया, ओ बेबे तुत्ती आ। वे मैं तेनू दुध बुलाया, मक्खन खिलाया, हुण तेरी मां कुत्ती होगी। साल्या लफेड़ा मारूं तेरे, खबरदार जी मेरी मां नू कुत्ती कहा। ओ ती दोने दाने थवेरे थवेरे मैनू तुत्ती जाने हो, मैं बेबे तुत्ती थोड़ा गया, मैं कहा तुत्ती आ। चल वधिया बेबे, तुत्ती नहीं हैगी, बेबे उत्ती आ। पुत तेनू मैं किन्नी वार कहा, तू बोलिया ही ना कर, तेरी सुत्ती कुत्ती लुच्ची इन्हां सारियां गल्लां दा मतलब कुत्ती होई आ। ओ दर बेबे ती आ, थवेरे थवेरे बंदा ताह ताह तरदा हुंदा, तुसी तुत्ती तुत्ती तां लाता। ओ चुप कर जा, जे मेरी मां नू कुछ कहा गऊ आहो गऊ। हैं जी मैं की कहनी आ, चाहे गऊ आ चाहे कुत्ती आ, है तां जानवर ही है। हाँ हाँ हाँ, गऊ भी जानवर ही हुंदा। आहो कहला कहला जानवर, जे मैं जानवर ना तो जानवर ने जानवर ही जमने हैं। ओहो ओ तुसी थारे पुत्थे ही हो, ओ मेरी दबान नू थद्दो, अपने तन थी तराओ थारे। ओ साडे कन ठीक ने, तू अपनी आ जबान ठीक करा। वे नू का तो कुछ कहना, ये ता मेरा दरवेश आ, मेरा पेट करोड़ी आ, ये ता बेचारा भोला आ, इनू कित्थे चुस्तियां चलाकियां आउंदियां ने। जे इनू चुस्तियां चलाकियां आउंदियां होंदियां ते किसे काम धंधे ना लग्या हुंदा। बेबे तेरियां अथां तो हंदू ना, बेबे लो ना, नहीं तेरा थारा मेरे तां पुत्तल दाना। जा बे चंगे पड़े इमोशनल सीन दा कमेडी बना के रखता। दे मैं आम बोलना, थोनू थंद नहीं आती, दे लोवा वो थाली तमिदी बन जाती है, वो मैं तरह तो तरह ती। और तू कुछ ना कराया कर, आ मूँह बंद रखा कर अपना, अगे तो सौ खाला कुछ नहीं बोलना। तो की ता भीरे थों लदे, हुण मैं तुप ही रहूँगा, पर तिन्नी तो देर तुप रहना दत्त दे, मेरे तो ज़्यादा देर तुप नहीं रहा जाता। ओ भरावा मैं पागल हो जाना पागल, असी नहीं तेनू सांभ सकते, जा अपनी जनानी नू लै के आ। ठीक ता भीरे मैं थंद आ, मेरे भरा नू हुण मैं बोध लदन लग पिया, तोई ना मैनू मेरी जनानी हुई थंबू दी, मैं लैते आना उहनू हुणे। जा फिर छेती जा, ओ, ओ, ओ मेरे मूँह च भी थत्था ही हल गया, मैं तो पागल हो जाना, मैं ही जाना फिर। देखता किद्दां अपने भरा भरजाई नूं दुखी करन लगा होया, जाके उठ के चल अपनी जनानी नूं लै के आ घरे। जनानी लैते आ जनानी लैते आ, तोई ना हुण मैं अपनी जनानी लैते ही धरे आऊंगा। चल रुक जा हुण, पंज दस मिनट रुक के जाई, मैनूं लिमका लिया दे। किद्दां मूँह चक्किया। ओ भाभी ये दुनिया ते ना हरेक बंदे ने अपना मूँह तत्या ही होया, तू भी तत्या होया, ओ मैनूं तो इत बंदा दिखा जड़ा बिना मूँह तो तुरै फिरदा होवे। नाले हुण ना मैं अपनी दनानी लैन तल्लिया, दोन दे तरमी। हुण तू अपनी भाभी दा कहना भी नहीं मनूगा, तेनू जनानी हुण हो गई पहला। ए थंथाल ते ना हलेत बंदे नू अपनी दनानी पहला हुंदी आ, मेले प्यो नू मेली माँ थी, बीले नू तू ते मैनू मैनू मनप्रीत, ते नाले ना हुण मैं बड़ा हो गया, मैनू आ थोते थोते तम ना त्या करो, मैं तल्या अपना दनम थिद अधिकार निभा मनप्रीत नू लैन, हुण पिछों बाद ना मारियो मैनू। शुक्र है रब्बा
जे ये भी अपनी जनानी नू लैन चला हुण लैके ही आई देखता हुण तां छोटी नूं उहदी याद ही बड़ी आउंदी है जे इन्ना ही है तां नाले चल जाणा सी लैण मैं क्यों जावां मेरे जुत्ते ही ना जावे मैं तां उस वेले नूं पछताउंदी आ जदों मैं मनप्रीत नूं ब्याह के लियाई सी मैं तां उहदी छोटी भैण किरण नूं ब्याह के लियाउंदी वैसे माता जे तू किरण नूं लै आउंदी ना खून तां उहदा भी उन्ना ही चूसना सी मैं चूसना सी तू चूसना सी वेख ला चूस चूस के किवें फैली पईआ मेरा खून ओ माता एवें नहीं मैं फैल रही रज्जे पुज्जे खानदान दी आ मैं ना रज्जे पुज्जे इहो जिहे हुंदे आ इस हिसाब नाल ना साडे तां फिर रोटी नहीं पकदी पकदी आ रोटी क्यों नहीं पकदी मैं ही पकाउनी आ नाले आ जिहड़ा ढिड वा ना इह शुगर करके घटिया होया एवें स्लिम ट्रिम नहीं हैगी तू हुण चल रौला पा दे दस दे सारयां नूं मैनूं शुगर आ मैं कहूँ दसना मैनू की लोड़ा दसन की रौला तो सारे पिंड विच तुसी आप ही पाया होया जदों भी कर मिठा ना पायो चाह दे विच मैनू शुगर आ आलू नहीं खाना केले नहीं खाने मक्की दियां रोटियां नहीं खानियां ते फिर ढिड कित्थे अगे थोड़े पिछे नूं जाओ चाह तू तेरे तो मैं मूँह ही नहीं लगती मैनू कहूँ मूँह लाना किरन किरन होई पई आ वह कहड़ा किरन तो बड़ा सुखी ने ना तू मैनू बेवकूफ समझदा मैं रहिंदी भावें शहर च हाँ पर आई भाई मैं पिंडों ही हाँ आ दुध घट लगता लस्सी वध लगती है एको वाली दिनी सारा फट जाता ना आह दुध पी के मैं आपके घर के बीमार करने हैं दस हूँ बोलता क्यों नहीं आह दुध क्यों फटदा तेरा भैने दुध फटे ना फटे तू मेरा सिर जरूर पाड़ देना ना मैनू की लोड़ आ तेरा सिर पाड़न की सिर तो तेरा उस रब ने पाड़ना क्यों बेईमानिया करना इनिया की लैके जाना तू नाल सारा कुछ इथे धरिया धराया रह जाना बंदा बन जा बंदा भैने मेतों नहीं तेरिया गल्ला सुन होंदिया दुध कितो होर लै लो मैं अगर दुध पा के नहीं जाना तुसी मेरा पिछला हिसाब कर दो 45 किलो दुध गया 60 रुपए दे हिसाब नाल 2700 रुपया बनता तुसी मेरा हिसाब कर दो अगे तो मैं ना थोड़े मत्थे लगा ना 45 किलो विचों 20 किलो तो भाई इच पानी होना ते बाकी बचिया 25 किलो पच्चियां चो 10 किलो दुध तेरा फट गया बाकी किन्ने रह गए 15 ते 15 किलो दा 60 रुपए दे हिसाब नाल 900 रुपया बनिया तेरा हुण जे 900 रुपया लेना ता ले नहीं ता तुरदा बन ए भी नहीं मिलने भैने तू ओ भी 900 रुपया रख ला ओदे बदाम लेके खा ली जिन्ना तेरा दिमाग चले बे दिमाग ता मेरा बथेरा चलदा चला के दिखावा 900 रुपया ले बंदे आंगू तेरा मेरा हिसाब खत्म मैं नहीं लेना मैं पूरा 2700 लेना नहीं तो मैं सोचू मेरा दुध डुल गया ओ हले नहीं डुलिया पर जेड़े हिसाब नाल तू बेईमानिया करदा ना एक दिन जरूर डुलू नारे तेरे डोलू फटणगे हले तो मैं घट बोलदी हां मैनू बड़ा बुला ना अच्छा भैने जिन्ना घट तू बोलदी इन्ना कोई ना बोले ओए तू मेरी बेइज्जती ना कर मैनू गुस्सा बहुत छेती चढ़ जांदा चल चल मोड़ अद्धा मोटरसाइकिल चल इथों निकल जांदा नहीं करदा की आ जल्दी कर जल्दी ਕਿੱਥੋਂ ਸਵੇਰੇ ਸਵੇਰੇ ਮੱਥੇ ਲੱਗ ਜਾਂਦਾ ਸੀ ਆ ਕੇ ਜਲਦੀ ਕਰ ਨਿਕਲ ਇੱਥੋਂ ਹੇ ਰੱਬਾ ਕਿੱਥੇ ਮੈਂ ਰੱਬ ਦਾ ਨਾਂ ਲੈਣਾ ਸੀ ਸਵੇਰੇ ਸਵੇਰੇ ਕਿੱਥੇ ਇਹਨਾਂ ਲੜਾਈ ਕਰਾ ਕੇ ਰੱਖਤੀ ਆ ਚੱਕੋ ਦੁੱਧ ਆ ਗਿਆ ਦੁੱਧ ਆ ਥੱਲੇ ਆਵਾਜ਼ਾਂ ਕਾਹਦੀਆਂ ਆਉਂਦੀਆਂ ਸੀ ਕੌਣ ਬੋਲਦਾ ਸੀ ਆਵਾਜ਼ਾਂ ਕਾਹਦੀਆਂ ਭੈਣੇ ਯੁੱਧ ਲਾ ਕੇ ਆਈ ਆ ਮੈਂ ਤਾਜ਼ਾ ਤਾਜ਼ਾ ਦੋਜੀ ਨਾਲ ਚੰਗੀ ਸੁਣਾ ਕੇ ਆਈ ਆ ਮੈਂ ਉਹਨੂੰ ਅੱਜ ਇੰਨਾ ਗੁੱਸਾ ਨਹੀਂ ਕਰੀਦਾ ਤੈਨੂੰ ਪਤਾ ਹੈ ਇਹ ਸ਼ਹਿਰ ਹੈ ਪਿੰਡ ਨਹੀਂ ਹੈਗਾ ਹੁਣ ਸ਼ਹਿਰਾਂ 'ਚ ਤਾਂ ਇੱਦਾਂ ਦਾ ਹੀ ਸਮਾਨ ਮਿਲਦਾ ਹੈ ਲੈ ਫਿਰ ਫਾਇਦਾ ਕੀ ਹੈ ਤੁਹਾਡੇ ਸ਼ਹਿਰ ਦਾ ਜੇ ਮਿਲਾਵਟੀ ਖਾਣੀਆਂ ਔਰ ਨਾਲੇ ਤਾਂ ਆਪ ਬਿਮਾਰ ਹੋਵੋ ਨਾਲੇ ਆਪਦੇ ਸਾਰੇ ਟੱਬਰ ਨੂੰ ਬਿਮਾਰ ਕਰੋ ਉਹ ਕੋਈ ਗੱਲ ਨਹੀਂ ਫਿਰ ਆਪਣੇ ਭਾਈਆਂ ਨੂੰ ਕਹਿ ਦੇ ਦੁੱਧ ਚੋ ਕੇ ਦੇ ਜਿਆ ਕਰਨ ਵਾਹ ਜੀ ਤੁਹਾਡੇ ਹੁਣ ਅਗਲੇ 35 ਕਿਲੋਮੀਟਰ ਚੱਲ ਕੇ ਤੁਹਾਨੂੰ ਇੱਥੇ ਸ਼ਹਿਰ 'ਚ ਦੁੱਧ ਦੇਣ ਆਇਆ ਕਰਨ ਚੱਲ ਜੇ ਉਹਨਾਂ ਨੇ ਨਹੀਂ ਆਉਣਾ ਆਪਾਂ ਪਿੰਡ ਰਹਿਣ ਚਲੇ ਚੱਲਦੇ ਹਾਂ ਉਹਨਾਂ ਨੂੰ ਕਹਿ ਬਾਹਰ ਵਾਲੀ ਜਗ੍ਹਾ ਆਪਾਂ ਨੂੰ ਦੇ ਦੇਣ ਘਰ ਬਣਾ ਲਾਂਗੇ ਊਂ ਤਾਂ ਅਗਲਿਆਂ ਨੇ ਕੁਛ ਦਿੱਤਾ ਨਹੀਂ ਹਾਏ ਰੱਬਾ ਉਹ ਮੇਰੇ ਭਰਾਵਾਂ ਨੇ ਤੁਹਾਨੂੰ ਆਹ ਜਿਉਂਦੀ ਜਾਗਦੀ ਕੁੜੀ ਦੇਤੀ ਹੋਰ ਤੁਸੀਂ ਕੀ ਭਾਲਦੇ ਹੋ ਨਾ ਜੇ ਜਗ੍ਹਾ ਹੀ ਲੈਣੀ ਆ ਆਪ ਪੈਸੇ ਲਾ ਕੇ ਲੈ ਲਓ ਉਹਨਾਂ ਤੋਂ ਕਿਉਂ ਭਾਲਦੇ ਹੋ ਮੇਰੇ ਭਰਾ ਕਿਉਂ ਲੈ ਕੇ ਦੇਣ ਉਹ ਚੱਲ ਜਗ੍ਹਾ ਜੁਗਾ ਛੱਡੀ
ਉਹਨਾਂ ਨੂੰ ਕਹਿ ਗੱਡੀ ਲੈ ਕੇ ਦੇ ਦੇਣ, ਆਪਾਂ ਨੂੰ ਆਉਣਾ ਜਾਣਾ ਸੌਖਾ ਹੋ ਜੂ। ਉਹ ਸੌਖਾ ਤਾਂ ਮੈਂ ਤੁਹਾਨੂੰ ਹੁਣੇ ਕਰ ਦਿੰਨੀ ਆ, ਆਪਦੇ ਭਰਾਵਾਂ ਨੂੰ ਹੁਣੇ ਫੋਨ ਕਰਦੀ ਆ ਵੀ ਤੁਹਾਡਾ ਜੀਜਾ ਨਾ ਦਾਜ ਭਾਲਦਾ ਨਾਲੇ ਗੱਡੀ ਮੰਗਦਾ, ਦੱਸੋ ਕਰਾਂ ਫੋਨ? ਨਾਲੇ ਅਗਲੇ ਗੱਡੀ ਲੈ ਆਉਣਗੇ ਨਾਲੇ ਪੁਲਿਸ ਵਾਲੇ ਲੈ ਆਉਣਗੇ। ਆਹ ਦਾਜ ਵਾਲੀ ਗੱਲ ਕਿਹਨੇ ਕੀਤੀ ਹੈ ਤੇਰੇ ਨਾਲ? ਮੈਂ ਤਾਂ ਸਿਰਫ ਉਹਨਾਂ ਨੂੰ ਇਹੀ ਕਿਹਾ ਕਿ ਤੈਨੂੰ ਗਿਫਟ ਦੇ ਦੇਣ, ਆਪਾਂ ਨੂੰ ਕਿਹੜਾ ਉਹਨਾਂ ਨੇ ਕੁਛ ਦਿੱਤਾ ਪਹਿਲਾਂ? ਆਪਣੀ ਭੈਣ ਵਾਸਤੇ ਇੰਨਾ ਕੁ ਤਾਂ ਕਰ ਹੀ ਸਕਦੇ ਆ। ਕਰ ਸਕਦੇ ਨੇ ਪਰ ਮੈਂ ਕਰਨ ਨਹੀਂ ਦੇਣਾ। ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਭਲਾ ਕਿਸੇ ਚੀਜ਼ ਦਾ ਘਾਟਾ ਜਿਹੜਾ ਉਹਨਾਂ ਦੀ ਅੱਖ ਰੱਖਦੇ ਹੋ? ਕਿਹਦੀ ਅੱਖ ਕਿੱਥੇ ਰਹਿੰਦੀ ਆ? ਉਹ ਭਗਵਾਨੇ ਕੀ ਧਰਿਆ ਅੱਜ ਫਿਰ? ਰਾਜਮਾ ਛੋਲੇ ਆ, ਲੈ ਕੇ ਆਵਾਂ? ਉਹ ਨਹੀਂ ਨਹੀਂ ਰਹਿਣ ਦੇ, ਉਹ ਪਹਿਲਾਂ ਮੈਨੂੰ ਐਂ ਦੱਸੋ ਗੱਲ ਕੀ ਹੁੰਦੀ ਸੀ? ਅੱਖ ਅੱਖ ਦੀ ਗੱਲ ਹੁੰਦੀ ਸੀ ਗਗਨ। ਕਿਰਨ ਤੂੰ ਦੱਸ ਕੀ ਗੱਲ ਸੀ? ਗੱਲ ਇਹ ਆ ਵੀਰ ਜੀ, ਆਹ ਤੁਹਾਡਾ ਭਰਾ ਨਾ ਮੈਨੂੰ ਕਹਿੰਦਾ ਆਪਦੇ ਭਰਾਵਾਂ ਤੋਂ ਗੱਡੀ ਲੈ ਕੇ ਆ। ਗੱਡੀ? ਓਏ ਛੋਟੇ ਭਰਾ, ਉਹ ਗੱਡੀ ਤਾਂ ਤੂੰ ਆਪ ਵੀ ਲੈ ਸਕਦਾ, ਉਹ ਸਰਕਾਰੀ ਨੌਕਰੀ ਆ ਤੇਰੀ, ਪਟਵਾਰੀ ਲੱਗਿਆ ਹੋਇਆ, ਤਨਖਾਹ ਵੀ ਚੰਗੀ ਆ ਤੇਰੀ, ਉਹ ਗੱਡੀ ਤਾਂ ਤੂੰ ਅੱਜ ਲੈ ਲਾ, ਉਹ ਤਾਂ ਕੁੜੀ ਨੂੰ ਕਿਉਂ ਤੰਗ ਕਰਦਾ ਤੂੰ? ਉਹ ਛੋਟੇ ਵੀਰੇ, ਉਹ ਜਿਹਨੇ ਧੀ ਦੇਤੀ ਨਾ ਉਹਨੇ ਤਾਂ ਸਾਰਾ ਕੁਛ ਹੀ ਦੇਤਾ। ਉਹ ਬਾਹਲੀ ਗੱਲ ਆ ਨਾ, ਤੂੰ ਮੈਨੂੰ ਦੱਸ, ਮੈਂ ਲੈ ਦੇਣਾ ਤੈਨੂੰ ਗੱਡੀ, ਕਿਹੜੀ ਚਾਹੀਦੀ ਆ? ਉਹ ਵੱਡੇ ਭਰਾ, ਤੁਸੀਂ ਕਿਉਂ ਗੁੱਸਾ ਕਰਦੇ ਹੋ? ਤੁਸੀਂ ਕਿਉਂ ਗੱਡੀ ਲੈ ਕੇ ਦਿਓਗੇ ਨਾਲੇ? ਮੈਂ ਤਾਂ ਇਹਦੇ ਭਰਾਵਾਂ ਨੂੰ ਕਹਿੰਦਾ ਸੀਗਾ। ਚਲੋ ਠੀਕ ਆ, ਮੇਰੇ ਭਰਾਵਾਂ ਤੋਂ ਕਿਹਾ ਨਾ, ਤੇ ਜੇਠ ਜੀ ਵੀ ਤਾਂ ਮੇਰੇ ਭਰਾ ਹੀ ਨੇ, ਮੈਂ ਇਹਨਾਂ ਵਿੱਚ ਤੇ ਆਪਦੇ ਭਰਾਵਾਂ 'ਚ ਕਦੇ ਕੋਈ ਫਰਕ ਸਮਝਿਆ ਹੀ ਨਹੀਂ। ਤੂੰ ਮੇਰੀ ਛੋਟੀ ਭੈਣ ਹੀ ਆ। ਤੁਸੀਂ ਨਾ ਵੀਰੇ ਮੈਨੂੰ ਮੇਰੇ ਭਰਾਵਾਂ ਦੀ ਯਾਦ ਦਵਾ ਦੀ, ਮੈਂ ਥੋੜ੍ਹੀ ਕੁ ਤੇਰੇ ਫੋਨ 'ਤੇ ਗੱਲ ਕਰਕੇ ਆਈ। ਮੈਨੂੰ ਇਕੱਲੇ ਨੂੰ ਛੱਡ ਗਏ, ਇਹਨਾਂ ਨੂੰ ਇਹ ਨਹੀਂ ਪਤਾ ਮੈਂ ਪਟਵਾਰੀ ਹਾਂ, ਅਤੇ ਪਟਵਾਰੀ ਚੀਜ਼ ਕੀ ਹੁੰਦੇ ਆ ਇਹਨਾਂ ਨੂੰ ਇਹ ਵੀ ਨਹੀਂ ਪਤਾ। ਅੱਗੇ ਜਾ ਕੇ ਦੱਸਦਾ ਇਹਨਾਂ ਨੂੰ। ਮੈਂ ਨਾ ਤੇਰੀ ਦੋ ਵਾਰੀ ਫੀਸ ਭਰ ਚੁੱਕਾ ਅਲੱਗ ਅਲੱਗ ਸੈਂਟਰਾਂ 'ਚ, ਅਤੇ ਤੇਰੇ ਐਤਕੀ ਫਿਰ ਪੰਜ ਪੈਣ ਆਏ ਨੇ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਜਿੰਨਾ ਮੇਰਾ ਦਿਮਾਗ ਸੀ ਸਾਰਾ ਲਾ ਦਿੱਤਾ, ਜੇ ਫਿਰ ਵੀ ਨਹੀਂ ਆਏ ਮੈਂ ਦੱਸੋ ਕੀ ਕਰਾਂ? ਮੈਂ ਕੀ ਕਰਾਂ ਦਾ ਕੀ ਮਤਲਬ? ਬਾਕੀ ਵੀ ਤਾਂ ਕੁੜੀਆਂ ਹੈਗੀਆਂ ਜਿਨ੍ਹਾਂ ਦੇ ਬੈਂਡ ਆਉਂਦੇ ਨੇ, ਤੇਰੇ ਹੀ ਕਿਉਂ ਨਹੀਂ ਆਉਂਦੇ? ਅਸੀਂ ਸਾਫ ਸਾਫ ਅਖਬਾਰ 'ਚ ਲਿਖਿਆ ਸੀ ਵੀ ਸਾਨੂੰ 7 ਬੈਂਡ ਵਾਲੀ ਕੁੜੀ ਚਾਹੀਦੀ ਆ, ਪਰ ਤੇਰਾ ਬਾਪੂ ਕਹਿੰਦਾ ਆ ਜਾਣਗੇ ਜੀ ਬੈਂਡ, ਸਾਡੀ ਕੁੜੀ ਵਾਧੂ ਹੁਸ਼ਿਆਰ ਆ, ਤੁਸੀਂ ਵਿਆਹ ਕਰਨ ਦੀ ਕਰੋ। ਇਹ ਗੱਲ ਮੇਰੇ ਬਾਪੂ ਜੀ ਨੇ ਨਹੀਂ ਤੁਹਾਡੇ ਬਾਪੂ ਜੀ ਨੇ ਕਹੀ ਸੀ। ਮੇਰੇ ਬਾਪੂ ਜੀ ਨੇ ਇਹ ਕਿਹਾ ਸੀ ਕਿ ਪਹਿਲਾਂ ਬੈਂਡ ਆ ਲੈਣ ਤੋਂ ਫਿਰ ਵਿਆਹ ਕਰਾਂਗੇ। ਉਹ ਬੱਸ ਕਰੋ, ਤੁਸੀਂ ਦੋਨੇ ਜਾਣੇ ਇੱਥੇ ਲੜੀ ਜਾਂਦੇ ਹੋ, ਬਾਹਰ ਜਾ ਕੇ ਕਿੱਦਾਂ ਇਕੱਠੇ ਰਹੋਗੇ? ਤੂੰ ਚੁੱਪ ਕਰ, ਹੁਣ ਨਾ ਬੋਲੀ, ਦੇਖਦੀ ਹੈ ਜੇ ਇਸ ਵਾਰ ਤੇਰੇ ਬੈਂਡ ਨਹੀਂ ਆਏ, ਹੋਰ ਮਿਹਨਤ ਕਰ, ਅਗਲੀ ਵਾਰ ਆ ਜਾਣ, ਮੈਂ ਤੈਨੂੰ ਬਦਾਮ ਲਿਆ ਕੇ ਦਿੰਦਾ, ਤੇਰਾ ਦਿਮਾਗ ਹੋਰ ਤੇਜ਼ ਹੋ। ਉਹ ਬਾਪੂ ਜਿੰਨੇ ਮਰਜ਼ੀ ਬਦਾਮ ਖਵਾਲਾ ਇਹਨੂੰ, ਕੋਈ ਫਾਇਦਾ ਨਹੀਂ ਹੋਣਾ, ਇਹਦਾ ਨਹੀਂ ਦਿਮਾਗ ਤੂੰ ਚੱਲਣਾ। ਨਹੀਂ ਨਹੀਂ ਦਿਮਾਗ ਚੱਲੂਗਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਇਸ ਵਾਰ ਹੋਰ ਮਿਹਨਤ ਕਰੂੰਗੀ ਤਾਂ ਕਿ 7 ਬੈਂਡ ਆ ਜਾਣ। ਆ ਜਾਣ ਨਹੀਂ, ਆਉਣੇ ਚਾਹੀਦੇ ਨੇ, ਜੇ ਤੇਰੇ ਤੋਂ ਨਹੀਂ ਹੁੰਦਾ ਨਾ ਤਾਂ ਮੈਨੂੰ ਦੱਸ ਦੇ, ਮੈਂ ਕੋਈ ਹੋਰ ਹੱਲ ਕਰਾਂ। ਹੋਰ ਹੱਲ ਕਰਾਂ? ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਸਾਫ਼ ਜੀ ਗੱਲ ਆ, ਮੈਂ ਕੀ ਕਹਿਣਾ ਚਾਹੁੰਦਾ, ਜੇ ਤੂੰ ਫਿਰ ਵੀ ਮੇਰੇ ਮੂੰਹੋਂ ਸੁਣਨਾ ਚਾਹੁੰਦੀ ਆ ਨਾ ਤਾਂ ਫਿਰ ਸੁਣ। ਮੈਂ ਤੇਰੇ ਨਾਲ ਪਹਿਲਾਂ ਕੰਟਰੈਕਟ ਮੈਰਿਜ ਕਰਾਉਣ ਨੂੰ ਸੋਚਦਾ ਸੀ ਕਿ ਅਸੀਂ ਪੈਸੇ ਲਾਵਾਂਗੇ, ਤੂੰ ਬਾਹਰ ਜਾਏਂਗੀ ਅਤੇ ਮੈਨੂੰ ਉੱਥੇ ਸੱਦੇਂਗੀ। ਬਾਹਰ ਤਾਂ ਤੂੰ ਸਵਾਹ ਸੱਦੇਂਗੀ, ਤੇਰੇ ਤੋਂ ਤਾਂ ਜਿਹੜਾ ਇੱਕ ਕੰਮ ਆ ਉਹ ਨਹੀਂ ਹੁੰਦਾ, ਮੈਨੂੰ ਤਾਂ ਸਾਰਾ ਕੁਛ ਤਬਾਹ ਹੁੰਦਾ ਲੱਗਦਾ। ਉਹ ਬੱਸ ਕਰ ਬੱਸ ਕਰ, ਉਹ ਕਹੀ ਤਾਂ ਜਾਂਦੀ ਆ ਕੁੜੀ ਵੀ ਮੈਂ ਹੋਰ ਮਿਹਨਤ ਕਰੂੰਗੀ, ਤੂੰ ਐਵੇਂ ਹੀ ਫਾਲਤੂ ਬੋਲੀ ਜਾਂਦਾ। ਫਾਲਤੂ ਨਹੀਂ ਬੋਲਦਾ ਮੈਂ, ਪੈਸੇ 'ਤੇ ਪੈਸਾ ਲੱਗੀ ਜਾਂਦਾ, ਜਿਹੜਾ ਟਾਈਮ ਖਰਾਬ ਹੁੰਦਾ ਉਹ ਵੱਖ। ਅੱਛਾ ਇਹ ਪੈਸੇ ਤੇਰੇ ਲੱਗਦੇ ਨੇ, ਉਹ ਤੂੰ ਕਰ ਲਾ ਆਈਲੈਟਸ, ਤੂੰ ਲਿਆ ਬੈਂਡ, ਤੇਰੇ ਤੋਂ ਤਾਂ 15 ਦਸਵੀਂ ਤੱਕ ਨਹੀਂ ਪਾਸ ਹੋਈ। ਬਾਪੂ ਇਹਦੇ ਸਾਹਮਣੇ ਨਾ ਮੈਨੂੰ ਨੀਵਾਂ ਦਿਖਾਉਣ ਦੀ ਲੋੜ ਨਹੀਂ, ਨਾਲੇ ਤੈਨੂੰ ਵੀ ਪਤਾ ਮੇਰੇ ਤੋਂ 10ਵੀਂ ਨਹੀਂ ਹੋਈ, ਆਈਲੈਟਸ ਕਿੱਥੋਂ ਕਰ ਲੂੰ? ਜੇ ਨਹੀਂ ਹੁੰਦੀ ਨਾ ਤੇਰੇ ਤੋਂ, ਤੂੰ ਚੁੱਪ ਕਰ ਜਾ, ਉਹ ਜਿਹੜੇ ਕਰਦੇ ਉਹਨਾਂ ਨੂੰ ਤਾਂ ਕਰਨ ਦੇ। ਕਰਾ ਲਓ, ਨਾਲੇ ਜਿਹੜਾ ਤੁਹਾਨੂੰ ਕੰਮ ਕਿਹਾ ਸੀ ਉਹ ਕਿਹੜਾ ਤੁਸੀਂ ਕਰਤਾ? ਤੁਹਾਨੂੰ ਜ਼ਮੀਨ ਵੇਚਣ ਨੂੰ ਕਿਹਾ, ਉੱਧਰ ਤਾਂ ਤੁਸੀਂ ਧਿਆਨ ਨਹੀਂ ਦਿੰਦੇ।
खरीदार मैं समान चो लैके आवा जदों कोई आऊगा मैं ता ही बेचूंगा ना ते बाकी तू शहर जाता रहना तू ही देख ला किसी प्रॉपर्टी डीलर नू कह दे सारा कुछ इतने मैनू ही करना पैंदा तुसी ना कुछ करो थोड़े तो कुछ नहीं होना तू पोते दीआं गल्लां दा गुस्सा ना करी तू मेहनत कर हाँ जी बापू जी जे ये सेंटर च घट पढ़ाउंदे ने तां मैनू दस दे मैं गोपी नू कह के होर कोई सेंटर देख लैने हाँ हाँ जी आप कितने होर ही देखते हैं इतने स्टूडेंट भी बहुत घट आ नाले वधिया भी नहीं हैगा चल ठीक आ जो वो आउंदा ना मैं उन्हें कह दिना आ तैनू शहर लै जूगा फिर देख लो जिथे पढ़ना ठीक है बापू जी चाह लैके आवा नहीं नहीं रहन दे कानू कलेजा साड़ना पहला ही मैं तो रिझिया पिया अज तक खेत च ना ढोही का पटाका पै गया होर बासी हो गई ओ आ गए असी कोई सानू पानी भी पुछ लो जा कुड़िए आ गए पानी पुनी दे ले तुसी मेनू कही जाने हो ओ बाहर बैठी तो हैगी है गगन आपे दे दूगी बैठी रह ओ बिरे ओ भाभी अंदर बैठे ने बैठे रहन दो जवाकां नाल खेड़दे पे आ गगन आ पानी लेके आई दो गिलास हां जी दिन्नी आ जी कुछ चाहे जो मर्जी आ कहना तेरा पूरा मन दी आ ते नाले दस कम दा की करिए यार बड़ा ही औखा होया पिया लो वीर जी पानी ओ मेरे कम दी ओ टेंशन आ ओदा भी सौखा हो जूगा अपां नू सीरियो चाहिदा अपां नू लोड़ ही नहीं सीरी दी अपां आप ही कर लांगे हैं ओ की गल्लां करी जांदा आप आपा कित्थे कर लांगे ले ओ किवें नहीं कर सकदे ओ आपां दोने भाई अद्धा अद्धा वंड लांगे तुसी देखियो उहनां नालों वधिया करके दिखावांगे ओ इह तां गल है बई आप कीते दा ना रिजल्ट भी बहुत वधिया आउंदा बस फिर सवेरे दोनों जने तैयारी खिंचदे आ ते गुड दिंदे आ ओ तू फिर ऐ कर जाके रोटी पानी छक नाले अपना आराम कर सवेरे आपां जल्दी उठना ठीक है वीरे चलदे आ फिर सवेरे है गगन अंदर रोटी लिया दी मेरी ठीक है ਲੈ ਆ ਤਾਂ ਰਹੀ ਗਿਆ ਉਹ ਜਵਾਕੋ ਆ ਜਾਓ ਤੁਹਾਡੇ ਲਈ ਚੀਜ਼ੀ ਲੈ ਕੇ ਆਇਆ ਮੰਮੀ ਡੈਡੀ ਚੀਜ਼ੀ ਲੈ ਕੇ ਆਇਆ ਜਾਵਾਂ ਹਾਂ ਹਾਂ ਜਾ ਤੂੰ ਵੀ ਜਾ ਦੀਪ ਤਾਇਆ ਜੀ ਕਿਹੜੀ ਚੀਜ਼ੀ ਲੈ ਕੇ ਆਏ ਹੋ ਉਹ ਮੈਂ ਤੁਹਾਡੇ ਵਾਸਤੇ ਸਿਓ ਲੈ ਕੇ ਆਇਆ ਸਿਓ ਸਿਓ ਜਲਦੀ ਜਲਦੀ ਦਿਓ ਮੈਨੂੰ ਭੁੱਖ ਲੱਗੀ ਆ ਉਹ ਹਾਂ ਹਾਂ ਪੁੱਤ ਦਿੰਨਾ ਆ ਜਾਓ ਇੱਧਰ ਆ ਕੇ ਬੈਠੋ ਲਿਆਓ ਹੁਣ ਦਿਓ ਹੁਣੇ ਦਿੰਨਾ ਉਹ ਇੱਕ ਮਿੰਟ ਗਲਤੀ ਹੋ ਗਈ ਗਲਤੀ ਕੀ ਗਲਤੀ ਹੋ ਗਈ ਤਾਇਆ ਜੀ ਉਹ ਕੁਛ ਨਹੀਂ ਪੁੱਤ ਹਾਂ ਲਓ ਚੱਕੋ ਵੀ ਤੁਸੀਂ ਆਪਣਾ ਆਪਣਾ ਸਿਓ ਵੀਰੇ ਗੁੱਸਾ ਨਾ ਕਰਿਓ एक गल पुछा ओ हाँ हाँ पुछ की पुछना बिरे जदों आपां बच्चियां नूं कोई भी चीज़ लिया के दिंदे आ आपां सीधे हाथ नाल दिंदे आ ते तुसी आ हत्थां नूं कैंची क्यों मारी हुई आ अच्छा आहा ओ ए तां मारी सी
ਉਹ ਇੱਕ ਸੇਬ ਵੱਡਾ ਇੱਕ ਸੇਬ ਛੋਟਾ। ਵੀਰੇ ਆਹੀ ਤਾਂ ਮੈਂ ਪੁੱਛਦਾ ਕਿ ਤੁਸੀਂ ਵੱਡਾ ਸੇਬ ਤੇ ਛੋਟਾ ਸੇਬ ਕਿਉਂ ਦੇਖਿਆ? ਉਹ ਮੇਰੇ ਭਰਾ, ਮੇਰਾ ਮੁੰਡਾ ਵੱਡਾ ਤਾਂ ਉਹਨੂੰ ਵੱਡਾ ਸੇਬ ਦੇਤਾ, ਤੇਰਾ ਮੁੰਡਾ ਛੋਟਾ ਤਾਂ ਉਹਨੂੰ ਛੋਟਾ ਸੇਬ ਦੇਤਾ। ਦੱਸ ਇਹ 'ਚ ਕੀ ਸੋਚਣ ਵਾਲੀ ਗੱਲ ਹੋ ਗਈ? ਕੁਛ ਨਹੀਂ ਵੀਰੇ, ਛੱਡੋ। ਗਗਨ ਰੋਟੀ ਦੇ ਦੇ। ਅਮਰ ਰੋਟੀ ਵੀ ਖਾ ਲਈ, ਪਰ ਪਹਿਲਾਂ ਨਾ ਜਿਹੜੀ ਗੱਲ ਤੇਰੇ ਦਿਮਾਗ 'ਚ ਆਈ ਆ ਉਹਨੂੰ ਪੂਰੀ ਕਰਕੇ ਜਾ, ਐਵੇਂ ਗੱਬੇ ਨਾ ਲਮਕਾ। ਉਹ ਨਹੀਂ ਭਾਬੀ, ਮੇਰੇ ਦਿਮਾਗ 'ਚ ਕੋਈ ਗੱਲ ਨਹੀਂ, ਜਾਣਾ ਮੈਂ। ਕਿੱਥੇ ਚੱਲਿਆ? ਰੁਕ, ਮੈਂ ਦੱਸ ਦਿੰਦੀ ਹਾਂ ਵੀ ਤੇਰੇ ਦਿਮਾਗ ਵਿੱਚ ਕੀ ਚੱਲ ਰਿਹਾ। ਤੂੰ ਇਹੀ ਸੋਚਦਾ ਨਾ ਵੀ ਤੇਰੇ ਵੀਰੇ ਨੇ ਆਪਣੇ ਜਵਾਕ ਨੂੰ ਵੱਧ ਤੇ ਤੇਰੇ ਜਵਾਕ ਨੂੰ ਘੱਟ ਦੇਤਾ। ਦੇਖ ਅਮਰ, ਹਰ ਕੋਈ ਬੰਦਾ ਨਾ ਆਪਣੀ ਔਲਾਦ ਨੂੰ ਸੁਖੀ ਦੇਖਣਾ ਚਾਹੁੰਦਾ, ਇਹਦੇ ਵਿੱਚ ਕੁਛ ਗਲਤ ਵੀ ਨਹੀਂ। ਕੱਲ ਨੂੰ ਤੂੰ ਘਰ ਵਿੱਚ ਕੋਈ ਚੀਜ਼ ਲੈ ਕੇ ਆਵੇਂਗਾ ਤਾਂ ਤੂੰ ਵੀ ਤਾਂ ਦੀਪ ਨੂੰ ਵੱਧ ਦਏਗਾ। ਭਾਬੀ ਜੀ, ਤੁਸੀਂ ਮੇਰਾ ਹਾਲੇ ਤੱਕ ਸੁਭਾਅ ਸਮਝ ਹੀ ਨਹੀਂ ਸਕੇ। ਉਹ ਮੈਂ ਦੋਨਾਂ ਜਵਾਕਾਂ ਨੂੰ ਇੱਕ ਸਮਝਦਾ ਤੇ ਦੋਨੇ ਮੇਰੇ ਲਈ ਬਰਾਬਰ ਨੇ। ਜੇ ਮੈਂ ਬਾਜ਼ਾਰੋਂ ਕੁਛ ਵੀ ਲੈ ਕੇ ਆਉਂਦਾ ਨਾ ਤਾਂ ਸਭ ਤੋਂ ਪਹਿਲਾਂ ਵੱਡੇ ਬਾਈ ਨੂੰ ਫੜਾਉਂਦਾ ਕਿ ਤੁਸੀਂ ਆਪਣੇ ਹਿਸਾਬ ਨਾਲ ਦੋਨੇ ਜਵਾਕਾਂ 'ਚ ਬਰਾਬਰ ਵੰਡ ਦਿਓ। ਅੱਛਾ, ਤਾਂ ਤੂੰ ਇਹ ਕਹਿਣਾ ਚਾਹੁੰਦਾ ਵੀ ਤੇਰਾ ਭਰਾ ਕੋਈ ਵੀ ਚੀਜ਼ ਲਿਆਵੇ ਤਾਂ ਸਭ ਤੋਂ ਪਹਿਲਾਂ ਤੇਰੇ ਹੱਥ ਵਿੱਚ ਰੱਖੇ? ਓ ਭਾਬੀ ਜੀ, ਤੁਸੀਂ ਮੇਰੀ ਗੱਲ ਦਾ ਹੋਰ ਹੀ ਮਤਲਬ ਕੱਢੀ ਜਾਂਦੇ ਹੋ, ਇੱਦਾਂ ਤਾਂ ਮੈਂ ਕਿਹਾ ਵੀ ਨਹੀਂ। ਆਹੀ ਮਤਲਬ ਆ ਜਿਹੜਾ ਤੂੰ ਕਿਹਾ, ਉਹ ਤੂੰ ਭੁੱਲ ਜਾ ਵੀ ਤੇਰਾ ਭਰਾ ਤੈਨੂੰ ਪੁੱਛ ਕੇ ਕੋਈ ਚੀਜ਼ ਲਿਆਊਗਾ ਜਾਂ ਫਿਰ ਤੇਰੀ ਮਰਜ਼ੀ ਦੇ ਨਾਲ ਵੰਡੂਗਾ। ਭੈਣ ਜੀ, ਤੁਸੀਂ ਅਮਰ ਦੀ ਗੱਲ ਦਾ ਹੋਰ ਮਤਲਬ ਕੱਢ ਕੇ ਦੋਵਾਂ ਭਰਾਵਾਂ 'ਚ ਫਿੱਕ ਪਾਉਣ ਦੀ ਕੋਸ਼ਿਸ਼ ਨਾ ਕਰੋ। ਉਹਨਾਂ ਨੇ ਨਾ ਹੀ ਤਾਂ ਕੋਈ ਚੀਜ਼ ਵੰਡਣ ਦੀ ਗੱਲ ਕੀਤੀ ਆ ਤੇ ਨਾ ਹੀ ਇਹ ਕਿਹਾ ਵਾ ਕਿ ਵੀਰ ਜੀ ਉਹਨਾਂ ਤੋਂ ਪੁੱਛ ਕੇ ਕੋਈ ਚੀਜ਼ ਲਿਆਉਣ। ਉਹ ਤੁਸੀਂ ਗੱਲ ਨੂੰ ਉਵੇਂ ਹੀ ਪਹਾੜ ਤੇ ਨਾ ਚੜਾਓ। ਆਹ ਲੈ ਪੁੱਤ, ਤੂੰ ਵੱਡਾ ਸਿਓ ਲੈ ਲਾ, ਆਹ ਲੈ ਪੁੱਤ ਤੂੰ ਛੋਟਾ ਸਿਓ ਲੈ ਲਾ, ਹੁਣ ਖੁਸ਼ ਆ ਮੇਰੇ ਭਰਾ? ਵੀਰੇ, ਜੋ ਤੁਸੀਂ ਪਹਿਲਾਂ ਕੀਤਾ ਸੀ ਨਾ, ਆ ਕੈਂਚੀ ਮਾਰ ਕੇ ਜਵਾਕਾਂ ਨੂੰ ਸਿਓ ਦਿੰਦੇ ਪਏ ਸੀ, ਉਦੋਂ ਮੈਨੂੰ ਹੈਰਾਨੀ ਹੋਈ ਸੀ, ਦੁੱਖ ਨਹੀਂ ਸੀ ਹੋਇਆ। ਪਰ ਜੋ ਤੁਸੀਂ ਹੁਣ ਕੀਤਾ ਨਾ, ਹੁਣ ਮੈਨੂੰ ਦੁੱਖ ਹੋਇਆ। ਤੁਹਾਨੂੰ ਪਤਾ ਸੀ ਕਿ ਤੁਸੀਂ ਇੱਕ ਜਵਾਕ ਨੂੰ ਵੱਧ ਤੇ ਇੱਕ ਨੂੰ ਘੱਟ ਦਿੰਦੇ ਪਏ ਹੋ, ਬਸ ਮੈਨੂੰ ਟਾਲਣ ਵਾਸਤੇ ਝੂਠ ਬੋਲਤਾ ਕਿ ਮੇਰਾ ਜਵਾਕ ਵੱਡਾ ਇਹਨੂੰ ਮੈਂ ਵੱਡਾ ਸਿਓ ਦਿੱਤਾ ਤੇ ਤੇਰਾ ਜਵਾਕ ਛੋਟਾ ਇਹਨੂੰ ਮੈਂ ਛੋਟਾ ਸਿਓ ਦੇ ਰਿਹਾ। ਉਹ ਝੂਠ ਤਾਂ ਫਿਰ ਝੂਠ ਹੀ ਸਹੀ ਯਾਰ, ਹੁਣ ਤੈਨੂੰ ਮੈਂ ਆਪਣਾ ਆਪ ਖੋਲ ਕੇ ਤਾਂ ਨਹੀਂ ਦਿਖਾ ਸਕਦਾ ਕਿ ਮੇਰੇ ਮਨ 'ਚ ਕੋਈ ਗੱਲ ਨਹੀਂ। ਗੁਰਪ੍ਰੀਤ, ਐਡੀ ਗੱਲ ਤਾਂ ਹੈ ਵੀ ਨਹੀਂ ਜਿੱਡੀ ਤੁਸੀਂ ਵਧਾਈ ਬੈਠੇ ਹੋ। ਤੂੰ ਇੱਕ ਵਾਰੀ ਅਮਰ ਦੀ ਗੱਲ ਸੁਣ ਤਾਂ ਲੈ ਵੀ ਉਹ ਕਹਿਣਾ ਕੀ ਚਾਹੁੰਦਾ। ਮੰਮੀ ਜੀ, ਅਸੀਂ ਵੀ ਤਾਂ ਇਹੀ ਚਾਹੁੰਦੇ ਸੀ ਵੀ ਅਮਰ ਦੱਸੇ ਉਹਦੇ ਦਿਲ 'ਚ ਕੀ ਗੱਲ ਆ, ਅਸੀਂ ਸੁਣੀਏ ਤੇ ਹੁਣ ਸੁਣ ਵੀ ਲਈ। ਨਾ ਨਾ ਭਾਬੀ, ਵੀਰੇ ਮੇਰੀ ਗੱਲ ਦਾ ਕੋਈ ਗਲਤ ਮਤਲਬ ਨਾ ਕੱਢੋ। ਉਹ ਮੈਂ ਤਾਂ ਗੱਲ ਤਾਂ ਕਲੀਅਰ ਕੀਤੀ ਆ ਕਿ ਕੱਲ੍ਹ ਨੂੰ ਮੇਰੇ ਦਿਲ 'ਚ ਕੋਈ ਗੱਲ ਨਾ ਰਹੇ, ਬਸ ਹੁਣ ਗੱਲ ਕਲੀਅਰ ਹੋ ਗਈ, ਹੁਣ ਠੀਕ ਆ। ਚੱਲ ਗਗਨ, ਅੰਦਰ ਚੱਲੀਏ। ਹੈਲੋ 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 ਹੈਲੋ, ਫੋਨ ਕਰ ਲੈਂਦੇ ਬੋਲਦਾ ਕੋਈ ਹੈ ਨਹੀਂ। ਹਾਂਜੀ ਭਾਜੀ, ਮੈਂ ਹੀ ਕੀਤਾ ਸੀ ਫੋਨ। ਓ ਹਾਂ ਹਾਂ, ਬੈਠ, ਤੈਨੂੰ ਹੀ ਉਡੀਕਦਾ ਸੀਗਾ। ਪਟਵਾਰੀ ਸਾਹਿਬ ਤੁਸੀਂ ਹੋ? ਓ ਮੈਂ ਹੀ ਆ ਭਰਾਵਾ, ਤਾਂ ਹੀ ਤਾਂ ਮੇਰਾ ਫੋਨ ਖੜਕਿਆ ਸੀ। 10 ਮਿੰਟ ਹੋ ਗਏ ਮੈਨੂੰ ਬੈਠਿਆਂ ਨੂੰ, ਤੂੰ ਇੰਨਾ ਲੇਟ ਆਇਆ।
ਭਾਜੀ ਟ੍ਰੈਫਿਕ ਹੀ ਬਹੁਤ ਸੀਗਾ ਰਸਤੇ ਦੇ ਵਿੱਚ। ਚੱਲ ਕੋਈ ਨਾ, ਹੁਕਮ ਕਰ, ਕੀ ਕੰਮ ਸੀ? ਗੱਲ ਹੈਗੀ ਭਾਜੀ, ਐ ਮੇਰੇ ਬਾਪੂ ਨੇ 4 ਦੁਕਾਨਾਂ ਲਿੱਤੀਆਂ ਸੀ ਤੇ 2 ਮੇਰੇ ਲਈ, 2 ਮੇਰੇ ਭਰਾ ਲਈ। ਪਰ ਹੁਣ ਉਹ 4 ਦੁਕਾਨਾਂ ਮੇਰਾ ਭਰਾ ਸਾਂਭੀ ਬੈਠਾ। ਜਦੋਂ ਮੈਂ ਉਹਨੂੰ ਕਹਿੰਦਾ 2 ਦੁਕਾਨਾਂ ਮੈਨੂੰ ਦੇ ਦੇ, ਤਾਂ ਉਹ ਬਹਾਨਾ ਲਾ ਕੇ ਗੱਲ ਕਿਸੇ ਹੋਰ ਪਾਸੇ ਨੂੰ ਹੀ ਲੈ ਜਾਂਦਾ। ਤੂੰ ਆਪਦੇ ਭਰਾ ਨੂੰ ਕੁਛ ਕਹੀ ਨਾ, ਤੂੰ ਬਾਪੂ ਨੂੰ ਕਹਿ ਕਿ ਦੋਨਾਂ ਦੇ ਨਾਂ ਤੇ ਕਰ ਦੇ। ਬਾਪੂ ਨੂੰ ਤਾਂ ਜੀ 1 ਸਾਲ ਹੋ ਗਿਆ ਰੱਬ ਕੋਲੇ ਗਏ ਨੂੰ, ਉਹ ਤੋਂ ਬਾਅਦ ਹੀ ਵੱਡਾ ਬਾਈ ਇਦਾਂ ਕਰਨ ਲੱਗ ਗਿਆ। ਅੱਛਾ, ਤੇਰੇ ਭਰਾ ਨੇ ਸਿੱਧੀ ਆਪਦੇ ਨਾਂ ਕਰਾ ਲਈ ਫਿਰ? ਜੀ ਲੱਗਦਾ ਤਾਂ ਇਦਾਂ ਹੀ ਆ ਕਿ ਉਹਨੇ ਆਪਣੇ ਨਾਂ ਤੇ ਕਰਾ ਲਈ। ਉਹ ਲੱਗਦੇ ਦਾ ਕੀ ਮਤਲਬ? ਤੈਨੂੰ ਪਤਾ ਹੀ ਹੋਣਾ ਕਿਹਦੇ ਨਾਂ ਤੇ ਦੁਕਾਨਾਂ ਬੋਲਦੀਆਂ ਨੇ। ਜੀ ਮੈਨੂੰ ਨਹੀਂ ਪਤਾ ਕਿਹਦੇ ਨਾਂ ਤੇ ਨੇ। ਹਾਂ ਵੱਡੇ ਬਾਈ ਨੂੰ ਕਹਿੰਦੇ ਸੁਣਿਆ ਕਿ ਮੇਰੀਆਂ ਨੇ, ਕੀ ਪਤਾ ਉਹਨੇ ਕਰਾ ਲਈਆਂ ਹੋਣ। ਅੱਛਾ, ਤੂੰ ਵੀ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰਦਾ। ਇਦਾਂ ਕਰਦੇ ਆ, ਮੈਂ ਪਤਾ ਲਾਉਣਾ, ਤੂੰ ਖਸਰਾ ਨੰਬਰ ਦੇ ਮੈਨੂੰ ਲੱਭ ਕੇ। ਖਸਰਾ ਨੰਬਰ ਤਾਂ ਮੇਰੇ ਕੋਲੇ ਹੈਗਾ ਜੀ, ਆਹ ਚੱਕੋ। ਪਰ ਨਾਲੇ ਤੂੰ ਕਹਿੰਦਾ ਮੈਨੂੰ ਪਤਾ ਨਹੀਂ ਕਿਹਦੇ ਨਾਂ ਤੇ ਨੇ ਦੁਕਾਨਾਂ, ਤੇ ਖਸਰਾ ਨੰਬਰ ਕਿੱਥੋਂ ਚੱਕੀ ਫਿਰਦਾ? ਦਰਅਸਲ ਬਾਈ ਜੀ, ਇਹ ਜਗ੍ਹਾ ਮੇਰੇ ਬਾਪੂ ਜੀ ਨੇ ਜਿਹਦੇ ਕੋਲੋਂ ਲਿੱਤੀ ਸੀ ਨਾ, ਉਹ ਮੇਰੇ ਸਹੁਰਿਆਂ ਦੇ ਰਿਸ਼ਤੇਦਾਰ ਨੇ। ਉਹਨਾਂ ਨੇ ਖਸਰਾ ਨੰਬਰ ਮੈਨੂੰ ਪੁਰਾਣੀ ਰਜਿਸਟਰੀ 'ਚੋਂ ਲੱਭ ਕੇ ਦਿੱਤਾ। ਵਾਹ ਵੀ, ਫਿਰ ਤਾਂ ਸਹੁਰੇ ਤੇਰੇ ਬਹੁਤ ਚੰਗੇ ਨੇ। ਹੈਂ, ਰੁਕ ਫਿਰ, ਕਰਦਾ ਪਤਾ ਮੈਂ। ਹਾਂ ਹੈਲੋ ਗਰਜੰਟ, ਸੀਟ ਤੇ ਹੀ ਬੈਠਾ? ਹਾਂ, ਇੱਕ ਖਸਰਾ ਨੰਬਰ ਦੇਖੀ ਯਾਰ, ਚੈੱਕ ਕਰੀ ਕਿਹਦੇ ਨਾਂ ਤੇ ਬੋਲਦਾ ਇਹ। ਲਿਖ ਤੂੰ 2605/2288, ਚੈੱਕ ਕਰਕੇ ਦੱਸ ਮੈਨੂੰ। ਹੈ ਕਿਹਦੇ? ਬਲਵੰਤ ਸਿੰਘ, ਬਲਵੰਤ ਸਿੰਘ ਦੇ ਨਾਂ ਤੇ। ਇਹ ਬਲਵੰਤ ਸਿੰਘ ਕੌਣ ਆ? ਬਲਵੰਤ ਸਿੰਘ ਤਾਂ ਮੇਰੇ ਬਾਪੂ ਜੀ ਦਾ ਨਾਂ ਹੈ ਜੀ। ਅੱਛਾ, ਹਾਂ ਗੁਰਜੰਟ, ਮੈਂ ਕਰਦਾ ਤੇਰੇ ਨਾਲ ਬਾਅਦ 'ਚ ਗੱਲ। ਓਏ, ਜਗ੍ਹਾ ਤੇਰੇ ਭਰਾ ਦੇ ਨਾਂ ਨੂੰ ਨਹੀਂ ਹੈ, ਤੇਰੇ ਬਾਪੂ ਦੇ ਨਾਂ 'ਤੇ ਹੀ ਬੋਲਦੀ ਆ ਹਲੇ। ਅੱਛਾ ਜੀ, ਜਾਣ ਕੇ ਜਗ੍ਹਾ ਮੇਰੇ ਨਾਮ 'ਤੇ ਹੋਜੂ? ਹਾਂ ਜਗ੍ਹਾ ਤਾਂ ਹੋਜੂ, ਪਰ ਤੇਰੇ ਭਰਾ ਦੇ ਨਾਂ 'ਤੇ ਵੀ ਨਾਲ ਹੋਊ। ਮੇਰੀ ਗੱਲ ਸੁਣ, ਤੁਹਾਡੀ ਭੈਣ ਵੀ ਹੈ ਕੋਈ? ਹਾਂਜੀ, ਇੱਕ ਭੈਣ ਵੀ ਹੈਗੀ ਹੈ ਜੀ। ਉਹ ਫੇਰ ਤਾਂ ਉਹਦੇ ਨਾਮ 'ਤੇ ਵੀ ਚੜੂ, ਜਦੋਂ ਕੁਰਸੀ ਨਾਮਾ ਬਣੂ ਫਿਰ ਸਾਰਿਆਂ ਦੇ ਨਾਂ ਤਾਂ ਪੈਣਗੇ ਵਿੱਚ। ਕੁਰਸੀ ਨਾਮਾ? ਮੈਂ ਸਮਝਿਆ ਨਹੀਂ ਗਾ ਜੀ। ਜੇ ਕੁਰਸੀ ਨਾਮੇ ਦਾ ਪਤਾ ਲੱਗ ਜੇ ਫਿਰ ਪਟਵਾਰੀ ਨਾਲ ਲੱਗ ਜਾਓ ਤੁਸੀਂ। ਸੁਣ ਮੇਰੀ ਗੱਲ, ਦੇਖ ਇੱਧਰ, ਤੇਰੇ ਬਾਪੂ ਦਾ ਨਾਂ ਹੈਗਾ ਬਲਵੰਤ ਸਿੰਘ, ਠੀਕ ਹੈ? ਆ ਅੱਗੇ ਤੁਸੀਂ ਉਹਨਾਂ ਦੇ 3 ਜਵਾਕ ਹੋ ਗਏ, ਠੀਕ ਆ? ਤੇਰਾ ਨਾਂ ਕੀ ਆ? ਅਮਨਦੀਪ ਸਿੰਘ। ਅਮਨਦੀਪ, ਠੀਕ ਆ। ਭਰਾ ਦਾ ਕੀ ਆ? ਮਨਿੰਦਰ ਸਿੰਘ। ਮਨਿੰਦਰ ਸਿੰਘ, ਠੀਕ ਹੈ। ਭੈਣ ਦਾ ਕੀ ਨਾਂ? ਬਲਜਿੰਦਰ ਕੌਰ। ਬਲਜਿੰਦਰ ਕੌਰ, ਆ ਹੋ ਗਏ 3 ਤੁਸੀਂ। ਆ ਤੇਰਾ ਬਾਪੂ ਜਿਹੜਾ ਹੁਣ ਹੈ ਨਹੀਂ, ਠੀਕ ਆ। ਫਿਰ ਆ ਜ਼ਮੀਨ ਆ ਜਿਹੜੀ, ਆ 3 ਜਾਣਿਆਂ ਦੇ ਨਾਂ ਹੀ ਬੋਲੂ, ਇਹਨੂੰ ਕਹਿੰਦੇ ਆ ਕੁਰਸੀ ਨਾਮਾ। ਜੇ ਕੁਰਸੀ ਨਾਮਾ ਬਣਾਵਾਂਗੇ ਫਿਰ ਤਾਂ ਤੇਰਾ ਨਾਂ ਚੜ ਜੂਗਾ, ਨਹੀਂ ਤਾਂ ਤੇਰੇ ਭਰਾ ਨੇ ਆਪਦਾ ਨਾਂ ਚੜਵਾਈ ਲੈਣਾ। ਹੁਣ ਦੱਸ ਕਿਵੇਂ ਕਰਨਾ, ਚੜਾ ਦਈਏ ਕੁਰਸੀ ਨਾਮਾ? ਹਾਂਜੀ ਹਾਂਜੀ, ਚੜਾ ਦਿਓ ਜੀ, ਪਰ ਕੰਮ ਜਲਦੀ ਕਰਾ ਦਿਓ ਮੇਰਾ। ਹੋ ਜੂਗਾ, ਰੁਪਈਆ 20,000 ਲੱਗੂਗਾ। ਠੀਕ ਆ ਜੀ, ਦੇ ਦੂੰਗਾ। ਠੀਕ ਆ, ਫਿਰ ਤੂੰ ਪੈਸਿਆਂ ਦਾ ਇੰਤਜ਼ਾਮ ਕਰ, ਕੁਰਸੀ ਨਾਮਾ ਤੇਰਾ ਮੈਂ ਚੜਾ ਹੀ ਦੇਣਾ। ਗੱਲ ਸੁਣ ਲਾ, ਮੇਰਾ ਨਾਂ ਨਹੀਂ ਵਿੱਚ ਆਉਣਾ ਚਾਹੀਦਾ, ਨਹੀਂ ਤਾਂ ਤੇਰੇ ਭਰਾ ਦੇ ਨਾਂ 'ਤੇ ਚਾੜ ਦੂੰ ਕੁਰਸੀ ਨਾਮਾ। ਨਹੀਂ ਨਹੀਂ, ਤੁਸੀਂ ਬੇਫਿਕਰ ਰਹੋ ਜੀ, ਮੈਂ ਕਰਦਾ ਪੈਸਿਆਂ ਦਾ ਇੰਤਜ਼ਾਮ। ਠੀਕ ਆ, ਚਲੋ ਫਿਰ ਕਰਦੇ ਹਾਂ ਅਸੀਂ ਵੀ ਤੁਹਾਡਾ ਕੰਮ। ਲੋਕੀ ਕੰਮ ਕਰਾਉਣ ਆਉਂਦੇ ਆ, ਅਸੀਂ ਤਾਂ ਕਰਦੇ ਹਾਂ, ਪਟਵਾਰੀ ਐਵੇਂ ਬਦਨਾਮ ਕੀਤੇ ਆ। ਪੈਸੇ ਤੇ ਪੈਸਾ ਲਵਾ ਕੇ ਬੜੇ ਦੰਦ ਨਿਕਲਦੇ ਤੇਰੇ। ਹੋਰ ਰੋਣ ਲੱਗ ਜਾਵਾਂ ਜੀ, ਤੁਸੀਂ ਤਾਂ ਖਿਜੇ ਹੀ ਰਹਿੰਦੇ ਹੋ,
कदे प्यार ना गल नहीं करते, थोड़ी घर वाली हाँ मैं, कोई बगानी तो नहीं। वो पता मैनू बालियां मत्ता ना दे, जिथे दिमाग लाने क्या उथे ला। बाकी रही गल खिजन की, मेरे बापू की मेहनत की कमाई आ जिहड़ी तेरे ते लगती पई आ। वो मेरा बापू बेचारा ना जगह बेचन नू मजबूर होया पिया। सारा कुछ ना थोड़ी जिद करके आ। मेरा मतलब जे तुसी बाहर जाण दे सुपने देखदे आ तां थोड़ा बहुता बापू जी ना हथ पला तां मरवाओ। तुसी तां पैसे दी सारी टेंशन बापू जी ते सिट्टी होई आ। मूंह बंद रख अपना। जे मैं अपने बापू दा ध्यान रखदा तां ही बाहर बारे सोचदा पिया, ते तां ही तेरे अर्गी नाल ब्याह कराया। प्लीज कीप क्वाइट, द स्टूडेंट्स आर स्टडिंग। सॉरी मैम, सॉरी यार, मेहनत बहुत करदा पिया पर पल्ले कुछ नहीं पैंदा पिया। बस तू ना यार हुण फटाफट बैंड लै आ ते बाहर चली जा, ते तेरे मगरे ही मैं आ जाणा ते मैं बापू जी नूं भी इस धूड़ मिट्टी चों कढ लैणा। ठीक आ जी, जे तुसीं बापू जी तक सोचा होया फिर तां वधिया गल आ। वधिया तां उस दिन होऊ जे दिन तू खुशखबरी देंगी। तू आप सोच यार, शहर आउण दा खर्चा, आ सेंटरां दीआं फीसां दा खर्चा, किन्ना कुछ हो रहा, पर तू यार सीरीयस ही नहीं लैंदी। सीरीयस मैं नहीं लैंदी, मैं करी तो जानी हाँ, हूँ किताबा फाड़ के खा जावा, मैं कोशिश करी तो जानी हाँ। कोशिश नहीं करनी, बैंड आने चाहिए आ। मैं तो बापू नूं पहले ही कहा सी भी कोई सत्त बैंड वाली कुड़ी जिदे पहले ही बैंड आए होण उहदे नाल ब्याह करवा, पर उन्हें मरता तेनू मेरे गल। कन्न खोल के ना ध्यान ना सुन ला, जे ऐतकी भी तेरे बैंड ना आए ना तो मैं तेरे बापू को पहुँच जाना, तो तेनू भी उत्थे छड्ड आना, तो जिहड़ा खर्चा लो वह अलग जिहड़ा तेरे ते हुण तक होया। जे इदा गल करनी है ना तो घर जाके कर लो, धमकियां तो ऐ देंदे जिदा आप बहुत वड्डे अफसर लगे होंदे आ। अफसर ही समझ जिहड़ा अपने खर्चे ते तेनू भेजण लग्या। भेजण भी तुसी मैनू अपने मतलब नू लगे हो, क्योंकि तुसी आप बाहर जाना। हाँ जाना, ते तू ही मैनू लैके जाएंगी। चल हुण फीस भराइए। आ लो जी रोटी खा लो। ओ आ की इन्ना दही क्यों पा लिया ही, छोटी कौली च पा लिया। तुसी जिन्ना खाना खा लो, बाकी जेड़ा तुसी छड़ोंगे ओ अमर खा लूगा। वैसे भी तां थोड़ा जूठा खाण दी उहनूं आदत आ। नहीं भाभी मैनू भुख नहीं हैगी, जिवें बीरा कहिंदा ना तुसी ओवें ही कर लो, तुसी पहले ही दही घट कर लो। तेनू भुख नहीं हैगी जां फिर अपने भरा दा जूठा खाना छड़ता। मेरा मतलब लगदा तू रात वाली गल दा गुस्सा रख्या होया हजे भी दिमाग च, इक रात च इन्ना बदल गया। नहीं नहीं भाभी कोई फर्क नहीं पिया। पै दिया फर्त ता पै दिया। जीजा जी आजो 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 बैठो। बै ता मैं दाऊंदा तेड़े फर्त दी दल तर दे थी, पहला मैनू ए दथो। पुत असी ते नाल दे पिंड दे जग्गे दी गल करदे सी भी ओदा बाहर जाके फर्क पै गया। पुत तू केड़े फर्क दी गल करदा। इत मिंट मैं ता आ फर्त दी दल तदा, मेरे ढिड दा बहुत फर्त पै गया। पहला थैतल दी तल्ली हवा निकलदी थी, हुण थोड़ा तैरी पा दंदा, मैनू ढिड धोना पैना। नहीं नहीं पुत इन्नी सोहनी सेहत है तेरी, मनप्रीत दे हिसाब नाल इन्ना ढिड वधिया लगदा। जिहड़ा इस ढिड नाल कटदा ना ओही जानदा, रात नूं आही ढिड ना नक साड़ के रख दिंदा। लै ओ तू जीजा जी नूं कही जानी आ, ओ इस धरती ते हर एक बंदा नक साड़दा, मैनूं दस दे जे कोई नहीं हैगा। तू तां ना चुप ही रह, तेनू किसी ने बुलाया उही गल दे विच आके अपनी मशहूरी जी करी जाना। इत मिंत मनप्रीत दल थोड़ा थालिया, दिमली फुलां बलदी धालेली तुत तिहा ना तेली मिली लड़ाई हो जानी आ। आही कुछ करना आंदा थोनू, लड़ाई तो अलावा कुछ होर भी कर लिया करो, कदे मेरे नाल लड़ाई ते कदे मेरे भरावां नाल लड़ाई।
ਮਨਪ੍ਰੀਤ ਮੈਂ ਤਾਂ ਅੱਜ ਤੱਕ ਤੇਰੇ ਨਾਲ ਲੜਿਆ ਹੀ ਨਹੀਂ, ਜਦੋਂ ਲੜਦੀਆਂ ਤੂੰ ਲੜਦੀਆਂ, ਮੈਂ ਤਾਂ ਤੁੱਪਦਾ ਤੇ ਥੋੜ੍ਹਾ ਥੁੰਦਾ ਹੁੰਦਾ। ਕਹਿਣਾ ਕੀ ਚਾਹੁੰਦੇ ਹੋ? ਮੈਂ ਲੜਦੀ ਹਾਂ, ਆਹ ਦੇਖ ਲਾ ਮੰਮੀ ਇੱਥੇ ਆ ਕੇ ਵੀ ਨਹੀਂ ਟਿਕਦਾ ਗੱਲਾਂ ਸੁਣਾਉਣ ਤੋਂ। ਲੈ ਜੇ ਮੈਂ ਦਬਾਅ ਦਵਾਂ ਫਿਰ ਤੈਂਦੀ ਆ ਗੱਲਾਂ ਸੁਣਾਉਂਦਾ, ਜੇ ਮੈਂ ਨਾ ਦਵਾਂ ਫਿਰ ਤੈਂਦੀ ਆ ਬੋਲਦਾ ਤੇ ਉਹ ਨਹੀਂ। ਤੂੰ ਐਂ ਤਰਿਆ ਤਰ, ਤੂੰ ਬੋਲੀ ਦਿਆ ਤਰ, ਮੈਂ ਤੈਨੂੰ ਮੈਥ ਤਰ ਦਿਆ ਤਰੂੰਗਾ, ਫਿਰ ਬੋਲੂੰਦਾ ਹੀ ਨਹੀਂ। ਹਾਂ ਹਾਂ, ਹੁਣ ਤੁਸੀਂ ਮੈਨੂੰ ਇਹ ਵੀ ਕਹਿ ਦਿਓ ਮੈਂ ਤੁਹਾਨੂੰ ਬੋਲਣ ਨਹੀਂ ਦਿੰਦੀ। ਮੰਮੀ ਜਿੰਨਾ ਇਸ ਬੰਦੇ ਨੂੰ ਨਹੀਂ ਬੋਲਣਾ ਚਾਹੀਦਾ ਨਾ, ਓਨਾ ਹੀ ਇਹ ਜਾਣ ਜਾਣ ਕੇ ਬੋਲਦੇ ਨੇ। ਉਹ ਤਲ ਹੁਣ ਪੱਤਾ ਰਿਹਾ, ਹੁਣ ਨਹੀਂ ਬੋਲਦਾ, ਤਲ ਆਪਾਂ ਤਲੀਏ ਧਰੇ ਵਾਪਸ। ਦੇਖਿਆ ਆ ਗਈ ਨਾ ਮਤਲਬ ਦੀ ਗੱਲ ਮੂੰਹ ਤੇ, ਮੇਰੀ ਕੰਨ ਖੋਲ ਕੇ ਗੱਲ ਸੁਣ ਲਓ ਜੀ, ਮੈਂ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹੂੰਗੀ। ਠੀਕ ਆ ਫਿਰ, ਤੋਈ ਦਲ ਨਹੀਂ, ਤੂੰ ਦਾਣਾ ਨਹੀਂ ਨਾ, ਮੈਂ ਵੀ ਨਹੀਂ ਦੰਦਾ ਫਿਰ। ਆ ਬੈਠਾ ਤੈਨੂੰ ਲੈ ਤੇ ਹੀ ਹਿੱਲੂ ਇੱਥੋਂ, ਧਰੋ ਥੇਵਾ ਤਲਾਉਣੇ ਦੀ, ਲਿਆਓ ਤਾਣੀ ਤੂਣੀ। ਗਗਨ ਪਾਣੀ ਪਿਲਾ ਜੀ ਜਈ ਨੂੰ। ਹਾਂਜੀ। ਉਹ ਪ੍ਰਾਹੁਣਿਆ ਇੰਨਾ ਗੁੱਸਾ ਕਿਉਂ ਕਰਦਾ? ਆ ਲੈ ਫਿਰ ਰੋਟੀ ਖਾ। ਲੋਤੀ ਥੱਦੋ ਥਾਲਿਓ, ਮੈਂ ਤਾਂ ਤੁਹਾਡਾ ਥਿਲ ਵੀ ਥਾਊਂਗਾ, ਦਿੰਨੀ ਦੇਰ ਤਾਂ ਆਪਣੀ ਭੈਣ ਨਹੀਂ ਮੇਰੇ ਨਾਲ ਤੋਰਦੇ। ਨਾ ਤੁਸੀਂ ਮੇਰੇ ਭਰਾਵਾਂ ਨੂੰ ਧਮਕੀ ਦਿੰਦੇ ਹੋ, ਗੱਲ ਸੁਣ ਲਓ ਮੇਰੀ, ਪੁਲਿਸ ਬੁਲਾ ਲੂੰ, ਇੱਥੇ ਕੇਸ ਪਾ ਦੂੰ। ਤੋਈ ਨਾ, ਤੂੰ ਪਾ ਤੇਸ, ਮੈਂ ਉਲਟਾ ਥੋਦੇ ਤੇ ਤੇਸ ਪਾਊ, ਤੇ ਮੈਨੂੰ ਥਾਲਿਆਂ ਨੇ ਧਰੇ ਬੁਲਾਇਆ ਧੋਥੇ ਨਾਲ, ਤੇ ਧਰੇ ਬੁਲਾ ਕੇ ਤੁੱਤਿਆ। ਉਹ ਛੱਡੋ ਪ੍ਰਾਹੁਣਾ ਜੀ, ਇਹਨਾਂ ਕੇਸਾਂ 'ਚ ਕੀ ਰੱਖਿਆ, ਆਪਾਂ ਘਰ ਬਹਿ ਕੇ ਆਰਾਮ ਨਾਲ ਗੱਲ ਕਰ ਲੈਂਦੇ ਹਾਂ। ਮੈਂ ਜਦੋਂ ਦਾ ਆਇਆ ਨਾ, ਲਾਮ ਨਾਲ ਹੀ ਦਲ ਤੱਦਾ ਪਿਆ, ਆ ਤੁਹਾਡੀ ਭੈਣ ਹੀ ਪਦ ਪਦ ਪੈਂਦੀ ਆ। ਪ੍ਰਾਹੁਣਿਆਂ ਨਹੀਂ ਪੈਂਦੀ ਭੱਜ ਭੱਜ, ਮੈਂ ਸਮਝਾ ਦਿੰਦੀ ਹਾਂ, ਤੂੰ ਠੰਡਾ ਰਹਿ। ਠੰਡਾ ਹੀ ਆ, ਪਾਣੀ ਤੰਦਾ ਤੋਤਾ ਲੈ ਕੇ ਆ। ਪਾਣੀ ਗੰਦਾ ਕਿੱਥੇ ਆ ਵੀਰ ਜੀ, ਪਾਣੀ ਤਾਂ ਸਾਫ ਆ, ਮੈਂ ਘੜੇ ਚੋਂ ਲੈ ਕੇ ਆਈ ਆ ਸ਼ੁੱਧ। ਉਹ ਥੁੱਧ ਤਾਂ ਹੈ ਦਾ, ਦੰਦਾ ਤੋਥਾ ਲੈ ਕੇ ਆ। ਤੋਥਾ? ਉਹ ਠੰਡਾ ਪਾਣੀ ਆ, ਕੋਸਾ ਪਾਣੀ ਮੰਗਦੇ ਆ, ਜਾ ਕੋਸਾ ਪਾਣੀ ਦੇ ਦੇ। ਦੇਖ ਲਾ ਥਾਲਿਆ, ਤੱਲੀ ਤੱਲੀ ਦਲ ਥਮਦੀ ਆ ਮੇਰੀ, ਪਰ ਦਾਨ ਨੂੰ ਤਿਆਰ ਨਹੀਂ। ਤੋਈ ਨਾ, ਲੈ ਤੇ ਤਾਂ ਤੈਨੂੰ ਦਊ। ਇੱਕ ਵਾਰ ਕਹਿ ਲਓ, ਚਾਹੇ 50 ਵਾਰ ਕਹਿ ਲਓ, ਚਾਹੇ 500 ਵਾਰ ਕਹਿ ਲਓ, ਮੈਂ ਕਹਿਤਾ ਨਾ ਮੈਂ ਨਹੀਂ ਜਾਂਦੀ। ਨਾਲੇ ਆਪਣਾ ਸਾਈਕਲ ਚੱਕੋ ਤੇ ਭੱਜੋ ਇੱਥੋਂ। ਠੀਕ ਆ ਫਿਰ, ਦੰਦੀ ਨਹੀਂ ਨਾ, ਤੋਈ ਨਾ, ਮੈਂ ਵੀ ਇੱਥੇ ਹੀ ਆ, ਥਲਾਰਾ ਪਾਊ ਥੋਦਾ ਤੰਦੀ ਤਰ੍ਹਾਂ। ਦਾਓ ਥਾਲਿਓ, ਮੇਰੇ ਲਈ ਮੁਰਦਾ ਤੇ ਦਾਰੂ ਲੈ ਤੇ ਆਓ, ਬੱਤਰੇ ਬੁਲਾਵਾਂ ਜੋ ਬੱਤਰੇ। ਉਹ ਜੀਜਾ ਜੀ ਹੌਲੀ ਬੋਲੋ, ਆ ਨਾਲ ਦਾ ਘਰ ਬੱਤਰਿਆਂ ਦਾ ਹੀ ਆ, ਹੋਰ ਤੁਸੀਂ ਆਪਸ 'ਚ ਕੇਸ ਕੇਸ ਖੇਡਦੇ, ਸਾਡੇ 'ਤੇ ਕੇਸ ਪਵਾ ਦਵੋ। ਵੀਰੇ ਤੁਸੀਂ ਜਾ ਕੇ ਆਰਾਮ ਨਾਲ ਰੋਟੀ ਖਾਓ, ਜੀਜਾ ਜੀ ਨਾਲ ਮੈਂ ਗੱਲ ਕਰਦਾ। ਬੈਠੋ ਜੀਜਾ ਜੀ, ਸਵਾਦ ਲਿਆਤਾ। ਬਸ ਹੁਣ ਤੁਸੀਂ ਆਹ ਗੱਲ 'ਤੇ ਅੜੇ ਰਹੋ ਕਿ ਮੈਂ ਤਾਂ ਤੈਨੂੰ ਲੈ ਕੇ ਹੀ ਜਾਣਾ, ਠੰਡੇ ਨਾ ਪਿਓ ਭੋਰਾ ਵੀ। ਜੇ ਤੁਸੀਂ ਥੋੜ੍ਹੇ ਜਿਹੇ ਠੰਡੇ ਪੈ ਗਏ ਨਾ, ਤਾਂ ਸਮਝ ਲਓ ਗੱਲ ਵੀ ਠੰਡੀ ਪੈ ਜਾਣੀ ਹੈ। ਦਲ ਥੁਣ ਲਾ ਅਮਰ, ਆਹ ਤਿੱਦ ਨਾ ਇੱਥੇ ਹੁਣ ਇਦੋਂ ਵੀ ਬੱਦਾ ਤਰਤੇ ਲਦਾਊਂ ਮੈਂ, ਆਹ ਬੈਠਾ ਦੱਤ ਦੰਦਾ ਨਹੀਂ, ਮੈਂ ਨਾ ਪੂਰਾ ਥੀਰੀਅਸ ਹਾਂ। ਬਸ ਫਿਰ ਸੀਰੀਅਸ ਹੀ ਰਹਿਣਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੁਰਗਾ ਆਵੇ ਜਾਂ ਫਿਰ ਬੱਕਰਾ ਆਵੇ? ਉਹ ਬੱਤਰਾ ਆਵੇ, ਇੱਦੇ ਧਿੱਦ 'ਚ ਨਿੱਤਾ ਜਿਹਾ ਮੁਰਦਾ ਤਿੱਥੇ ਆਊ, ਬੱਤਰਾ ਆਊ। ਪਰ ਤੂੰ ਇਹ ਦੱਸ, ਉਹ ਬੱਤਰਾ ਥਾਂ 'ਤੇ ਮੈਂ ਤਰਾਂ ਤੀ? ਉਹ ਤੁਸੀਂ ਬੱਕਰਾ ਖਾ ਕੇ ਨਾ ਪੂਰੀ ਹਾਲਾ ਲਾਲਾ ਕਰਾ ਦਿਓ। ਸਿਆਣੇ ਕਹਿੰਦੇ ਨੇ ਨਾ, ਜਾਂ ਤਾਂ ਫਿਰ ਜਦੇ ਹੀ ਜਾਂ ਫਿਰ ਕਦੇ ਹੀ। ਉਹ ਆਹ ਦਦੇ ਤਦੇ ਹੀ ਤਾਂ ਮੈਂ ਹੋਣ ਨਹੀਂ ਦੇਣੀ, ਪਰ ਥਾਲੇ ਲੋਤ ਤੀ ਤਹਿਣ ਦੇ, ਇਹਨਾਂ ਦਾ ਦੀਦਾ ਧਲੇ ਆ ਤੇ ਬਹਿ ਦਿਆ। ਜੇ ਤੁਸੀਂ ਨਹੀਂ ਨਾ ਬੈਠੋਗੇ ਤਾਂ ਲੋਕ ਫਿਰ ਇਹ ਕਹਿਣਗੇ ਕਿ ਇਹਨਾਂ ਦੀ ਭੈਣ ਘਰੇ ਆ ਕੇ ਬਹਿ ਗਈ, ਏਦੂ ਵਧੀਆ। ਲੋਕ ਤੁਹਾਨੂੰ ਦੇਖ ਕੇ ਇਹ ਤਾਂ ਕਹਿਣਗੇ ਕਿ ਦੋਨੇ ਮੀਆਂ ਬੀਬੀ ਘਰੇ ਆ ਕੇ ਬੈਠੇ ਨੇ। ਉਹ ਦਲ ਤਾਂ ਤੇਰੀ ਥਹੀ ਆ ਅਮਰ, ਪਰ ਤੈਨੂੰ ਪਤਾ
मेरी दारू पीती तिनी माड़ी आ, होर तो यह ना हो तू आप ही मैनू तंप दे दे दारू पिला दे मुड़ते आप ही तत्ते मारते धरों तड़ दे। तौबा जीजा जी किदां दी गल्लां करी जांदे हो, ओह मेरी छड्डो आहा घर च थोनू कोई नहीं कढ सकदा बाहर, बस तुसी अपना ना रोब रखियो। ओ सालिया उरे आ, ऐं कह के बुलायो मैनू, मैं तां कहना मारो बड़क। अथा हाँ जी ठीक आ फिर अदरा देखिया हाले तो थोड़ी जी बढ़ती मारी आ दलास मारिया थिरत। ओ जीजे जी बड़क ते ललकारे च फर्क हुंदा, तुसी बड़क थोड़ी ना मारी आ ललकारा मारिया। ओ बड़क मारनी है ना ओ थोड़ी जी हौली मारो। ओ ठीक आ हौली मार दिना। ठीक आ तुसी हुण इत्थे ही रहो जायो ना। ठीक आ इत्थे ही बैठा फिर मैं भी नहीं जांदा। तुसी इत्थे बैठे हो, अमर कल्ले ही परौने कोल बैठा, तुसी कदों नहीं बैठे? ओ मैनू तां अमर नहीं कहा सी, कहिंदा तुसी चलो अंदर मैं जीजा जी नू सांभदा। वाह ओ थोड़े उहने कहता ते तुसी मूंह चक के अंदर आ गए, ओ तुसी भुल क्यों जाने हो भी ओह छोटा ते तुसी बड़े हो, उहनू थोड़ा कहना मनना चाहीदा ना कि थोनू ओहदा। गल एड्डी वड्डी है ही नहीं, पहलां वी तां परौने नू अमर सांभ ही लैंदा। आही तां गल आ ओही कला क्यों सामदा की गल तुसी प्रौने नु साम नहीं सावे, थोड़े मुँह च जबान है नी। तू खाम खाई भड़की फिर दी है, प्रौने नाल बैठन दा फिर दस की होजू। होजू मेरा सिर, ओ तुसी समझ दे कातो नहीं, प्रौना अमर दे बल दा होजू, दोने नेड़े हो जानगे। थोनू मैं बार बार समझा चुकी हाँ भी अमर नू रिश्तेदारां दे नेड़े नहीं होण देना, पर तुसी ओही काम करके आ रहे हो। ओ जिन्ना मेरा लगदा ओना ही तां ओहदा लगदा, हुण उहनू मैं की कह दवां, तू चल अंदर प्रौणे नू मैं सांभदा, मेतों प्रौणा कित्थे सांभे जाणा। जे नहीं सांभिया जांदा ना तां सांभणा सिखो, कल नू इह ना कह दिओ भी मेतों कुछ भी नहीं सांभिया जांदा, थोड़ा जिहा ना अकल नू हथ मारो, ओह जिहड़ा रिश्तेदारां नू सांभ लैंदा ना ओह सब कुछ ही सांभ लैंदा बाद च। मैं समझ गया तेरी गल, अगे तों नहीं उहनू मौका दिंदा। हुण कल तों ना ख्याल रखियो अमर ना विच ज्यादा बोले। देख ओदा मैं मूंह तो नहीं फड़ सकता पर ओदी हरेक गल दे विच मैं जरूर बोलूंगा। हाँ बोलो, बाकी इधर मैं नहीं किसी नूं बोलण देंदी। भी अज तां जीजे ने सवाद लिया था, जिस हिसाब नाल जीजा अज बोलिया ना मैं तां नहीं कदे जीजे नूं इदां बोलदे देखिया। जीजा जी कानू बोले ने सारा ही पता मैनू, उहनां नूं बुलाउण वाले तुसी ही हो। अच्छा तैनूं किदां पता लग गया? आ जीजा जी जदों थोनूं अक्खां जिहियां मारदे सी ना सारा ही देख लिया सी मैं, तुसीं विच ज्यादा प्रधान ना बणो। मैं कित्थे प्रधान बणिया, ओह मैं तां अपना छोटे होण दा फर्ज निभाया, गल संभाली आ, जे ना समझाउंदा ना जीजा जी नूं, जीजा जी ने उरे तनेसड़ी लिया देनी सी सारिआं दी। गल सांभदे सांभदे ना अपनी ना बिगाड़ लिओ, तुसी घरे सारिआं नालों छोटे हो, मेरा बापू भी छोटा सी ते सारी गल घुम घुमा के ना उहनां ते ही आ जांदी हुंदी सी, बहुत दुख देखे ने मेरे बापू ने, नाले सारिआं दे करदे सी नाले छित्तर खांदे सी। ओह नहीं नहीं ओह वड्डा भाई थोड़ी ना मेरे नाल इदां करूगा, ओह सारे घरदिआं दा मैं लाड़ला, सारे पता मैनूं किन्ना प्यार करदे ने। लाडला ही सारिआं नूं चुभदा हुंदा, फिर तुहानूं जिहड़ी गल कहती ना बस ओह याद रखियो, ना तुसीं जीजा जी नूं कुछ कहना ना मनप्रीत नूं, मम्मी हैगे ने ना आपे देखणगे ओह। मम्मी हैगे ने ठीक आ पर मैं ऐवें सब कुछ देख के चुप थोड़ी ना रह सकदा, मैं कुछ तां बोलूंगा। बोलो मैं तुहानूं बोलण तों मना नहीं करदी, पर उदों बोलो जदों तुहानूं कोई कुछ पुछे। पुछे ते जवाब बाहर दित्ता जांदा हुंदा घर च नहीं, तूं मैनूं गगन ऐवें ना पुठ्ठियां जां मत्तां पढ़ाई चल। ठीक आ मैं पुठ्ठियां मत्तां पढ़ाउनी आ ना, ना मन्नो मेरी। हुण तूं गुस्से होगी, तैनूं गुस्से करके मैं पै जां है। सारा दिन देखदे ही आं घर च की कुछ हुंदा थोड़े नाल। पहलां तूं अपना मूड सैट कर। मेरे मूड दी किनूं परवाह,
मेरी कड़ा कोई सुनदा? मैं सुनदा ना, नाले मैनू पता तेरा मूड किदां सैट करना। तेनू कल नू मैं शहर ले आके ना फिल्म दिखा के लेके आऊंगा, नाले दवाऊंगा सोना जिहा सूट। टुल ते टुल ना छड्डो, आखिरी फिल्म ना जट एंड जूलियट देखी सी, ओह तो बाद 500 फिल्म आ गई है पंजाबी, ते 800 थोड़े ला रहे। चल ये तो मन दिया ना कि तेन हर हफ्ते मैनू मनाउणा पैंदा, मन जा बालमा। मनी हुई है, जे ना मनी होंगी हुण नू मैं घर छड्ड के ना चली जांदी। पै जाओ हुण अपना। रब्बा तू बंदा ना सिर्फ जनानी नू मनाउण वास्ते बनाया, ते जनानी रुसण वास्ते। पटवारी बोलदा, दसो की काम? पटवारी साहब की हाल ने थोड़े, घर सब ठीक ठाक है? ओ हाँ मट्टू, की हाल है? ओ मट्टू तो ठीक है जी, पर मट्टू दे गवांडी ठीक नहीं लगते। ओ मैनू कहानियां ना पा, तू खबर दस की आ। ता पटवारी साहब खबर ये है, थोड़ा वड्डा संडू आया होया ते मैं गल्ला सुनिया ने, वो तो इत्थे डेरा लाउन नू बैठा। डेरा लाउन नू बैठा? वैसे एक दो दिन रहन आया होना। जे एक दो दिन रहन आया हुंदा मैं तुहानू फोन क्यों करदा? वो मैं अपनी कन्नी सुनिया, थोड़ी वड्डी साली ने जान तो मना करता, ते थोड़ा सांडू पता की कहिंदा, जद तक तू नहीं जांदी मैं भी नहीं जांदा। चल रख तू, मैं करदा कुछ। एक मिनट कट्टियो ना जनाब, वो शहरों आंदे होए मेरा ओहो। हाँ हाँ ल्याऊं तेरे वास्ते, फिकर ना कर। ऐतकी ना नाले अधिया ना लेके आयो, वो मेरी ना कैपेसिटी वध गई, बोतल ले आयो। ओ कोई ना ल्याऊं, चिल्ली चिकन भी ल्याऊं तेरे लिए, पहला मैनू सोच ता लैण दे, इधर हल की करना। सोचो सोचो, किते तुहानू पछताउणा ना पै जे। है बेवकूफ बंदा, दस मैं क्यों पछताउणा? तुसी कहावत नहीं सुनी, अब पछताए होत क्या, जब सांडू चुग गया खेत। ए जनाब बोतल है। ओके हल मैनू ही करना पैना कुछ। ले वही दीदी हुण देखियो चाह बनदी, हुण आऊ चाह दा असली स्वाद। ओ जेड़ा काम गुड़ ने करना ओ चीनी कित्थों कर दूं? पर किरण मैनू लगदा आज तू मेरे गाला पवा के ही रहेंगी, ना ते तेरे वीर जी गुड़ वाली चाह पींदे है, ते ना ही तेरा पटवारी। पीणगे पीणगे क्यों नहीं, मेरी चाह नू ना कोई निंद नहीं सकदा, जे ना एक भी जगह ते दो दो गिलास पीते ना तो मैनू कह दियो। की कह दियो? आही भी गुड़ वाली चाह ना होर धर दे, पहला आली मुक गई। तू भी बस इरा ही करानी है। ले तुहानू की हो गया, तुसी कड़ी गल तो हसी जांदे हो। ओ तुसी भी तो हसदे सी, मैं भी हसन लग गया, हासे खेड च दिन लंघदे आ। ओ असी तो ता हसदे आ, अज एने गुड़ वाली चाह बनाई है। हाय रब्बा मेरी चाह रिज गई। दीदी स्मेल देखो तुसी कितनी सोहनी आंदी है। गुड़ वाली चाह पिला ता मैनू। हाँ हाँ लो जी लो, इच केड़ी गल आ, तुसी ना मैनू टेस्ट करके दसो कहे जी बनी आ। लिया भी वाह भी वाह, अगे तो ना तू गुड़ वाली चाह बनाया कर। मैं तो बना दिया करूं, तुसी ऐ करो गुड़ बंद मंगा लिया करो, चीनी घट मंगाया करो। मंगा तो लिया करांगे, पर अपने शहर च ना गुड़ मिलता जांदा पर बड़ा बढ़िया नहीं मिलता, जदों हुण आपां तेरे पेके गए ना आपां उत्थों लैवांगे गुड़। ओ तां आपां जदों जावांगे उदों जावांगे, उदों तक आह गुड़ खत्म नहीं हो जूगा, नाले तुसी केड़ा मैनूं छेती छेती लैके जांदे हो। अच्छा
ਇਹਦੇ 'ਚ ਕੀ ਗੱਲ ਆ? ਆਪਾਂ ਅੱਜ ਹੀ ਚੱਲਦੇ ਹਾਂ, ਨਾਲੇ ਮਿਲ ਆਉਂਦੇ ਹਾਂ, ਨਾਲੇ ਗੁੜ ਲਿਆਵਾਂਗੇ। ਠੀਕ ਆ, ਪਰ ਅੱਜ ਆ ਹੁਣ ਤਾਂ ਸ਼ਾਮ ਹੋ ਗਈ, ਉੱਥੇ ਪਹੁੰਚਦਿਆਂ ਨੂੰ ਆਪਾਂ ਨੂੰ ਰਾਤ ਹੋ ਜਾਣੀ ਆ। ਉਹ ਫੇਰ ਕੀ ਆ, ਆਪਾਂ ਉੱਥੇ ਰਾਤ ਰਹਿਵਾਂਗੇ। ਰਾਤ ਛੱਡ, ਆਪਾਂ ਇੱਕ ਦੋ ਦਿਨ ਉੱਥੇ ਹੀ ਲਾ ਕੇ ਆਉਂਦੇ ਹਾਂ। ਮੈਂ ਜਾਇਆਂ ਉਹ ਭਾਬੀ ਨੂੰ ਕੀ ਪੁੱਛਦੀ ਆ, ਜਦ ਤੈਨੂੰ ਮੈਂ ਹੀ ਕਹਿਤਾ। ਠੀਕ ਆ, ਪਰ ਉੱਥੇ ਜਾ ਕੇ ਨਾ ਬੁੱਕਰ ਨਾ ਜਾਇਓ, ਐ ਨਾ ਕਹਿ ਦਿਓ ਵੀ ਗੁੜ ਲੈ ਲਿਆ, ਹੁਣ ਆਪਾਂ ਵਾਪਸ ਚੱਲਦੇ ਹਾਂ। ਉਹ ਨਹੀਂ ਕਹਿੰਦਾ, ਆ ਗਲਾਸ ਫੜ, ਤੂੰ ਬਸ ਤਿਆਰੀ ਖਿੱਚ ਜਾਣ ਦੀ। ਉਹ ਕੋਈ ਮੈਨੂੰ ਵੀ ਦੱਸ ਦਿਓ ਕਿੱਥੇ ਜਾਣ ਦੀ ਤਿਆਰੀ ਹੋ ਰਹੀ ਆ। ਕਿਰਨ ਦੇ ਪਿੰਡ ਜਾ ਕੇ ਆਉਣਾ, ਉੱਥੇ ਦੋ ਤਿੰਨ ਦਿਨ ਰਹਿ ਕੇ ਆਵਾਂਗੇ, ਨਾਲੇ ਗੁੜ ਲੈ ਕੇ ਆਉਣਾ। ਮਗਰੋਂ ਸਾਂਭ ਲਿਓ, ਜੇ ਕੋਈ ਆਇਆ ਨਾ ਕਹਿ ਦਿਓ ਪਟਵਾਰੀ ਸਾਹਿਬ ਸਾਰੇ ਗਏ ਨੇ। ਜਾਇਓ ਜਾਇਓ, ਉਹ ਭਾਗਵਾਨ ਨੇ ਉਹ ਮਾੜੀ ਚਾਹ ਚੂਹੀ ਦੇ ਦੇ। ਹਾਂਜੀ ਹਾਂਜੀ, ਮੈਂ ਦਿੰਦੀ ਹਾਂ ਚਾਹ। ਅੱਜ ਨਾ ਕਿਰਨ ਨੇ ਨਾ ਗੁੜ ਵਾਲੀ ਚਾਹ ਬਣਾਈ ਹੈ, ਪੀ ਕੇ ਦੇਖੋ ਦੱਸੋ ਕਿਵੇਂ ਦੀ ਬਣੀ ਹੈ। ਲਿਆ ਆ ਕਿਹੀ ਚਾਹ ਵਾ, ਗੁੜ ਵਾਲੀ ਚਾਹ ਮੈਨੂੰ ਸੂਟ ਨਹੀਂ ਕਰਦੀ। ਕਿਰਨ ਗੁੱਸਾ ਨਾ ਕਰੀ, ਮੈਨੂੰ ਖੰਡ ਵਾਲੀ ਦੁਬਾਰਾ ਬਣਾ ਦੇ, ਮੈਂ ਅੰਦਰ ਬੈਠਾ, ਅੰਦਰ ਦੇ ਦੀ ਮੈਨੂੰ। ਠੀਕ ਹੈ, ਲੈ ਬਈ ਕਿਰਨ, ਇਹਨਾਂ ਨੂੰ ਤਾਂ ਚਾਹ ਪਸੰਦ ਨਹੀਂ ਆਈ, ਚੱਲ ਹੁਣ ਦੁਬਾਰਾ ਧਰ ਦੇ ਚਾਹ। ਦੁਬਾਰਾ ਧਰਾਂ? ਪਰ ਮੈਂ ਤਾਂ ਤਿਆਰ ਹੋਣਾ ਜਾਣਾ। ਤੁਸੀਂ ਐਂ ਕਰੋ, ਤੁਸੀਂ ਧਰ ਦਿਓ। ਕਿਉਂ, ਮੈਂ ਕਿਉਂ ਬਣਾਵਾਂ? ਤੂੰ ਹੀ ਤਾਂ ਕਿਹਾ ਸੀ ਜੇ ਨਾ ਪਸੰਦ ਆਈ ਤਾਂ ਮੈਨੂੰ ਕਹਿ ਦਿਓ। ਮੈਂ ਕਹਿਤਾ ਬਣਾ ਹੁਣ। ਠੀਕ ਆ ਦੀਦੀ, ਬਣਾ ਦਿੰਦੀ ਹਾਂ। ਉਹ ਪਾਗਲੇ, ਮਜ਼ਾਕ ਕਰਦੀ ਆ, ਚੱਲ ਜਾ ਤਿਆਰ ਹੋ ਜਾ। ਤੂੰ ਰੇਸਾਂ ਇਹਨੂੰ ਕੱਟ ਦੇ, ਜਿਹਦਾ ਕੁਛ ਖਰਾਬ ਹੋ ਗਿਆ ਨਾ ਆਪਣੇ ਪੱਲੇ ਪੈ ਜਾਣਾ ਇਹ। ਵੀਰੇ ਮੈਂ ਕਿਹੜਾ ਪਹਿਲੀ ਵਾਰ ਚਲਾਉਣ ਲੱਗਿਆ, ਅੱਗੇ ਵੀ ਤਾਂ ਮੈਂ ਹੀ ਚਲਾਉਂਦਾ। ਸੀਰੀ ਨੂੰ ਕਹਿਤਾ ਸੀ ਸਪਰੇ ਕਰ ਦੇ, ਨਾਲੇ ਪਾਣੀ ਦੇ ਦੇ। ਹਾਂਜੀ ਹਾਂਜੀ ਵੀਰੇ, ਸਪਰੇ ਨੂੰ ਵੀ ਕਹਿਤਾ ਸੀ, ਨਾਲੇ ਪਾਣੀ ਨੂੰ ਵੀ ਕਹਿਤਾ ਸੀ ਕਿ ਐਤਕੀ ਆਪਣੀ ਵਾਰੀ ਆ। ਵੈਸੇ ਜਦੋਂ ਤੇ ਅਮਰ ਆਪਾਂ ਲੱਗਿਆ ਨਾ, ਕੰਮ ਬਹੁਤ ਛੇਤੀ ਨਿਬੜਦਾ। ਉਹ ਤਾਂ ਨਿਬੜਨਾ ਹੀ ਹੈ ਵੀਰੇ, ਅਗਲੇ ਨੇ ਕੰਮ ਬਗਾਨਾ ਸਮਝ ਕੇ ਕਰਨਾ ਤੇ ਆਪਾਂ ਆਪਣਾ। ਇਹ ਤਾਂ ਬਿਲਕੁਲ ਸਹੀ ਕਿਹਾ ਤੂੰ। ਆ ਤੂੰ ਰੇਸ ਘੱਟ ਦੇ ਇਹਨੂੰ, ਉਹ ਬਸ ਬਸ ਰੋਕ ਲੈ ਇਹਨੂੰ। ਆ ਕੀ ਓਏ, ਜੀਤਾ ਇੱਥੇ ਖੜਾ ਕਿਹਦੇ ਨਾਲ ਗੱਲ ਕਰਦਾ? ਉਹ ਨਾ ਵੀ ਨਾ, ਇਹ ਗੱਲ ਨਹੀਂ ਬਣਨੀ ਹੈਗੀ, ਤੂੰ ਤਾਂ ਉਹੀ ਨਜਾਇਜ਼ ਕਰੀ ਜਾਂਦਾ। ਨਜਾਇਜ਼ ਜਿਹੜੀ ਕਿਹੜੀ ਗੱਲ ਹੈ, ਜਿਹੜੀ ਗੱਲ ਜਾਇਜ਼ ਹੈ ਮੈਂ ਤਾਂ ਉਹੀ ਕਰਦਾ। ਅਮਰ ਤੂੰ ਮੋਟਰ ਛੱਡ ਜਾ ਕੇ, ਮੈਂ ਆਉਣਾ। ਠੀਕ ਹੈ ਵੀਰੇ। ਭਲਾ ਦੀ ਤੁਸੀਂ ਦੱਸੋ, ਕੁੜਤੇ ਅਤੇ ਪਜਾਮੇ ਦਾ ਰੇਟ ਇੱਕ ਥੋੜ੍ਹੀ ਹੁੰਦਾ, ਕੁੜਤੇ ਦਾ ਰੇਟ ਹੋਰ ਹੁੰਦਾ, ਪਜਾਮੇ ਦਾ ਰੇਟ ਹੋਰ ਹੁੰਦਾ, ਫਰਕ ਤਾਂ ਹੁੰਦਾ ਹੀ ਹੈ, ਜਿਹਨੂੰ ਮਰਜ਼ੀ ਪੁੱਛ ਲਓ। ਉਹ ਹੁੰਦਾ ਹੋਊਗਾ, ਸਾਨੂੰ ਨਹੀਂ ਲੱਗਦਾ ਫਰਕ, ਅਸੀਂ ਕੁੜਤਾ ਪਜਾਮਾ ਇਕੱਠਾ ਪਾਉਂਦੇ ਹਾਂ। ਕਦੇ ਸੁਣਿਆ ਪਜਾਮਾ ਅੱਡ ਪਾਇਆ ਹੋਵੇ ਅਤੇ ਕੁੜਤਾ ਅੱਡ ਪਾਇਆ ਹੋਵੇ? ਉਈ ਜਿਬੜੀਆਂ ਮਰੀ ਜਾਂਦਾ। ਸਾਡੇ ਸ਼ਹਿਰਾਂ 'ਚ ਕੁੜਤਾ ਅੱਡ ਮਿਲ ਜਾਂਦਾ ਅਤੇ ਪਜਾਮਾ ਅੱਡ ਮਿਲ ਜਾਂਦਾ। ਮਿਲਦਾ ਹੋਊਗਾ ਤੁਹਾਡੇ ਸ਼ਹਿਰਾਂ ਵਿੱਚ, ਅਸੀਂ ਤਾਂ ਕੁੜਤਾ ਪਜਾਮਾ ਇਕੱਠਾ ਹੀ ਦੇਣਾ ਆ। ਪੁੱਗਦਾ ਤਾਂ ਠੀਕ ਹੈ, ਨਹੀਂ ਅੱਗੇ ਤੁਹਾਡੀ ਮਰਜ਼ੀ। ਨਾ ਭਾਈ, ਫਿਰ ਨਹੀਂ ਗੱਲ ਬਣਨੀ, ਤੂੰ ਕੋਈ ਡੀਲਰ ਹੋਰ ਦੇਖ ਲਾ। ਠੀਕ ਆ ਦੇਖ ਲੂੰਗਾ, ਬਹੁਤ ਦੁਕਾਨਾਂ ਨੇ। ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ। ਜੀਤੇ ਕੌਣ ਸੀ ਇਹ? ਹੋਰ ਕੌਣ ਸੀ ਯਾਰ, ਆ ਪ੍ਰਾਪਰਟੀ ਡੀਲਰ ਸੀ। ਕਹਿੰਦਾ ਸ਼ਹਿਰੀਆਂ ਨੂੰ ਜਗ੍ਹਾ ਚਾਹੀਦੀ ਆ ਫਾਰਮ ਹਾਊਸ ਵਾਸਤੇ, ਉਹ ਵੀ ਮੇਨ ਰੋਡ 'ਤੇ। ਕਿਸੇ ਨੇ ਆਪਣੇ ਬਾਰੇ ਦੱਸਤਾ, ਉਹ ਤਾਂ ਹੀ ਆਇਆ ਸੀ ਮੇਰੇ ਕੋਲ। ਅੱਛਾ, ਜਗ੍ਹਾ ਚਾਹੀਦੀ ਹੈ ਸ਼ਹਿਰੀਆਂ ਨੂੰ ਫਾਰਮ ਹਾਊਸ ਬਣਾਉਣਾ, ਉਹ ਤੇਰੇ ਕੋਲ ਕੀ ਕਰਨ ਆਇਆ ਸੀ? ਐਵੇਂ ਰੌਲਾ ਨਾ ਪਾਈ ਪਿੰਡ 'ਚ, ਆ ਜਿਹੜੀ ਮੇਰੀ ਜਗ੍ਹਾ ਨਾ ਆਪਾਂ ਵਿਕਾਊ ਕੀਤੀ ਹੋਈ ਹੈ। ਉਹ ਵਿਕਾਊ ਕੀਤੀ ਹੋਈ ਆ? ਉਹ ਭਰਾਵਾ ਤੇਰਾ ਤਾਂ ਸਾਰਾ ਕੁਛ ਸੈੱਟ ਆ, ਮੁੰਡਾ ਤੇਰਾ ਚੋਬਰ ਆ,
नौ तेरी पढ़ी लिखी आ, तू क्यों बकाऊ कीती आ, सगो काम करो ए ते। ओ भरावा, मुंडा मेरा कहिंदा वे मैं तां खेतां च काम करना ही नहीं, मुंडा तां मेरा जिद करी बैठा, मैं तां बाहर जाना कनेडा। मैं उहनूं कहा चंगा भाई जिवें तेरी मर्जी आ कर ला। फिर हुण बाहर भेजण नूं पैसे भी तां चाहीदे ने, हुण पैसे भी तां जमीन चों ही निकलणे ने, जद उहने बौणी नहीं है फिर मैं सिर च मारनी आ, चार पैसे आउणगे चल कम आ जू। ओ तां तेरी गल मैं समझ गया, आया तां सी डीलर, इहनूं वेच दिंदा, इहदे नाल तेरी गल क्यों नहीं बणी। ओ भी सुण ला भरावा, कहिंदा जिहड़ा रोड दे उत्ते अद्धा किला तेरा आउंदा आ उहदे मैं दऊंगा पूरे पैसे, ते जिहड़ा पिछले पासे अद्धा किला आउंदा उहदे कहिंदा मैं अद्धे दऊंगा। लै आ की गल बणी, जद जमीन पूरी आ तां पूरे ही पैसे होणगे, अद्धे दा की मतलब। गुरप्रीत तू भी भोला ही आ, जिहड़ी जमीन मेन रोड ते हुंदी आ ना उहदा रेट वध ही हुंदा आ, ते जिहड़ी जमीन पिछे हुंदी आ ना उहदा रेट अद्धा ही हुंदा आ। अपने वल्लों तां गुरप्रीत उह गल सही कह गया, पर मेरी सोचणी इह आ वी चार पैसे जे वध मिल जाणगे फिर की हर्ज आ। ओ गल उह वी ठीक आ, पर शहर वाले पिंडां च क्यों आई जांदे ने इह समझ नहीं आउंदा। ओ भोलिया उत्थे तक देख किवें शहर पिंडां वल नूं भज्जिया आ रहा, जदों शहर इत्थे तक आ गया ना तो यह जगह सोने दे भाव विकूगी। चंगा चल फिर, किसी कोले गल ना करी। ਵਾ ਤੂਲਰ ਨੂੰ ਤਲਾ ਲਓ, ਤਲਦਾ ਨਹੀਂ ਹੈ ਇਨਵਰਟਰ ਤੇ। ਉਹ ਜੀਜਾ ਜੀ ਛੋਟਾ ਇਨਵਰਟਰ ਆ, ਇਹ ਤੇ ਸਿਰਫ ਪੱਖੇ ਚੱਲਦੇ ਆ, ਜੇ ਉਹ ਬੰਦ ਹੋ ਗਏ ਆਪਾਂ ਰਾਤ ਨੂੰ ਕਿਵੇਂ ਸੌਵਾਂਗੇ। ਤੇ ਤੂੰ ਓਏ ਕਹਿੰਦਾ ਤੀ ਬੱਤਰੇ ਦਾ ਇੰਤਜ਼ਾਮ ਕਰੂੰਦਾ, ਉਹ ਬੱਤਰਾ ਥੱਦ ਇੱਥੇ ਤਾਂ ਕੋਈ ਨੇਮ ਨਾਮ ਨਹੀਂ ਹੈਗਾ, ਤਦੋਂ ਤੂੰ ਲਿਆਏਂਦਾ ਤੇ ਤਦੋਂ ਮੈਂ ਬੁਲਾਉਂਦਾ। ਉਹ ਜੀਜਾ ਜੀ ਮੈਂ ਤਾਂ ਬੱਕਰਾ ਲੈਣ ਚੱਲਿਆ ਸੀ, ਜਦੋਂ ਮੈਂ ਬੱਕਰਾ ਲੈਣ ਗਿਆ ਨਾ ਉਹ ਬੈਠਾ ਸਾਲਾ ਗਾਰੇ 'ਚ ਸੀ, ਉਹ ਮੈਂ ਕਿਹਾ ਇੰਨਾ ਮੈਲਾ ਬੱਕਰਾ ਅਸੀਂ ਆਪਣੇ ਇੰਨੇ ਸੋਹਣੇ ਜੀਜੇ ਨੂੰ ਖਵਾਈਏ। ਨਾ ਨਾ ਜੀਜਾ ਜੀ, ਉਹ ਮੇਰਾ ਤਾਂ ਉੱਥੇ ਜਾ ਕੇ ਮਨ ਹੀ ਬਦਲ ਗਿਆ। ਉਹ ਤਲ ਦੇ ਬੱਤਰਾ ਮੈਲਾ ਥੀ, ਦਾਰੇ 'ਤੇ ਬੈਠਾ ਤੀ, ਮੁਰਦਾ ਲਿਆਂਦਾ ਤੇ ਮੁਰਦਾ ਵੀ ਦਾਰੇ 'ਤੇ ਬੈਠਾ ਤੀ। ਉਹ ਮੁਰਦਾ ਨਹੀਂ ਜੀਜਾ ਜੀ, ਮੁਰਗਾ। ਓਏ ਆਹੋ ਆਹੋ, ਉਹੀ ਤੈਨਾਂ। ਉਹ ਵੀ ਦੇਖਿਆ ਸੀ ਮੈਂ, ਉਹ ਜਦੋਂ ਮੈਂ ਮੁਰਗੇ ਨੂੰ ਦੇਖਿਆ ਉਹਦੇ ਖੰਭ ਹੀ ਨਹੀਂ, ਇੱਕ ਬਿਮਾਰੀ ਫੈਲੀ ਹੋਈ ਆ ਬਰਡ ਫਲੂ, ਮੈਨੂੰ ਉਹ ਯਾਦ ਆ ਗਈ। ਮੈਂ ਕਿਹਾ ਅਸੀਂ ਆਪਣੇ ਜੀਜੇ ਨੂੰ ਆ ਬਿਮਾਰੀ ਵਾਲਾ ਮੁਰਗਾ ਨਹੀਂ ਖਵਾਉਣਾ, ਜੇ ਸਾਡਾ ਜੀਜਾ ਬਿਮਾਰ ਹੋ ਗਿਆ ਫਿਰ ਅਸੀਂ ਕੀ ਕਰਾਂਗੇ। ਉਹ ਥਾਲਿਆ ਤੁੱਥ ਨਹੀਂ ਹੋਣਾ ਸੀ ਮੈਨੂੰ, ਮਾੜੀਆਂ ਜਾਂ ਤੱਤੀਆਂ ਲੱਦਣੀਆਂ ਸੀ ਬੱਤ, ਆ ਬਿਮਾਰੀ ਵਾਲੇ ਮੁਰਦੇ ਬਥੇਰੇ ਥੱਦੇ ਆ ਮੈਂ। ਚਲੋ ਜੀਜਾ ਜੀ, ਫਿਰ ਮੈਂ ਕੱਲ੍ਹ ਨੂੰ ਪੱਕਾ ਲੈ ਕੇ ਆਊਂਗਾ। ਅੱਛਾ ਮੈਂ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰੋਗੇ? ਉਹ ਤੇਰੀ ਦਲ ਦਾ ਤਦੇ ਮੈਂ ਦੁੱਥਾ ਪੀਤਾ, ਪੁੱਥ ਤੀ ਪੁੱਥਣਾ। ਆ ਜਿੰਨੇ ਵੀ ਤੁਸੀਂ ਲਫ਼ਜ਼ ਬੋਲਦੇ ਹੋ ਕੋਈ ਸਾਫ਼ ਨਹੀਂ ਨਿਕਲਦਾ, ਮੇਰਾ ਮਤਲਬ ਆ ਤੱਤਾ ਮੰਮਾ ਫੱਫਾ ਹੁੰਦਾ ਹੀ ਹੁੰਦਾ, ਤੁਹਾਡੀਆਂ ਟੱਟੀਆਂ ਬੜੀਆਂ ਸਾਫ਼ ਨਿਕਲਦੀਆਂ ਨੇ, ਮੇਰਾ ਮਤਲਬ ਟੱਟੀਆਂ ਲਫ਼ਜ਼ ਤੁਹਾਡੇ ਮੂੰਹੋਂ ਬੜਾ ਸਾਫ਼ ਨਿਕਲਦਾ, ਇਹ ਕਿਉਂ? ਉਹ ਮੈਂ ਥਾਂ ਦੀ ਗੱਲ ਕਰਦਾ, ਤੂੰ ਤੱਤੀਆਂ ਤੱਤੀਆਂ ਤਰੀਦਾ, ਉਹ ਪਹਿਲਾਂ ਤੁਸੀਂ ਥਵਾਓ ਤੱਤੀਆਂ ਦੀ ਗੱਲ ਫੇਰ ਤਰੀ ਦਿਓ। ਹਾਂ ਹਾਂ ਗਗਨ, ਆ ਖਾਣ ਨੂੰ ਕੁਛ ਪਿਆ? ਨਹੀਂ ਜੀ, ਸਾਰਿਆਂ ਨੇ ਰੋਟੀ ਖਾ ਲਈ, ਹੁਣ ਤਾਂ ਸੁਬਹ ਹੀ ਬਣੂਗੀ। ਚੱਲ ਠੀਕ ਆ, ਜੀਜਾ ਜੀ ਹੈ ਨਹੀਂ ਕੁਛ, ਹੁਣ ਤੁਸੀਂ ਦੱਸੋ ਕਿਵੇਂ ਕਰੀਏ। ਉਹ ਤਲ ਮੁਰਦੇ ਬੱਤਰੇ ਦੀ ਦਲ ਥੱਦ, ਤੈਨੂੰ ਦਾਲੂ ਤੇ ਹਾਤੀ ਉਹ ਤਿੱਥੇ ਆ, ਉਹ ਥੋਰੇ ਆਇਆ
ਤੁਸਤਾ ਸੇਵਾ ਤਰ ਲਓ ਦੀਦੇ ਦੀ। ਸੇਵਾ ਜੀਜਾ ਜੀ, ਹੁਣ ਪਿੰਡ 'ਚ ਤਾਂ ਠੇਕੇ ਬੰਦ ਹੋ ਗਏ ਹੋਣੇ ਆ, ਸ਼ਹਿਰ ਜਾਣਾ ਪਊਗਾ। ਤੁਸੀਂ ਐਂ ਕਰੋ, ਤੁਸੀਂ ਲੰਬੇ ਪਓ, ਮੈਂ ਤੁਹਾਡੇ ਲੱਤਾਂ ਘੁੱਟ ਦਿੰਦਾ। ਲਓ, ਨਾਲ ਤੁਹਾਡੀ ਸੇਵਾ ਹੋ ਜਾਊਗੀ। ਉਹ ਤੂੰ ਦਾ, ਮੈਂ ਨਹੀਂ ਲੱਤਾਂ ਲੁੱਤਾਂ ਧਤਾਣੀਆਂ, ਆ ਲੱਤਾਂ ਧਤਾਣ ਨਾਲ ਬੱਕਰੇ ਨਹੀਂ ਬੁਲਾਏ ਜਾਂਦੇ। ਬੱਕਰੇ ਜੀਜਾ ਜੀ ਆਪਾਂ ਕੱਲ੍ਹ ਨੂੰ ਬੁਲਾ ਲਾਂਗੇ, ਤੁਹਾਨੂੰ ਕਿਹੜਾ ਉਰੇ ਆ ਕੇ ਕਿਸੇ ਨੇ ਰੋਕ ਦੇਣਾ। ਉਹ ਤੇੜੀ ਦਲ ਧਰਤੀ, ਇੱਥੋਂ 10 ਕਿਲੋ ਧਾਰ ਆ ਮੇਰਾ, ਰੋਤਣ ਵਾਲਾ ਅੱਧ ਤੱਤ ਤੋਂ ਹੀ ਦਮਿਆ ਨਹੀਂ। ਆ ਲੈ ਚੱਕ, ਮੈਂ ਆ ਗਿਆ। ਉਹ ਕੀ ਗੱਲ, ਤੁਸੀਂ ਸਾਰੇ ਐਂ ਖੜੇ ਹੋ ਗਏ, ਮੈਨੂੰ ਦੇਖ ਕੇ ਜਿਵੇਂ ਸੱਪ ਸੌਂ ਗਿਆ ਹੁੰਦਾ ਤੁਹਾਨੂੰ। ਉਹ ਆਓ ਆਓ ਜੀਜਾ ਜੀ, ਨੰਗੇ ਆਓ, ਅਸੀਂ ਤਾਂ ਤੁਹਾਡੇ ਵੈਲਕਮ 'ਚ ਖੜੇ ਹੋਏ ਆ। ਇੱਤ ਮਿੰਤ ਥੱਪ ਨਾ, ਤੱਲਾ ਥੁੰਦਦਾ ਨਹੀਂ ਹੁੰਦਾ, ਦੰਦੀ ਵੜਦਾ ਸਿੱਧੀ, ਏਦੇ ਦੇ ਦੰਦ ਹੁੰਦੇ ਆ ਉਹਦੇ। ਮੈਂ ਪਟਵਾਰੀ ਹਾਂ, ਮੈਂ ਸੱਪਾਂ ਦੇ ਦੰਦ ਵੀ ਕੱਢ ਦਿੰਦਾ ਹੁੰਦਾ ਅਤੇ ਬੰਦਿਆਂ ਦੇ ਵੀ। ਅੱਥਾ ਪਟਵਾਰੀ ਸਾਹਿਬ, ਤੁਸੀਂ ਥੱਪ ਵੀ ਫੜਦੇ ਰਹੇ ਹੋ, ਫਿਰ ਤਾਂ ਤੁਹਾਨੂੰ ਉਹ ਥੱਪ ਫੜਨ ਵਾਲੀ ਬੀਨ ਵੀ ਵਜਾਉਣੀ ਆਉਂਦੀ ਹੋਣੀ ਆ। ਉਹ ਤੂੰ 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 ਬੀਨ ਤਾਂ ਨਹੀਂ ਵਜਾਉਣੀ ਆਉਂਦੀ, ਪਰ ਚੀਕਾਂ ਵਜਾਉਣੀਆਂ ਹੁੰਦੀਆਂ ਨੇ ਮੈਨੂੰ, ਜੇ ਕਹੇ ਉਹ ਵਜਾ ਦੇ। ਅੱਥਾ ਫਿਰ ਤਾਂ ਤੈਨੂੰ ਤੀਤ ਮਾਰਨੀ ਵੀ ਆਉਂਦੀ ਹੋਣੀ ਆ, ਉਹ ਵੀ ਉੱਚੀ ਉੱਚੀ। ਬਤਾਓ ਮੁਝੇ, ਬਤਾਓ ਮੁਝੇ, ਮੇਰੇ ਥਾਂ 'ਤੇ ਧੱਤਾ ਹੋ ਗਿਆ। ਥਾਲਾ ਅੱਧੇ ਤਾਂ ਐਂ ਆਉਂਦਾ ਜਿਵੇਂ ਮੇਰੇ ਧਿੱਦ 'ਤੇ ਤੜਨਾ ਹੁੰਦਾ, ਇੱਕ ਵਾਰੀ ਐਂ ਮਾਰਿਆ ਨਾ ਤੰਦ ਤਦਾ 'ਤੇ ਬੱਧੇ ਦਾ। ਪੁੱਤ ਤੁਸੀਂ ਗੇਟ 'ਤੇ ਖੜੇ ਕੀ ਗੱਲਾਂ ਕਰੀ ਜਾਂਦੇ ਆ, ਅੰਦਰ ਆਓ, ਆਪਾਂ ਅੰਦਰ ਬੈਠ ਕੇ ਗੱਲਾਂ ਕਰਦੇ ਹਾਂ। ਬੇਬੇ ਜੀ, ਇਹ ਗੱਲਾਂ ਨਹੀਂ ਹੋ ਰਹੀਆਂ, ਇਹ ਪਟਵਾਰੀ ਸਾਹਿਬ ਦੀ ਬੇਇੱਜ਼ਤੀ ਹੋ ਰਹੀ ਆ। ਤੁਹਾਨੂੰ ਕਿਸੇ ਨੂੰ ਦੀਂਦਾ ਕਿਉਂ ਨਹੀਂ, ਬੋਲਦੇ ਕਿਉਂ ਨਹੀਂ? ਉਹ ਤੀ ਤੂੰ ਲੋਲਾ ਪਾਇਆ, ਬੇਇੱਜ਼ਤੀ ਤਾਤੀ, ਬੇਇੱਜ਼ਤੀ ਤਾਤੀ, ਤੇਰੀ ਬੇਇੱਜ਼ਤੀ ਉਹਦੀ ਤੇਰੀ, ਤੂੰ ਆ ਤੇ ਥੱਪਾਂ 'ਤੇ ਬੜਿਆ, ਮੈਂ ਤਾਂ ਤੈਨੂੰ ਉਹਦਾ ਦਬਾਅ ਦਿੱਤਾ। ਥੱਪ ਨਹੀਂ ਸੱਪ ਹੁੰਦਾ, ਸਾਲਾ ਥੱਤਾ ਕਿਸੇ ਥਾਂ ਦਾ। ਓਏ ਦਾਲ ਤੱਡੀ ਮੈਨੂੰ ਥਾਲੇ ਦੀ, ਜੇ ਮੈਂ ਦਾਲਾਂ ਤੱਦਣ 'ਤੇ ਆ ਦਿਆ ਨਾ, ਤੇਰੇ ਤੋਂ ਦੰਦੀਆਂ ਦੰਦੀਆਂ ਆਉਂਦੀਆਂ ਨੇ, ਥੁਣੀਆਂ ਨਹੀਂ ਜਾਣੀਆਂ ਤੇਰੇ ਤੋਂ, ਨਾਲੇ ਤੱਦੂ ਦਾ ਇੱਤ ਥੁੰਨ ਗਿਆ ਦੋ ਦੋ ਤੈਨੂੰ, ਫਿਰ ਗਾਲ ਕੱਢੇਗਾ ਤੂੰ, ਕੱਢ ਤੂੰ ਗਾਲ ਹੀ ਕੱਢ ਲਾ, ਤੂੰ ਕੱਢ ਗਾਲ। ਤੁਸੀਂ ਵੀ ਸੋਚਦੇ ਹੋਵੋਗੇ ਕਿ ਸਾਡੂਆਂ ਦੀ ਪਹਿਲੀ ਮੁਲਾਕਾਤ ਦੇ ਵਿੱਚ ਹੀ ਐਡਾ ਵੱਡਾ ਹੰਗਾਮਾ ਕਿਵੇਂ ਹੋ ਗਿਆ। ਦੋਨਾਂ ਦੀ ਆਪਸ 'ਚ ਬਹੁਤ ਬਣਦੀ ਸੀ, ਪਰ ਅਚਾਨਕ ਇਹੋ ਜਿਹਾ ਕੁਛ ਹੋ ਗਿਆ ਕਿ ਦੋਨੇ ਇੱਕ ਦੂਜੇ ਨੂੰ ਹੁਣ ਦੇਖ ਕੇ ਰਾਜੀ ਨਹੀਂ। ਬਸ ਟਾਕੂ ਟੂਕੂ ਲਿਆਓ, ਟੱਟੀਏ ਫਿਰ। ਪਹਿਲਾਂ ਹੀ ਮੁਸ਼ਕ ਵਾਲੀ ਗੱਲ ਕਰੂ, ਹਲੇ ਖਾਧਾ ਹੈ ਨੀ, ਕੱਢਣ ਦੀਆਂ ਗੱਲਾਂ ਪਹਿਲਾਂ ਕਰਦਾ। ਉਹ ਮੈਂ ਤੱਤੀ ਥੋੜੇ ਕਿਹਾ, ਮੈਂ ਕਿਹਾ ਤੱਤੀਏ। ਉਹ ਯਾਰ ਤੂੰ ਬੋਲਿਆ ਨਾ ਕਰ, ਤੂੰ ਇਸ਼ਾਰੇ ਨਾਲ ਹੀ ਦੱਸ ਦਿਆ ਕਰ, ਅਸੀਂ ਆਪੇ ਸਮਝਿਆ ਕਰਾਂਗੇ। ਨਾਲੇ ਆਹ ਕੀ, ਹੁਣ ਤਾਂ ਕੇਕ ਦਾ ਜ਼ਮਾਨਾ ਆ ਗਿਆ, ਹਲੇ ਵੀ ਤੂੰ ਪੇਸਟੀਆਂ ਚੱਕੀ ਫਿਰਦਾ। ਉਹ ਥੱਦ ਯਾਰ, ਮੈਂ ਤਿੱਥੇ ਤੱਤੀਆਂ, ਟੇਬਲ 'ਤੇ ਤਾਂ ਪਈਆਂ। ਉਹ ਸਾਡੂ ਸਾਹਿਬ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਆ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਨਾ, ਤੱਤੀਆਂ ਬੱਤੀਆਂ ਕੱਤੀਆਂ ਚੱਤੀਆਂ, ਇਹਨਾਂ ਦਾ ਸਾਰਿਆਂ ਦਾ ਮਤਲਬ ਇੱਕ ਹੀ ਨਿਕਲਦਾ, ਟੱਟੀਆਂ। ਤੁਸੀਂ ਨਾ ਟੈਂਕੇ ਨਾਲ ਜੁੜੀ ਗੱਲ ਕਦੇ ਕਰਿਆ ਹੀ ਨਾ ਕਰੋ। ਉਹ ਤਲੋ ਠੀਕ ਆ ਯਾਰ, ਚਲ ਥੱਦੋ ਇਹਨੂੰ, ਆਪਾਂ ਤੱਤੀਏ। ਇਹ ਨਾ ਬੰਦਾ ਬਣਿਆ ਕਦੇ, ਚਲੋ ਫਿਰ ਤੱਤੀਏ। ਉਹ ਇਹਨੂੰ ਹੁਣ ਮੈਂ ਹੱਥ ਨਾਲ ਤੱਤਾ, ਤਾਤੂ ਤਾਂ ਲਿਆਓ। ਉਹ ਸਾਧੂਆ, ਇਹਨੂੰ ਤੱਤਣ ਦੀ ਲੋੜ ਨਹੀਂ, ਇਹ ਪਹਿਲਾਂ ਹੀ ਤੱਤੀਆਂ ਹੋਈਆਂ ਨੇ, ਪੇਸਟੀਆਂ ਨੇ ਇਹ। ਮੇਰੀ ਨਾ ਰੀਥ ਨਾਲ ਆ, ਮੇਰਾ ਬਰਥਡੇ ਆ, ਤੂੰ ਤਾਂ ਥਵਾਣਾ ਵੀ ਨਹੀਂ ਮੈਂ। ਓਹੋ ਜੀਜਾ ਜੀ, ਕਿਉਂ ਗੁੱਸਾ ਕਰਦੇ ਹੋ, ਉਹ ਇਹ ਤਾਂ ਮਜ਼ਾਕ ਕਰਦੇ ਨੇ, ਪਤਾ ਤਾਂ ਹੈ ਤੁਹਾਨੂੰ। ਅੱਛਾ, ਆ ਪੇਸਟੀਆਂ ਤੋਂ ਇਲਾਵਾ ਹੋਰ ਕੀ ਖਵਾਉਂਗੇ? ਉਹ ਦੋ ਤੂੰ ਤਹੇ ਦੀ, ਉਹ ਥਵਾ ਦੂੰ, ਪਹਿਲਾਂ ਤੂੰ ਇਹ ਦੱਸ ਮੈਨੂੰ ਗਿਫਟ ਕੀ ਦੇਣਾ, ਉਹ ਬਰਥਡੇ ਆ ਮੇਰਾ। ਗਿਫਟ? ਗਿਫਟ ਤਾਂ ਜੀਜਾ ਜੀ ਮੈਂ ਹਲੇ ਲਿਆ ਨਹੀਂ, ਤੁਸੀਂ ਐਂ ਕਰੋ ਆਪਦੇ ਆਪ ਹੀ ਦੱਸ ਦਿਓ ਕੀ ਚਾਹੀਦਾ, ਉਹੀ ਕੁਛ ਲਿਆ ਦਾਂਗੇ ਅਸੀਂ। ਉਹ ਤਲ ਤੂੰ ਵੀ ਕੀ ਦਾਦ ਰੱਖੇਂਗੀ ਆ ਥੱਦ ਗਿਫਟ ਦੁਫਤ ਨੂੰ, ਤੂੰ ਨਾ ਕਿਸ਼ੀ ਕਰ। ਹਾਏ ਰੱਬਾ, ਜੀਜਾ ਜੀ ਆ ਕੀ ਕਰੀ ਜਾਂਦੇ ਹੋ? ਉਹ ਮੈਂ ਤੀ ਦਲਤ ਤਿਹਾ, ਇੱਤ ਤਾਂ ਤੇਰੇ ਪੈਸੇ ਬਿਤਾ ਰਿਹਾ, ਤੈਨੂੰ ਇੰਨਾ ਹੀ ਤਿਆ, ਕਿੱਥ ਕਰਦੇ,
तेरे बर्थडे की ऐसी थी तैसी तेरी हिम्मत किवें हुई मेरी घर वाली नूं आ गल कहण दी ओह हथ पले तल पतवा लिया की गलत पैता इनू मैनू पुछदा की कहा सी आ किसी की करता सी करावा तेरी किसी और थालिया मैं तो थप्पड़ ना थाली मेरा दिमाग धुम जाना तुत तुत मारू फिर मारेगा तू मार मैनू मार तू ओ ना जीजा जी क्यों लड़ी जाने हो आपां बह के गल करदे आ ओ चंगा भरा तू तेरे सामने तेरी भैन नूं की कही जांदा वा मैं तां इहनूं मूंह नाल आवां तू बैठण दी गल करदा नाल तू इत्थे खड़ी की करदी आ इधर आ किवें ओहदे नाल जुड़ के खड़ी आ अगे तो जेदे नाल कदे गल कीती ना जां खड़ी दिखगी तेरी खैर नहीं जीजा जी तुसीं ऐ पारा ना चढ़ाओ तुसीं इहनां दी गल दा गलत मतलब कढ गए दरअसल इन्हां ने किस करन नूं नहीं इन्हां ने विश करन नूं कहा सी ओ तुसीं तां इह तोतले दा चंगा फायदा चकदे हो दो दो मतलब कढदा हरेक गल दे जे चल गया तां तीर नहीं तां तुक्का ओ मेरी धर वाली नूं ना तुत बोलण दी लोड़ नहीं मैनूं बोलिया मैं दरदिया इहनूं दोलिया ना मैं दरना नहीं ना जर मैं तां बोलूंगा पटवारी हाँ लोग मेरी इज्जत करदे आ ते तू मेरी इज्जत नूं हत्थ पाउण नूं फिरदा ओ पटवारी होएंदा अपने धरे होएंदा इत्थे आपां दोनां दी इज्जत बराबर आ थादू आ इक दूजे दे ओए कोई साडू सुडू नहीं मेरा कोई रिश्ता नहीं अपना मत्थे ना लगी मेरे सिर पाड़ के धर दूं ओ तू ला हत्थ तेरी भाल ला तू तेनू मैं दद्दा फिर भाल ला तेरा जई ना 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 छड़ दो आ जो इधर आ थददार तू मैं देखा इनू थमदा ती अपने आप नूं ओ जीजा जी गुस्सा ना करो तुसी आराम ना बैठो तुसी ना दुत्था ते उन तरह मैं देखदा इनू बुद्धे पतवारी नूं तू तल मन पे थमान तत्तन अप तलिए ना ना पुत मैं तेनू गुस्से होके नहीं जान देना नाले अपने घर दा की ए भी तां तेरा ही घर है तू थोड़ा जिहा शांत रह अच्छा ए मेरा घर आ ना पर मेरे एथ घर ते मेरी बेइज्जती होई आ जिहड़ा मेरा ओह वाला घर आ उत्थे मेरी तो ही बेइज्जती नहीं करदा मनप्रीत तू दे मेरे नाल तलना तां दत्त नहीं तेनू मैं तत्ते लदावा हुण तां मैं उही नहीं जांदी मेरे सिर दे साईयां जद तक मैं थोड़ी बेइज्जती दा बदला नहीं ले लैंदी अपनी चाहे लख लड़ाई आ थोनू कोई दूजा कुछ किवें कह जावे ना तिवें तह दू दा ती मतलब आ दबान नाल तहते दिया इहदे नाल ना जदों बोलदा पिया थी उदों तां तू तुप तरते थड़ी थी हुण तेरे थिर दा थाई हो दिया मैं उदों उहनू बोलदी तुत उदों तेरे थिर दे थाई दी अदला बेइज्जती करदा पिया थी ते तू तू बैठी थवाद लैंदी थी तू तल तलिए आपां नहीं इत्थे रुतना ओ जे आपां ऐ तत्ते होके जावांगे अगला तां होर चौड़ा हो जू उन्हां ने कहना दो गल्लां कहियां टिंड फोड़ी चक्की ते तुरदे लगे ओ अगला तां इह कहू आपां डर गए डरदिया ओ भी मैं ओ डरदा दुरदा तिते तो नहीं मैं डरना तां उहनूं मेरे तों ताहीदा इत तो दत्त लो धारा मेरा उत्ते बह दिया ना ओदे पिद तदू ओदी तला दिंदू दिया ओ यही तां मैं कहनी आ जे अगले दी पिद कढ़नी आ ना तां आपां नूं इत्थे रह के दिखाउणा पैणा तुसीं इस घर दे वड्डे जवाई हो थोड़ा रोब आ तुसीं कहिड़ी कोई गलती कीती आ ना पहला कीती सी ना हुण कीती आ नाले प्रौणा जी भजदा तां ओह हुंदा जिहड़ा कच्चा होया होवे जिहदी गलती होवे ਉਹ ਤੁਹਾਡੀ ਤਾਂ ਕੋਈ ਗਲਤੀ ਹੋਈ ਨਹੀਂ ਜਿਵੇਂ ਤੁਹਾਨੂੰ ਮਨਪ੍ਰੀਤ ਨੇ ਕਿਹਾ ਨਾ ਮੈਨੂੰ ਲੱਗਦਾ ਤੁਸੀਂ ਉਹਦੀ ਗੱਲ ਸਮਝ ਗਏ ਹੋਵੋਗੇ ਤੁਸੀਂ ਤਾਂ ਸਮਝਦਾਰ ਹੈ ਬਹੁਤ ਹੋ ਹੋਰ ਕੇ ਜੀ ਭੱਜਣਾ ਤਾਂ ਬੁਜ਼ਦਿਲਾਂ ਦੀ ਨਿਸ਼ਾਨੀ ਹੁੰਦੀ ਆ ਪਹਿਲਾਂ ਤਾਂ ਤੁਹਾਨੂੰ ਮੈਂ ਹੀ ਕਹਿੰਦੀ ਸੀ ਵੀ ਤੁਸੀਂ ਇੱਥੋਂ ਜਾਓ ਅਤੇ ਹੁਣ ਮੈਂ ਹੀ ਕਹਿ ਰਹੀ ਹਾਂ ਤੁਸੀਂ ਇੱਥੇ ਰਹੋ ਜੇ ਕਿਰਨ ਆਪਣੇ ਘਰ ਵਾਲੇ ਬਾਰੇ ਕੁਛ ਕਹਾ ਨਹੀਂ ਨਾ ਸਕਦੀ ਅਤੇ ਜੀਜਾ ਕਿਰਨ ਬਾਰੇ ਕੁਛ ਨਹੀਂ ਸੁਣ ਸਕਦਾ ਤਾਂ ਮੈਂ ਵੀ ਆਪਣੇ ਘਰ ਵਾਲੇ ਬਾਰੇ ਕੁਛ ਸੁਣ ਨਹੀਂ ਸਕਦੀ ਉਹ ਮੇਰੀ ਵੀ ਕੋਈ ਇੱਜ਼ਤ ਆ ਮੈਂ ਕਿਹੜਾ ਕਿਸੇ ਦਾ ਕੁਛ ਦੇਣਾ ਠੀਕ ਆ ਫਿਰ ਤਾਂ ਮੈਂ ਇੱਥੇ ਹੀ ਲਹੂੰ ਅਤੇ ਮੰਮੀ ਤੁਸੀਂ ਇਹ ਧਰ ਦੇ ਬੱਦੇ ਹੋ ਤੁਸੀਂ ਉਹਨੂੰ ਦਾਤੇ ਥਮਦਾਓ ਅਤੇ ਇੱਥੋਂ ਤਲਿਆ ਦਵੇ ਨਹੀਂ ਤਾਂ ਦਿਲ ਉਹ ਪਿੱਦੇ ਦੇ ਥਲੀਲ ਤਾਂ ਦੋ ਥੋ ਥੇ ਹੱਦੀਆਂ ਤੱਤੀ ਫਿਰਦਾ ਨਾ ਤਾਂ ਉੱਥੋਂ ਬਾਲਾਂ ਬਣਾ ਦੂੰ ਹਲੇਤ ਹੱਦੀ ਵਿੱਤੋਂ ਤਲ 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 ਤੱਤੇ ਧੋ ਦੂੰ ਉਹਦੀ ਪੁੱਤ ਮੈਂ ਤਾਂ ਤੁਹਾਡੀ ਦੋਨਾਂ ਦੀ ਸਾਂਝੀ ਸੱਸ ਹਾਂ ਜਿਹੀ ਜੀ ਉਹਦੀਆਂ ਉਹੀ ਜੀ ਤੇਰੀਆਂ ਮੈਂ ਉਹਨੂੰ ਜਾਣ ਨੂੰ ਦੱਸ ਕਿਵੇਂ ਕਹਿ ਦੂੰਗੀ ਇੱਤ ਦਲ ਦਾਦ ਰੱਥਿਓ ਮੈਂ ਬੱਦਾ ਦਵਾਈ ਹਾਂ ਮੇਰੀ ਥੱਥ ਤੁਸੀਂ ਪਹਿਲਾਂ ਹੋ ਉਹਦੀ ਬਾਤ ਦੇ ਤੁਸੀਂ ਨਹੀਂ ਨਾ ਤਹਿ ਥੱਦੇ ਮੈਂ ਦਾਤੇ ਤਹਿ ਦਿੰਦਾ ਨਹੀਂ ਨਹੀਂ ਪੁੱਤ ਆਪਾਂ ਨੇ ਗੱਲ ਵਧਾਉਣੀ ਨਹੀਂ ਜਿਹੋ ਜਿਹਾ ਤੂੰ ਕਰਦਾ ਜਵਾਈ ਆ ਉਹੋ ਜਿਹਾ ਉਹ ਆ
ਨਾ ਉਹ ਮੇਲੇ ਵੱਲ ਦਾ ਤਿੱਥੋਂ ਹੋ ਦਿਆ ਉਹ ਦਿੱਥਾ ਦਿਆ ਥੁੱਤੜਾ ਦਿਆ ਮੈਂ ਦਿੱਥੋ ਤੇ ਨਾ ਥੱਤਾ ਤੱਤਾ ਵਾਂ ਦੇ ਤੁਸੀਂ ਨਹੀਂ ਤਹਿ ਥੱਦੇ ਥਾਲਾ ਥਾਲ ਤੁਸੀਂ ਤਾਂ ਹੋ ਨੂੰ ਦਾਨ ਨੂੰ ਪ੍ਰਾਹੁਣਾ ਜੀ ਇਹ ਕਿਵੇਂ ਕਹਿ ਸਕਦੇ ਨੇ ਨਾਲੇ ਮੈਂ ਵੀ ਨਹੀਂ ਕਹਿ ਸਕਦੀ ਮੇਰੇ ਲਈ ਤਾਂ ਮੇਰੀਆਂ ਦੋਨੇ ਨਣ ਦਾ ਬਰਾਬਰ ਨੇ ਇਹ ਗੱਲ ਹੋਰ ਆ ਵੀ ਮੈਂ ਮਨਪ੍ਰੀਤ ਦਾ ਵੱਧ ਕਰਦੀ ਹਾਂ ਪਰ ਮੈਂ ਉਹਨਾਂ ਨੂੰ ਕਹਿ ਨਹੀਂ ਨਾ ਸਕਦੀ ਫਿਰ ਤਾਂ ਅਸੀਂ ਹੀ ਮਾੜੇ ਪੈ ਜਾਵਾਂਗੇ ਤੀ ਤਲਾ ਮੈਂ ਥੋਦਾ ਨਾ ਤੁਸੀਂ ਬੁਲਾ ਬਾਨਣਾ ਚਾਹੁੰਦੇ ਹੋ ਨਾ ਤੁਸੀਂ ਬੁਲਾ ਬਾਨਣਾ ਚਾਹੁੰਦੇ ਹੋ ਮੰਮੀ ਨਾ ਤੁਸੀਂ ਬੁਲਾ ਬਾਨਣਾ ਨਾ ਥਾਲੇ ਬੁਲੇ ਮੈਂ ਹੀ ਬਣਾ ਥਾਲੀਆਂ ਬੇਤੀਆਂ ਮੈਂ ਹੀ ਤਲਾਵਾਂ ਉਹ ਦਿੱਥੂ ਦੇ ਆ ਤੇ ਮੈਨੂੰ ਬੋਲੀ ਦਿੰਦਾ ਤੁਸੀਂ ਥਾਲੇ ਤਦੋਂ ਥੰਮ ਦਿੰਦੇ ਜਦੋਂ ਤੁਹਾਡੇ ਘਰ ਦੇ ਬੱਤੇ ਵੀ ਆ ਤੇ ਮੇਰੀ ਬੇਤੀ ਤਣ ਲੱਗਦੇ ਉਦੋਂ ਥੰਮ ਦਿੰਦੇ ਤੇ ਬੱਦੇ ਦਵਾਈ ਇੱਦਾਂ ਤੇ ਇੱਦਾਂ ਦਿੰਦੀ ਆ ਉਹ ਇੱਦਾਂ ਦੀ ਗੱਲ ਨਾ ਕਰੋ ਜੀਜਾ ਜੀ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ ਨਾਲੇ ਤੁਹਾਨੂੰ ਅਲੱਗ ਕਮਰੇ 'ਚ ਲੈ ਕੇ ਆਏ ਹਾਂ ਅਸੀਂ ਤਾਂ ਤੁਹਾਡੇ ਨਾਲ ਹੀ ਖੜ੍ਹੇ ਹਾਂ ਉਹ ਬੱਦਿਆ ਥਾਲਿਆ ਮੇਲ ਨਾਲ ਇੱਥੇ ਤੂੰ ਤਾਂ ਥਲਾਂ ਤਾਂ ਜੋ ਮੈਂ ਤੁਹਾਡੇ ਘਰ ਦਾ ਪੱਥਾ ਨਾ ਬਿਠਾ ਦਾਂ ਪਰ ਤੁਸੀਂ ਦੋਹੇ ਦਾਣੇ ਥਮਦਾ ਲਓ ਤਾਂ ਹੀ ਮੈਂ ਇੱਥੇ ਹਲੇ ਤੱਤ ਥਲਾਂ ਨਹੀਂ ਹੁਣ ਨੂੰ ਮੈਂ ਤੱਦਾ ਇੱਥੋਂ ਤਿੱਤਲ ਹੋ ਜਾਣਾ ਸੀ ਅਤੇ ਤੂੰ ਮਨਪ੍ਰੀਤ ਮੇਲੀ ਦਲ ਥੁਣ ਲਾ ਤੰਦੀ ਤਰ੍ਹਾਂ ਤੰਨ ਥੋਲ 'ਤੇ ਤੂੰ ਉਦੋਂ ਥਲੇ ਦਿੱਥੇ ਦੇ ਤੋਂ ਦੂਰ ਲੈਣਾ ਹੋਰ ਲੱਗ ਦੇ ਉਹਨਾਂ ਹੀ ਤੰਨ ਦੀਦਾ ਦੀ ਤੰਨ ਉਹ ਮੈਂ ਕਮਲੀ ਥੋੜਾ ਨਾ ਜੀ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਜਿਹੜਾ ਮੈਂ ਉਹਨਾਂ ਹੀ ਕਰੂੰਗੀ ਉਹ ਉਹਨੂੰ ਬੁਲਾਉਣਾ ਤਾਂ ਦੂਰ ਮੈਂ ਤਾਂ ਉਹਦੇ ਵੱਲ ਝਾਕਾਂ ਵੀ ਨਾ ਬਸ ਠੀਕ ਆ ਫਿਰ ਦੁਬਾਨ 'ਤੇ ਨਹੀਂ ਹੁਣ ਤੂੰ ਧਾਤੀ ਨਾ ਉਹਦੇ ਵੱਲ ਇਹਨੂੰ ਤਾਂ ਮੈਂ ਦੱਸਦਾ ਲੈ ਥਾਲਿਆ ਹੁਣ ਆਪਣੇ ਥਾਦੂ ਦੇ ਬਲਾਬਰ ਛੱਡੋ ਯਾਰ ਮੈਨੂੰ ਇੱਕ ਵਾਰ ਉਹਦੇ ਨਾਲ ਅਮੋ ਸਾਹਮਣੇ ਮੈਨੂੰ ਕਰ ਹੀ ਲੈਣ ਦਿਓ ਉਹਨੂੰ ਵੀ ਪਤਾ ਲੱਗੇ ਪਟਵਾਰੀ ਨਾਲ ਪੰਗਾ ਲੈਣ ਦਾ ਕੀ ਨਤੀਜਾ ਹੁੰਦਾ ਉਹ ਜੀਜਾ ਜੀ ਸ਼ਾਂਤ ਰਹੋ ਕਿਉਂ ਉੱਚੀ ਉੱਚੀ ਬੋਲੀ ਜਾਂਦੇ ਹੋ ਉਹ ਰਹਿਣਾ ਉਹਨਾਂ ਨੇ ਵੀ ਇੱਥੇ ਹੀ ਆ ਰਹਿਣਾ ਤੁਸੀਂ ਵੀ ਇੱਥੇ ਹੀ ਆ ਇੱਕੋ ਘਰ 'ਚ ਰਹਿ ਕੇ ਕਿਉਂ ਕਲੇਸ਼ ਕਰਨਾ ਹੋਰ ਕੀ ਵੀਰ ਜੀ ਇੱਕ ਚੁੱਪ ਸੌ ਸੁੱਖ ਹੁੰਦਾ ਤੁਸੀਂ ਤਾਂ ਪੜ੍ਹੇ ਲਿਖੇ ਹੋ ਹਾਂ ਮੈਂ ਪੜ੍ਹਿਆ ਲਿਖਿਆ ਪਟਵਾਰੀ ਹਾਂ ਮੈਂ ਉਹਦੀ ਗੱਲ ਕਿਉਂ ਸੁਣਾਂ ਨਾਲੇ ਮੇਰਾ ਕਸੂਰ ਦੱਸ ਗਈ ਆ ਯਾਰ ਮੈਂ ਨਹੀਂ ਕਿਸੇ ਦੀ ਆਕੜ ਸਹਿਦਾ ਇੱਕ ਵਾਰ ਨਾ ਥੱਥੇ ਜੀ ਨੂੰ ਧੌਣ ਥੱਲੇ ਲੈ ਲੈਂਦੇ ਇਹੋ ਜਿਹੀ ਦੰਦੀ ਵੱਢੂਗਾ ਨਾ ਯਾਦ ਰੱਖੂ ਉਹ ਬਸ ਕਰੋ ਆਪਦੀ ਗੁੰਡਾਗਰਦੀ ਨਾ ਇੱਥੇ ਬੰਦ ਕਰ ਲਓ ਮੇਰੇ ਪੇਕੇ ਨੇ ਇੱਥੇ ਨਾ ਬੜਾ ਆਪਦਾ ਗੁੱਸਾ ਜਿਹਾ ਨਾ ਦਿਖਾਓ ਨਾਲੇ ਜੇਕਰ ਚੰਨ ਜੀਜਾ ਜੀ ਨੂੰ ਬਰਦਾਸ਼ਤ ਨਹੀਂ ਨਾ ਕਰ ਸਕਦੇ ਤਾਂ ਚਲੋ ਚੱਲੀਏ ਆਪਾਂ ਉੱਥੇ ਠੀਕ ਹੋ ਤੁਸੀਂ ਨਾ ਮੈਂ ਕਿਉਂ ਜਾਵਾਂ ਮੈਂ ਉਹਦਾ ਦੇਣਾ ਕੁਛ ਜਿਹੜੀ ਉਹਨੇ ਗਲਤੀ ਕੀਤੀ ਹੈ ਨਾ ਉਹਦਾ ਜਵਾਬ ਮੈਂ ਉਹਨੂੰ ਜ਼ਰੂਰ ਦੇਣਾ ਜਿਹੜਾ ਤੁਸੀਂ ਸਾਰਾ ਟੱਬਰ ਦੇਣ ਨਹੀਂ ਦਿੰਦੇ ਉਹ ਜੀਜਾ ਜੀ ਤੁਸੀਂ ਪਟਵਾਰੀ ਹੋ ਤੁਹਾਡਾ ਇੰਨਾ ਨਾਮ ਆ ਇੰਨਾ ਰੁਤਬਾ ਉਹ ਤੁਸੀਂ ਲੜਦੇ ਦੱਸੋ ਚੰਗੇ ਲੱਗਦੇ ਹੋ ਉਹ ਤੁਹਾਡਾ ਰੋਹ ਪਤਾ ਕਿੰਨਾ ਉਹ ਅਸੀਂ ਤਾਂ ਸਾਰੇ ਜਣੇ ਤੁਹਾਡੀ ਇੰਨੀ ਇੱਜ਼ਤ ਕਰਦੇ ਹਾਂ ਅਤੇ ਤੁਸੀਂ ਲੜੀ ਜਾਂਦੇ ਹੋ ਹੋਰ ਕੀ ਜੀ ਜੇ ਤੁਸੀਂ ਆ ਲੜਾਈ ਝਗੜੇ 'ਚ ਪੈ ਗਏ ਤਾਂ ਲੋਕ ਕੀ ਕਹਿਣਗੇ ਵੀ ਇੱਕ ਪੜ੍ਹਿਆ ਲਿਖਿਆ ਅਤੇ ਸੁਲਝਿਆ ਪਟਵਾਰੀ ਆਹ ਕੁਛ ਕਰਦਾ ਜੀਜਾ ਜੀ ਤੁਸੀਂ ਤਾਂ ਸਗੋਂ ਐਂ ਦਿਖਾਓ ਕਿ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਜਦੋਂ ਤੁਸੀਂ ਆਹ ਚੀਜ਼ ਸ਼ੁਰੂ ਕਰਤੀ ਨਾ ਤਾਂ ਤੁਸੀਂ ਮੈਥੋਂ ਲਿਖ ਕੇ ਲੈ ਲਓ ਵੱਡੇ ਜੀਜਾ ਜੀ ਭਾਵੇਂ ਤੁਹਾਡੇ ਸਾਹਮਣੇ ਹੋਣ ਭਾਵੇਂ ਤੁਹਾਨੂੰ ਕੁਛ ਕਹਿ ਵੀ ਜਾਣ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਣਾ ਯਾਰ ਮੈਂ ਕੋਸ਼ਿਸ਼ ਤਾਂ ਬਹੁਤ ਕਰਦਾ ਜਦੋਂ ਉਹਨੂੰ ਦੇਖਦਾ ਉਹਦਾ ਗੰਦਾ ਜਿਹਾ ਕਿੱਤਾ ਮਜ਼ਾਕ ਮੇਰੇ ਸਾਹਮਣੇ ਆ ਜਾਂਦਾ ਫਿਰ ਮੇਰਾ ਖੂਨ ਖੋਲਣ ਲੱਗ ਜਾਂਦਾ ਫਿਰ ਤਾਂ ਜੀ ਕਰਦਾ ਥੱਥੇ ਦੀ ਨਾ ਜੀ ਵੀ ਵੜਦਾ ਨਾ ਨਾ ਜੀਜਾ ਜੀ ਐਂ ਤਾਂ ਤੁਸੀਂ ਸੋਚੋ ਹੀ ਨਾ ਉਹ ਵੀ ਸਾਡਾ ਜੀਜਾ ਅਸੀਂ ਭੈਣ ਵਿਆਹੀ ਆ ਉਹਦੇ ਨਾਲ ਉਹੀ ਤਾਂ ਮੈਂ ਕਹਿੰਦਾ ਤੇਰੀ ਭੈਣ ਨੂੰ ਵੀ ਸੁੱਖ ਹੋਜੂ ਸਾਲੇ ਥੱਥੇ ਤੋਂ ਕੁਛ ਬੋਲਿਆ ਤਾਂ ਜਾਂਦਾ ਨਹੀਂ ਸੀ ਜਦੋਂ ਜੀ ਵੱਡੀ ਗਈ ਨਾ ਬੋਲਣ ਤੋਂ ਵੀ ਜਾਊ ਜੀਜਾ ਜੀ ਦੇਖੋ ਤੁਸੀਂ ਫੇਰ ਗੁੱਸਾ ਕਰਦੇ ਪਏ ਹੋ ਮੈਂ ਤੁਹਾਨੂੰ ਨਾਲੇ ਪਹਿਲਾਂ ਸਮਝਾ ਕੇ ਹਟਿਆ ਕਿ ਗੁੱਸਾ ਨਾ ਕਰੋ ਸਿਹਤ ਲਈ ਮਾੜਾ ਹੁੰਦਾ ਨਾਲੇ ਤੁਹਾਨੂੰ ਵੀ ਪਤਾ ਤੁਸੀਂ ਆਹ ਕੁਛ ਸੋਚ ਹੀ ਸਕਦੇ ਹੋ ਕਰ ਤਾਂ ਸਕਦੇ ਨਹੀਂ ਬਸ ਸੋਚ ਕੇ ਆਪਣਾ ਮਨ ਜਾ ਹੋਲਾ ਕਰ ਲੈਂਦੇ ਹੋ ਨਾਲੇ ਜੀਜਾ ਜੀ ਹੁਣ ਬਹੁਤ ਮਿਹਨਤਾਂ ਕਰਤੀਆਂ ਸੀ ਹੁਣ ਸਾਡਾ ਦਿਮਾਗ ਨਾ ਗਰਮ ਕਰ ਦਿਓ ਕੀ ਕਿਹਾ ਨਹੀਂ ਨਹੀਂ ਕੁਛ ਨਹੀਂ ਕਿਹਾ ਇਹਨਾਂ ਨੇ ਇਹਨਾਂ ਦਾ ਮਤਲਬ ਇਹ ਆ ਵੀ ਆਪਾਂ ਲੜਨਾ ਨਹੀਂ ਤੁਸੀਂ ਆਰਾਮ ਕਰੋ ਚਲੋ ਅਮਰ ਆਪਾਂ ਚੱਲੀਏ ਕੀ ਕਿਹਾ ਸਾਲਿਆ ਮੈਂ ਸਾਰਾ ਕੁਛ ਸਮਝਦਾ ਆਹ ਦੇਖ ਲਾ ਕਿੰਨੀ ਕੀ ਇੱਜ਼ਤ ਮੇਰੀ ਕਰਦੇ ਆ ਉਹ ਢਿੱਡਲ ਜਿਹਾ ਤਾਂ ਬੋਲਦਾ ਸੀ ਆ ਛੁੰਛਣਾ ਵੀ ਬੋਲਣ ਲੱਗ ਗਿਆ ਨਾ ਕੀ ਢਿੱਡਲ ਤੇ ਛੁੰਛਣਾ ਲਾਈ ਆ ਨਾ ਜੇ ਤੁਹਾਡੇ ਸਰੀਰ ਨੂੰ ਦੇਖ ਕੇ ਕੋਈ ਤੁਹਾਨੂੰ ਗਿੰਡੂ ਗਿੰਡੂ ਕਹੇ ਜਰ ਲਓਗੇ ਉਹ ਕਹਿਣਾ ਸੌਖਾ ਹੁੰਦਾ ਕਹਾਉਣਾ ਬਹੁਤ ਔਖਾ ਤੂੰ ਚੁੱਪ ਕਰ ਬੜੀ ਇਹਨਾਂ ਦੀ ਸਾਈਡ ਲੈਂਦੀ ਫਿਰਦੀ ਆ ਨਾ ਲਮਾ ਨਾ ਸਾਈਡ ਮੇਰੇ ਪੇਕੇ ਆ
ਸਾਰਿਆਂ ਨਾਲ ਗੱਲਬਾਤ ਤਾਂ ਕੀ ਕਰਨੀ ਆ, ਸਗਾਂ ਲੜਾਈ ਕਰਕੇ ਸਾਰਿਆਂ ਦਾ ਦਿਲ ਬਾਹਰ ਕੱਢਿਆ ਪਿਆ। ਐ ਲੱਗੀ ਜਾਂਦਾ ਵੀ ਹੁਣ ਨਾ ਕੁਛ ਹੋ ਜਾਵੇ, ਹੁਣ ਨਾ ਕੁਛ ਹੋ ਜਾਵੇ। ਜੇ ਆਹੀ ਕੁਛ ਮੈਂ ਆਪਣੇ ਸਹੁਰੇ ਕਰਾਂ, ਫਿਰ ਤੁਹਾਡੀ ਭਾਬੀ ਨਾਲ ਜਾਣੀ ਮੇਰੀ ਜਠਾਣੀ ਨਾਲ ਪੰਗੇ ਲਵਾਂ, ਫਿਰ ਤੁਹਾਨੂੰ ਪਤਾ ਲੱਗੂ। ਦੋ ਘੜੀ ਮੈਨੂੰ ਮੇਰੀ ਮਾਂ ਕੋਲ ਬੈਠਣ ਵੀ ਨਹੀਂ ਦਿੱਤਾ, ਆਉਂਦਾ ਸ਼ੁਰੂ ਹੋ ਗਿਆ ਮੈਂ ਪਟਵਾਰੀ ਆ, ਆਹ ਕਰ ਦੂ ਉਹ ਕਰ ਦੂ। ਉਹ ਮੰਨਿਆ ਭਾਈ ਪਟਵਾਰੀ ਆ ਤੂੰ, ਪਰ ਤੂੰ ਜਵਾਈ ਵੀ ਆ, ਯਾਦ ਰੱਖਿਆ ਕਰ। ਬਕਵਾਸ ਬੰਦ ਕਰ ਲਾ, ਇੱਥੇ ਹੀ ਛੱਡ ਦੂ, ਅਕਲ ਟਿਕਾਣੇ ਆਜੂ ਚਾਰ ਦਿਨਾਂ ਚ ਤੇਰੀ। ਉਹ ਤੂੰ ਮੈਨੂੰ ਕੱਲ ਛੱਡਦਾ ਨਾ, ਮੈਂ ਕਹਿੰਦੀ ਆ ਤੂੰ ਮੈਨੂੰ ਅੱਜ ਛੱਡ, ਹੁਣੇ ਛੱਡ, ਪਤਾ ਤੈਨੂੰ ਵੀ ਲੱਗ ਜੂ ਜਦੋਂ ਚਾਰ ਦਿਨ ਮੇਰੇ ਬਿਨਾਂ ਰਿਹਾ ਨਾ, ਜੇ ਨਾ ਤੇਰੀ ਅਕਲ ਟਿਕਾਣੇ ਆਈ। ਬੜੀ ਸ਼ੇਰਨੀ ਬਣੀ ਫਿਰਦੀਆਂ ਪੇਕੇ ਘਰੇ ਆ ਕੇ। ਨਾ ਬਣਾ ਨਾ, ਉਹ ਦੇਖ ਲਾ ਇੱਥੇ ਪੰਗਾ ਨਾ ਲਈ, ਸਾਰੇ ਜਾਣੇ ਨਾ ਮਿਲ ਕੇ ਤੈਨੂੰ ਢਾਲਾਂਗੇ। ਮਿੰਟ ਲਾਉ ਮਿੰਟ, ਜੀਜਾ ਜੀ ਹੋਰਾਂ ਵੱਲ ਜਾ ਕੇ ਖੜ ਜੂ। ਨਾ ਤੂੰ ਵਿਆਹੀ ਮੇਰੇ ਨਾਲ, ਸਿਫਤਾਂ ਤੂੰ ਜੀਜੇ ਦੀਆਂ ਕਰੀ ਜਾਂਦੀ ਆ, ਜਾਂ ਭਾਜਾ ਇੱਥੋਂ ਜਾਂ ਖੜ ਜਾਓ ਨਾਲ ਉਹਦੇ। ਉਹ ਬੰਦਿਆ ਤੈਨੂੰ ਲਾ ਕੇ ਗੱਲ ਕੀਤੀ ਆ, ਭੋਰਾ ਸ਼ਰਮ ਕਰ ਲਾ, ਪਰ ਤੂੰ ਤਾਂ ਬੁੜਕ ਬੁੜਕ ਪੈਣਾ। ਤੇਰੀ ਕਿਸੇ ਨਾਲ ਬਣਦੀ ਵੀ ਆ, ਉਹ ਘਰ ਵਾਲੀ ਨੂੰ ਤਾਂ ਘਰ ਵਾਲੀ ਸਮਝ ਲਾ, ਜੇ ਨਹੀਂ ਸਮਝਣਾ ਨਾ ਤਾਂ ਚੱਲ ਹੁਣੇ, ਮੈਂ ਵੀ ਨਹੀਂ ਇੱਥੇ ਰਹਿੰਦੀ। ਜੇ ਇੱਥੋਂ ਚਲੇ ਗਿਆ ਨਾ, ਹੋਰ ਹੀ ਨਾ ਨਵਾਂ ਕੰਮ ਹੋ ਜਾਵੇ, ਉਹ ਢਿੱਡਣ ਜਾ ਸਾਰੀ ਜਗ੍ਹਾ ਨਾ ਆਪਦੇ ਨਾਲ ਖਾ ਜੇ। ਚੱਲ ਚੰਗਾ, ਕੁਛ ਨਹੀਂ ਕਹਿੰਦਾ। ਹਾਂ ਕੁਛ ਨਹੀਂ ਕਹਿਣਾ, ਚੁੱਪ ਚਾਪ ਪੈ ਜਾਓ ਆਰਾਮ ਨਾਲ। ਤੈਨੂੰ ਤਾਂ ਮੇਰੀ ਫਿਕਰ ਹੈ ਨਹੀਂ, ਮੈਨੂੰ ਤਾਂ ਤੇਰੀ ਫਿਕਰ ਹੈ, ਇੰਨੀ ਦੇਰ ਬਾਅਦ ਪੇਕੇ ਆਈ ਆ, ਕਿਤੇ ਛੁੱਟੀਆਂ ਨਾ ਖਰਾਬ ਹੋ ਜਾਣ ਤੇਰੀਆਂ। ਸ਼ੁਕਰ ਆ ਜੇ ਮੇਰੇ ਬਾਰੇ ਸੋਚਿਆ, ਚੱਲ ਪੈ ਜਾ ਸਾਈਆਂ ਪੈ ਜਾ, ਆਰਾਮ ਕਰ ਲਾ। ਹਲੇ ਤੱਕ ਤਾਂ ਮੈਂ ਸੋਚਿਆ ਨਹੀਂ ਸੀ, ਹੁਣ ਦੇਖੀ ਪਟਵਾਰੀ ਲੀਕਾਂ ਕਿਵੇਂ ਮਾਰਦਾ ਇਹਨਾਂ ਦੀਆਂ। ਚਲੋ ਚੰਗਾ ਮੰਮੀ, ਜਾਂਦੇ ਜੀ। ਜਿਉਂਦਾ ਰਹਿ ਪੁੱਤ। ਗੱਲ ਸੁਣੋ ਕੋਲੇ, ਮੇਰੀ ਆਈ ਤੇ ਰੋਟੀ ਲਾਇਓ, ਮੈਂ ਡਾਕਟਰ ਦੇ ਦਵਾਈ ਲੈ ਆਵਾਂ। ਲੈ ਕਿਰਨ, ਸਬਜ਼ੀ ਤਾਂ ਬਣ ਗਈ, ਹੁਣ ਜਦੋਂ ਸਾਰੇ ਰੋਟੀ ਖਾਣਗੇ ਨਾ ਉਦੋਂ ਹੀ ਬਣਾਉ ਗਰਮਾ ਗਰਮ। ਭਾਬੀ ਤੁਸੀਂ ਐਂ ਕਰਿਓ, ਤੁਸੀਂ ਨਾਲ ਦੀ ਨਾਲ ਫੁੱਲ ਕੇ ਲਾਈ ਚੱਲਿਓ, ਮੈਂ ਸਾਰਿਆਂ ਨੂੰ ਵਰਤਾਈ ਚੱਲੂੰਗੀ। ਹਾਂ ਬਸ ਇੱਕ ਕੰਮ ਆ ਜਿਹੜਾ ਮੈਂ ਤੁਹਾਨੂੰ ਕਰਨ ਨੂੰ ਕਹਿਣਾ। ਕਿਹੜਾ ਕੰਮ ਕਿਰਨ? ਬਸ ਆਹੀ ਕੰਮ ਆ ਭਾਬੀ, ਮਨਪ੍ਰੀਤ ਨੂੰ ਕਹੋ ਆਪਦੇ ਪ੍ਰਾਹੁਣੇ ਨੂੰ ਨਾ ਆਪ ਰੋਟੀ ਪਾ ਕੇ ਦੇ ਦੇਵੇ, ਜੇ ਕਿਤੇ ਇਹਨਾਂ ਨੇ ਦੇਖ ਲਿਆ ਨਾ ਵੀ ਮੈਂ ਰੋਟੀਆਂ ਪਾ ਦਿੰਦੀ ਹਾਂ, ਹੋਰ ਹੀ ਨਵਾਂ ਜੱਬ ਖੜਾ ਹੋ ਜੂ। ਹਾਂ ਇਹ ਤਾਂ ਹੈ, ਜੱਬ ਤਾਂ ਪਊਗਾ, ਨਿੱਕੀ ਜਿਹੀ ਗੱਲ ਪਿੱਛੇ ਕਿੱਡਾ ਵਿਗਾੜ ਪੈ ਗਿਆ, ਪਰ ਕਰੀਏ ਕੀ, ਨਾ ਤਾਂ ਵੱਡਾ ਪ੍ਰਾਹੁਣਾ ਸਮਝਦਾ, ਨਾ ਤੁਹਾਡੇ ਵਾਲਾ ਪਟਵਾਰੀ, ਹੋਰ ਕੀ, ਅੱਧੇ ਤੋਂ ਵੱਧ ਧਿਆਨ ਤਾਂ ਇਹਨਾਂ 'ਚ ਹੀ ਲੱਗਿਆ ਰਹਿੰਦਾ ਵਾ, ਪਤਾ ਨਹੀਂ ਕਦੋਂ ਸ਼ੁਰੂ ਹੋ ਜਾਣ। ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ, ਤੂੰ ਮੈਨੂੰ ਸਬਜ਼ੀ ਖਾ ਕੇ ਦੱਸ ਕਿਹੋ ਜਿਹੀ ਬਣੀ ਹੈ। ਸਬਜ਼ੀ ਤਾਂ ਬਹੁਤ ਸਵਾਦ ਆ ਭਾਬੀ, ਮੈਂ ਤਾਂ ਅੱਜ ਰੱਜ ਕੇ ਰੋਟੀ ਖਾਊਂ, ਸ਼ਹਿਰਾਂ 'ਚ ਇਹੋ ਜਿਹੀ ਸਬਜ਼ੀ ਕਿੱਥੇ ਮਿਲਦੀ ਆ। ਜੇ ਮੇਰਾ ਵਸ ਚੱਲੇ ਨਾ ਮੈਂ ਤਾਂ ਤੈਨੂੰ ਸ਼ਹਿਰ ਇਹੋ ਜਿਹੀ ਸਬਜ਼ੀ ਭੇਜ ਦਵਾਂ, ਪਰ ਕੀ ਕਰੀਏ ਵਾਟ ਹੀ ਬਹੁਤ ਪੈਂਦੀ ਆ। ਨੀ ਛੋਟੀਏ ਭਾਬੀਏ, ਆ ਜਿੰਨੀ ਕੁ ਵਾਟ ਕਿਰਨ ਦੇ ਸ਼ਹਿਰ ਦੀ ਪੈਂਦੀ ਆ ਨਾ, ਓਨੀ ਕੀ ਵਾਟ ਮੇਰੇ ਪਿੰਡ ਦੀ ਪੈਂਦੀ ਆ। ਨਾ ਤੈਂ ਮੈਨੂੰ ਤਾਂ ਕਦੇ ਕਿਹਾ ਨੀ ਵੀ ਤੈਨੂੰ ਸਬਜ਼ੀ ਬਣਾ ਕੇ ਭੇਜ ਦਿਆ ਕਰੂੰ। ਤੂੰ ਕਦੇ ਮੌਕਾ ਨਾ ਛੱਡਿਆ ਕਰ ਗੱਲ ਸੁਣਾਉਣ ਦਾ, ਨਾ ਜੇ ਸਾਡੂਆਂ ਦੀ ਆਪਸ 'ਚ ਨਹੀਂ ਬਣਦੀ ਆਪਾਂ ਵੀ ਟੁੱਟ ਗਈਆਂ। ਨਾ ਤੁਹਾਨੂੰ ਟੁੱਟਣ ਨੂੰ ਕੌਣ ਕਹਿੰਦਾ, ਵੈਸੇ ਗੱਲ ਤੂੰ ਬੜੇ ਢੰਗ ਨਾਲ ਬਦਲੀ ਆ, ਇਹਨੇ ਕੁਛ ਹੋਰ ਕਿਹਾ ਤੇ ਤੂੰ ਜਵਾਬ ਕੁਛ ਹੋਰ ਦਿੱਤਾ। ਉਹ ਮੈਂ ਤਾਂ ਆਪ ਕਹਿੰਦੀ ਹਾਂ ਵੀ ਤੁਸੀਂ ਦੋਵੇਂ ਜਾਣੀਆਂ ਆਪਸ 'ਚ ਵਰਤੋ, ਇੱਕ ਦੂਜੇ ਨਾਲ ਗੱਲ ਕਰਨੋਂ ਨਾ ਹਟੋ। ਤੁਸੀਂ ਐਂ ਕਰੋ, ਦੋਵੇਂ ਜਾਣੀਆਂ ਆਪਣੇ ਪ੍ਰਾਹੁਣਿਆਂ ਨੂੰ ਐਂ ਕਹਿ ਦਿਓ ਵੀ ਭਾਈ ਆਪਸ 'ਚ ਚਾਹੇ ਤੁਸੀਂ ਨਾ ਵਰਤੋ, ਪਰ ਸਾਨੂੰ ਗੱਲ ਕਰਨ ਤੋਂ ਨਾ ਰੋਕੋ। ਨਾ ਭਾਬੀ ਮੈਂ ਕੁਛ ਕਿਉਂ ਕਹਾਂ ਆਪਣੇ ਘਰ ਵਾਲੇ ਨੂੰ, ਜਦ ਇਹ ਆਪਣੇ ਘਰ ਵਾਲੇ ਨੂੰ ਕੁਛ ਨਹੀਂ ਕਹਿੰਦੀ ਹੈਗੀ, ਉਹ ਮੈਂ ਤਾਂ ਇਹਦੇ ਬਾਰੇ ਗੱਲ ਹੀ ਨਹੀਂ ਕਰਨੀ। ਤੁਸੀਂ ਛੱਡੋ ਆ ਗੱਲਾਂ। ਭਾਬੀ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਖਾਣ ਨੂੰ ਕੀ ਬਣਾਇਆ? ਮੈਂ ਕੜੀ ਬਣਾਈ ਹੈ ਮਨਪ੍ਰੀਤ। ਕੜੀ? ਉਹ ਭਾਬੀ ਤੁਹਾਨੂੰ ਚੰਗਾ ਭਲਾ ਪਤਾ ਵੀ ਇਹ ਕੜੀ ਖਾਂਦੇ ਨਹੀਂ ਹੈਗੇ, ਫਿਰ ਤੁਸੀਂ ਕਿਉਂ ਬਣਾਈ ਆ? ਮਨਪ੍ਰੀਤ, ਕਿਰਨ ਦਾ ਕੀ ਕਸੂਰ ਆ? ਉਹ ਜਿਹੜੀ ਬੈਠੀ ਆ ਨਾ ਉਹਦਾ ਕਸੂਰ ਆ, ਇਹਨੂੰ ਚੰਗਾ ਭਲਾ ਪਤਾ ਵੀ ਗੁਰਚਰਨ ਵੀਰ ਜੀ
कड़ी नहीं खांदे, पर ना इन्हें केड़ा किसी नूं पुछना, अपनी मर्जी करनी आ। दीदी तुहानूं तां मौका चाहीदा गल्लां सुनाउण नूं, हुण किसे नूं कुछ पसंद आ किसे नूं कुछ, हुण इक्को चुल्हे ते मैं सारा कुछ तां नहीं बना सकदी। देखिया छोटो किवें बुड़क बुड़क पैंदी आ। भाभी आ जिहड़ी खुसर फुसर करदे हो ना, इत्थे तक आवाज़ सुणदी आ। मनप्रीत मम्मी ने की कहा सी, बे इक डंग तेरे परौणे दे पसंद दी चीज़ बनूगी ते इक डंग पटवारी साहब दे पसंद दी। अच्छा, यानी कि तेरे कहण दा मतलब इह आ वी हुण रोज़ पटवारी साहब दी पसंद दी इत्थे कड़ी बनिया करूगी ते मेरा परौणा उह देखिया करूगा। ना देखना कानू आ, कौली कुली इक खा लिया करे विचों, असीं कहड़ा रोकदे आ। ਉਹ ਕੌਲੀ ਛੱਡ, ਤੈਨੂੰ ਚੰਗਾ ਭਲਾ ਪਤਾ ਵੀ ਤੇਰਾ ਜੀਜਾ ਕੜੀ ਵੱਲ ਦੇਖਦਾ ਵੀ ਨਹੀਂ ਹੈਗਾ। ਏਦੂ ਵਧੀਆ ਭਾਬੀ ਤੂੰ ਇੱਕ ਸਬਜ਼ੀ ਹੋਰ ਬਣਾ ਦੇ, ਬੈਠੀ ਤਾਂ ਤੂੰ ਹੈਗੀ ਆ। ਮਨਪ੍ਰੀਤ ਤੂੰ ਆਪ ਸਮਝਦਾਰ ਆ, ਤੂੰ ਇਹ ਦੇਖ ਵੀ ਇੱਕ ਚੁੱਲ੍ਹਾ ਵਾ, ਮੈਂ ਹੁਣ ਸਾਰਿਆਂ ਦੀ ਪਸੰਦ ਦੀਆਂ ਸਬਜ਼ੀਆਂ ਬਣਾਉਣ ਲੱਗ ਗਈ ਜੇ ਕਿੰਨਾ ਟਾਈਮ ਲੱਗ ਜੂ। ਇਹ ਤੋਂ ਵਧੀਆ ਇਹ ਨਹੀਂ ਵੀ ਆਪਾਂ ਐਡਜਸਟਮੈਂਟ ਕਰ ਲਈਏ। ਲਫ਼ਜ਼ ਦੇਖਿਆ ਨੇ ਕਿੱਡਾ ਵੱਡਾ ਕਿਹਾ, ਐਡਜਸਟਮੈਂਟ। ਤੂੰ ਹੀ ਕਰ ਐਡਜਸਟਮੈਂਟਾਂ, ਸਾਥੋਂ ਨਹੀਂ ਹੁੰਦੀਆਂ ਨਾ। ਜੇ ਇੱਕ ਜਾਣਾ ਕੋਈ ਚੀਜ਼ ਨਹੀਂ ਖਾਂਦਾ, ਹੁਣ ਉਹਦੇ ਧੱਕੇ ਨਾਲ ਮੂੰਹ 'ਚ ਤੁੰਨਦੀ ਹੈ ਵੀ ਖਾ, ਤੂੰ ਧੱਕੇ ਨਾਲ ਖਾ ਲਾ, ਤੂੰ ਐਡਜਸਟਮੈਂਟ ਕਰ ਨਾ। ਅਗਲਾ ਕਿਉਂ ਕਰੇ ਐਡਜਸਟਮੈਂਟ। ਉਹ ਚੱਲ ਛੱਡ ਭਾਬੀ, ਮੈਂ ਇਹਨਾਂ ਲਈ ਆਪਣੇ ਆਪੀ ਸਬਜ਼ੀ ਬਣਾ ਲੂੰਗੀ। ਤੁਸੀਂ ਖਾ ਲਓ ਕੜੀ ਖਾ ਲਓ, ਛੇਤੀ ਚੁੱਲ੍ਹਾ ਵੇਲਾ ਕਰੋ, ਮੈਂ ਸਬਜ਼ੀ ਬਣਾਉਣੀ ਆ। ਲੈ ਤੂੰ ਚਾਰ ਦਿਨ ਰਹਿਣ ਆਈ ਆ, ਆ ਦੋ ਭਰਜਾਈਆਂ ਦੇ ਹੁੰਦੇ ਹੋਏ ਤੂੰ ਚੁੱਲ੍ਹੇ 'ਚ ਫੂਕਾ ਮਾਰੇਂਗੀ, ਉਹ ਚੰਗਾ ਥੋੜ੍ਹੀ ਨਾ ਲੱਗਦਾ ਨਾ। ਇਹਦੇ 'ਚ ਕੀ ਆ, ਕਿਰਨ ਵੀ ਤਾਂ ਮੇਰੇ ਨਾਲ ਬੈਠੀ ਕੰਮ ਕਰਾਉਂਦੀ ਆ। ਜੇ ਭਰਜਾਈਆਂ ਹੈਗੀਆਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਨਣ ਦਾ ਕੰਮ ਨਹੀਂ ਕਰ ਸਕਦੀਆਂ। ਮਨਪ੍ਰੀਤ ਇੱਕ ਹੁੰਦੀ ਆ ਸੁਰਲੀ, ਇੱਕ ਹੁੰਦੀ ਆ ਪਟਾਕੇ ਵਾਲੀ ਸੁਰਲੀ, ਅਤੇ ਇੱਕ ਉਹ ਤੋਂ ਵੀ ਵੱਡੀ ਜਿਹੜੀ ਉੱਪਰ ਜਾ ਕੇ ਫੜਦੀ ਆ, ਐਂ ਫੈਲ ਜਾਂਦੀ ਆ, ਜਿਹੜੀ ਸਭ ਨੂੰ ਦਿਖਾਉਂਦੀ ਆ ਵੀ ਮੈਂ ਚੱਲ ਪਈ, ਮੈਂ ਫਟ ਗਈ, ਉਹ ਆ ਇਹ। ਕਿਰਨ ਇੱਕ ਹੁੰਦਾ ਆਲੂ ਬੰਬ, ਇੱਕ ਹੁੰਦਾ ਬੁਲਟ ਬੰਬ, ਅਤੇ ਇੱਕ ਹੁੰਦਾ ਕੁੱਕੜ ਬੰਬ, ਅਤੇ ਇੱਕ ਹੁੰਦਾ ਇਕੱਲਾ ਹੀ ਬੰਬ, ਜਿਹਨੂੰ ਅੱਗ ਲਾਓ ਨਾ ਅਤੇ ਇਕੱਲੀ ਆਵਾਜ਼ ਆਉਂਦੀ ਆ। ਉਹਨੂੰ ਪਤਾ ਹੁੰਦਾ ਵੀ ਉਹਨੇ ਚੱਲਣਾ ਨਹੀਂ, ਬਸ ਆਵਾਜ਼ ਜ਼ਰੂਰ ਕਰਨੀ ਆ। ਪਰ ਆ ਜਿਹੜਾ ਤੂੰ ਕੀਤਾ ਨਾ, ਉਸ ਬੰਬ ਨੂੰ ਨਾ ਕਦੇ ਹੱਥ 'ਚ ਫੜ ਕੇ ਦੇਖੀ, ਪਟਾਕੇ ਵਾਲੇ ਨਾਲੋਂ ਨਾ ਵੱਧ ਨੁਕਸਾਨ ਕਰਦਾ, ਗਲੀ ਕਰ ਦਿੰਦਾ ਗਲੀ। ਲੈ ਭਾਬੀ ਆਹ ਕੀ, ਨਣਦਾ ਭਰਜਾਈਆਂ ਦੀ ਆਪਸ 'ਚ ਗੱਲ ਹੁੰਦੀ ਆ, ਆਹ ਸੁਰਲੀਆਂ ਬੰਬ ਕਿੱਥੋਂ ਆ ਗਏ? ਉਹਨੇ ਤਾਂ ਵਿਚਾਰੀ ਨੇ ਐਂ ਕਿਹਾ ਵੀ ਨਣਦਾ ਵੀ ਕੰਮ ਕਰ ਸਕਦੀਆਂ ਨੇ। ਆਹੋ ਆ ਨਿਕਲੇ ਆਈ ਵਿੱਚੋਂ ਗੱਲ ਬਾਹਰ, ਇਹ ਦੋਨੇ ਜਣੀਆਂ ਬੈਠੀਆਂ ਇਹੀ ਸਲਾਹ ਕਰਦੀਆਂ ਸੀ ਵੀ ਮਨਪ੍ਰੀਤ ਨੂੰ ਕਿਵੇਂ ਚੁੱਲ੍ਹੇ 'ਚ ਬਾੜੀਏ। ਉਹ ਤੀ ਦਲ ਹੋ ਦੀ ਮਨਪ੍ਰੀਤ, ਮੈਨੂੰ ਅੰਦਰ ਥੁੱਤੇ ਪਏ ਨੂੰ ਤੇਲੀਆਂ ਵਾਧਾਂ ਥੁਣੀ ਦਿੰਦੀਆਂ, ਮੇਲੀ ਦਾ ਥੁੱਲ ਦੀ ਤਿੰਨਾਂ ਤਿੱਥੇ ਨੇ ਪੰਦਾ ਲਿਆ ਤੋਈ ਦੱਥ, ਹੁਣੇ ਤੱਤ ਦਿੰਦੇ ਹਾਂ, ਨਾਲੇ ਲੋਤੀ ਤਿਉਂ ਨਹੀਂ ਲੈ ਤੇ ਹਜੇ ਤੱਤ, ਪਤਾ ਤਿੰਨੀ ਭੁੱਥ ਲੱਦੀ ਆ ਮੈਨੂੰ, ਉਹ ਮੇਰਾ ਢਿੱਦ 'ਤੇ ਰੌਲਾ ਪਾਈ ਦਿੰਦਾ, ਹਾਏ ਲੋਤੀ ਹਾਏ ਲੋਤੀ ਹਾਏ ਲੋਤੀ। ਰੋਟੀ ਮੈਂ ਕਿੱਥੋਂ ਲਿਆਵਾਂ ਜੀ, ਰੋਟੀ ਤਾਂ ਹਜੇ ਬਣੀ ਨਹੀਂ, ਜਿਹੜੀ ਬਣੀ ਆ ਉਹ ਤੁਸੀਂ ਖਾਣੀ ਨਹੀਂ, ਕੜੀ ਬਣੀ ਆ ਜੀ। ਤੜੀ? ਓਹੋ ਮੈਨੂੰ ਤਾਂ ਥੰਦ ਨਹੀਂ ਆਉਂਦਾ, ਉਧਰ ਤੜੀ ਤੌਣ ਥਾਂਦਾ ਹੁੰਦਾ ਵਾ, ਨਾਲੇ ਥੌਣ ਦਾ ਮਹੀਨਾ ਤਲਦਾ, ਤੈਨੂੰ ਪਤਾ ਨਹੀਂ, ਥੁਣਿਆ ਨਹੀਂ ਤੂੰ? ਦੇਥ ਬੜੀ ਥੌਣ ਤੜੀ, ਬਿਪਤਾ ਥੜੀ ਦੀ ਥੜੀ, ਬਿਪਤਾ ਤਾਂ ਅੱਧੇ ਹੱਥਾਂ ਨੂੰ ਤਿੰਨੀ ਆ, ਅਤੇ ਲਹਿੰਦੀ ਥੁੰਦੀ ਆ ਤਲੀ ਨੇ ਪਾ ਦੇਣੀ ਆ, ਇਹ ਤਾਂ ਮੇਰੀ ਥਲਿਆਂ ਬੇਇੱਜ਼ਤੀ ਆ। ਕੋਈ ਨਾ ਜੀ, ਤੁਸੀਂ ਅੰਦਰ ਜਾ ਕੇ ਬੈਠੋ, ਮੈਂ ਕੁਛ ਨਾ ਕੁਛ ਬਣਾ ਕੇ ਲੈ ਕੇ ਆਉਂਦੀ ਹਾਂ। ਨਾ ਨਾ ਮਨਪ੍ਰੀਤ ਤੂੰ ਰਹਿਣ ਦੇ, ਮੈਂ ਨਹੀਂ ਚਾਹੁੰਦੀ ਵੀ ਮੇਰੇ ਹੁੰਦੇ ਹੋਏ ਤੂੰ ਚੁੱਲ੍ਹੇ 'ਚ ਬਣੇ, ਮੈਂ ਬਣਾ ਕੇ ਲਿਆਉਂਦੀ ਹਾਂ। ਉਹ ਕਿਰਨ ਕੀ ਬਣਾਇਆ, ਬੜੀਆਂ ਖੁਸ਼ਬੂ ਆਉਂਦੀਆਂ ਨੇ। ਥਾਲਿਆ ਤਿਲ ਮੇਲੇ ਪਿੱਥੇ ਲੁੱਤੀ ਹੋਈ ਆ, ਨਾਲਿਆ ਮੇਲੇ ਧਿੱਦ ਵੱਲ ਦੇਖ ਤੇ ਤਿਉਂ ਬੋਲਦਾ, ਇਹ ਤੈਨੂੰ ਤਿਲ ਦਿਸਦੀ ਆ? ਉਹ ਫੇਰ ਮੇਰੇ ਮੂਹਰੇ ਖੜਾ ਕਰਦਾ ਕੀ ਆ, ਪਿੱਛੇ ਨੂੰ ਹੋ ਜਾ। ਥਾਲਿਆ ਤੂੰ ਵੀ ਤੂੰ ਤਾਂ ਤਨੰਬਲ ਦਾ, ਐਂ ਤਲ ਆ ਮੰਦੇ 'ਤੇ ਥਲਾ ਹੋ, ਫੇਲ ਬਾਦ ਮਾਲ ਆਪਣੀ ਤੀਵੀ ਨੂੰ ਦੇ, ਮੈਂ ਪਿੱਛੇ ਵੀ ਹੋ ਦਿਆ ਨਾ ਤਾਂ ਵੀ ਉਹਦੇ ਬਿੱਤ ਦਾ ਤੇ ਹੀ ਵੱਧੂ ਆ। ਦੇਖ ਓਏ ਸਾਡੂ ਆ, ਮੇਰਾ ਮੂਡ ਹੈਗਾ ਬਹੁਤ ਵਧੀਆ, ਮੇਰੇ ਮਨਪਸੰਦ ਦੀ ਨਾ ਸਬਜ਼ੀ ਬਣੀ ਆ, ਮੂਡ ਖਰਾਬ ਨਾ ਕਰ ਮੇਰਾ। ਅਤੇ ਜਿਹੜਾ ਮੇਰਾ ਮੂਡ ਤੇਰੀ ਥਤਲ ਦੇ ਉੱਤੇ ਖਰਾਬ ਹੋ ਗਿਆ ਉਹਦਾ ਤੀ ਤਰੀਏ ਫਿਰ,
ਉੱਤੋਂ ਦੀ ਉਹਨੂੰ ਤੂੰ ਧੋਤਾ ਵੀ ਨਹੀਂ ਹੈਦਾ। ਖਰਾਬ ਮੂਡ ਹੋਰ ਵੀ ਖਰਾਬ ਹੋ ਗਿਆ। ਹੋਵੇ ਤੇਰਾ ਮੂਡ ਖਰਾਬ, ਮੈਂ ਕੀ ਕਰਾਂ। ਪਿੱਛੇ ਉਹ ਨੰਗਣਾ ਮੈਂ ਥਾਲਿਆ ਦੇ ਨੰਦਣਾ ਤਾਂ ਇੱਧਲੋ ਨੰਦ ਦਾ, ਇੱਦਾਂ ਤਾਂ ਤੂੰ ਹੈਦਾ। ਤੂੰ ਤੇ ਲਾ ਪੁਲੀ ਬਲਾਤ ਨਦਾਣੀ ਆ। ਓਏ ਤੂੰ ਸਵੇਰੇ ਸਵੇਰੇ ਮੇਰੇ ਤੋਂ ਬੇਇੱਜ਼ਤੀ ਨਾ ਕਰਾ ਲਈ ਪਰੇ ਹੋ। ਥਾ ਤੂੰ ਮੇਲੀ ਬੇਇੱਜ਼ਤੀ ਤਲੇਂਦਾ। ਉਹ ਥਾਲਿਆ ਤੇਰੀ ਦੱਥ ਵਾਲੀ ਮੈਂ ਥਵੇਲ ਦੀ ਤਲਤੀ, ਤੈਨ ਤਾਂ ਮਹਿਤੂਤ ਹੀ ਨਹੀਂ ਹੁੰਦੀ ਤੋਈ, ਏਦਾਂ ਬਥਲਮ ਬੰਦਾ। ਕਿਰਨ ਅੰਦਰ ਹੀ ਰੋਟੀ ਲਿਆ ਦੀ, ਅੰਦਰ ਹੀ ਖਾ ਲੂੰ ਮੈਂ। ਉਹ ਬਹਿ ਦੋ ਤੁਹਾਨੂੰ ਨਹੀਂ ਦੁੱਧ ਕਹਿੰਦਾ। ਵੱਡੇ ਵੀਰ ਜੀ ਕੀ ਖਾਓਗੇ ਤੁਸੀਂ? ਉਹੀ ਬਣਾ ਦਿੰਦੇ ਹਾਂ। ਲੀਂਦੇ ਬਣਾ ਲਓ, ਭਲਵੇਂ ਲੀਂਦੇ ਮਿਲੇ ਫੇਵਲਤ। ਟਿੰਡੇ, ਟਿੰਡਿਆਂ ਦੀ ਸਬਜ਼ੀ ਕਹਿੰਦੇ ਭਾਬੀ। ਅੱਛਾ ਭਰਵੇਂ ਟਿੰਡੇ। ਹਾਂ ਹੁਣ ਥੰਮਦਾ ਹੀ ਤੈਨੂੰ ਭਲਵੇਂ ਲੀਂਦੇ। ਥੋੜ੍ਹਾ ਦਿਆ ਨਾ ਤਲਤਾ ਵਧੀਆ ਲਾ ਦੀ, ਲੀਂਦੇ ਵਧੀਆ ਬਣਨੇ ਚਾਹੀਦੇ। ਛੇਤੀ ਕਰ ਲੋ, ਜੇ ਮਾਤਾ ਆ ਗਈ ਕੋਈ ਹੋਰ ਹੀ ਜੱਬ ਖੜਾ ਹੋ ਜੂ, ਜਲਦੀ ਕਰੋ। ਉਹ ਲੱਗਿਆ ਤਾਂ ਹੋਇਆ, ਹੁਣ ਕਦੋਂ ਦਾ ਤੇਰੇ ਦੇਖ ਲਾ ਲੱਭੀ ਦਾ ਜਾਂਦਾ, ਨਹੀਂ ਲੱਭਦੇ ਹੁਣ। ਮੈਨੂੰ ਤਾਂ ਐਂ ਲੱਗਦਾ ਤੁਹਾਡਾ ਭਰਾ ਜਿੰਨਾ ਬਣਦਾ ਨਾ ਓਨਾ ਹੈ ਨਹੀਂ, ਉਹ ਪੂਰਾ ਸਿਰੇ ਦਾ ਚਲਾ ਗਿਆ। ਮੈਨੂੰ ਤਾਂ ਕੁਛ ਨਹੀਂ ਮਿਲਿਆ, ਅਲਮਾਰੀ ਵੀ ਫਰੋਲ ਲਈ, ਆਹ ਵੀ ਫਰੋਲ ਲਿਆ, ਬੈੱਡ ਵੀ ਫਰੋਲ ਲਿਆ, ਮੈਨੂੰ ਤਾਂ ਕਿਤੇ ਕੋਈ ਵੀ ਚੀਜ਼ ਨਹੀਂ ਲੱਭੀ ਹੈਗੀ। ਖੋਰੇ ਘਰ ਦੇ ਵਿੱਚ ਕਿਹੜੀ ਸੁਰੰਗ ਬਣਾਈ ਹੋਈ ਹੈ ਇਹਨਾਂ ਨੇ, ਜਾਂ ਕੋਈ ਤਿਜੋਰੀ ਬਣਾਈ ਹੋ ਪੱਕਾ, ਜਿਹੜੀ ਤਿਜੋਰੀ ਦਾ ਸਾਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ। ਉਹਨੇ ਘਰ ਵਿੱਚ ਕਿਹੜੇ ਵੇਲੇ ਮਿਸਤਰੀ ਲਵਾ ਲਏ, ਨਾ ਤੈਨੂੰ ਪਤਾ ਨਾ ਮੈਨੂੰ ਪਤਾ, ਕਿਹੜੀ ਅਲਮਾਰੀ ਬਣਾ ਲਈ, ਕਿਹੜੀ ਸੁਰੰਗ ਬਣਾ ਲਈ ਉਹਨੇ। ਤੂੰ ਫਟਾਫਟ ਮਗਜਣਾ ਮਾਰ, ਆਪਣਾ ਦਿਮਾਗ 'ਚ ਨਾ ਹੱਥ ਚਲਾ ਲਾ ਲੈ, ਕਾਗਜ਼ ਲੱਭ ਫਟਾਫਟ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰਾ ਕੰਮ ਕਰਾਉਣਾ। ਮੈਨੂੰ ਜ਼ਿਆਦਾ ਨਾ ਬੋਲੋ ਜੀ, ਤੁਹਾਡੇ ਨਾਲੋਂ ਪਹਿਲਾਂ ਮੈਂ ਹੀ ਕਾਗਜ਼ ਲੱਭਣ ਲੱਗੀ ਹੋਈ ਸੀ। ਆ ਜਿਹੜਾ ਤੁਸੀਂ ਕਾਗਜ਼ਾਂ ਦਾ ਕੰਮ ਕਰਵਾਉਣ ਲੱਗੇ ਆ ਨਾ, ਬਹੁਤ ਵਧੀਆ ਗੱਲ ਆ, ਤਾਂ ਹੀ ਤੁਹਾਡੇ ਨਾਲ ਖੜੀ ਹਾਂ। ਪਰ ਜੇ ਉਹ ਤੋਂ ਪਹਿਲਾਂ ਤੁਸੀਂ ਮੇਰੀ ਨਿੱਕੀ ਜਿਹੀ ਇੱਕ ਗੱਲ ਮੰਨ ਲਓ ਨਾ, ਰਸੋਈ ਦਾ ਕੰਮ ਕਰਵਾ ਦਿਓ, ਸੱਚੀ ਧਰਮ ਨਾਲ ਸਵਾਦ ਆ ਜਾਵੇ। ਆ ਤੇਰੇ ਸਵਾਦ ਦੇ ਚੱਕਰਾਂ 'ਚ ਨਾ ਮਾਤਾ ਤੋਂ ਮੇਰੇ ਛਿੱਤਰ ਨਾ ਪਵਾ ਦੀ। ਆ ਜਿਹੜੇ ਮੈਂ ਕਾਗਜ਼ ਵਾਲਾ ਕੰਮ ਕਰਦਾ ਪਿਆ ਵਾਂ, ਇਹ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ, ਅਤੇ ਜਿਹੜਾ ਤੂੰ ਰਸੋਈ ਦਾ ਕੰਮ ਕਹਿੰਦੀ ਆ, ਇਹ ਸਾਰੇ ਨੂੰ ਪਤਾ ਲੱਗ ਜਾਣਾ। ਸਾਹਮਣੇ ਆਉਂਦਾ ਤਾਂ ਆ ਜਾਵੇ, ਫੇਰ ਕੀ ਆ, ਇੱਕ ਨਾ ਇੱਕ ਦਿਨ ਤਾਂ ਸਾਹਮਣੇ ਆਉਣਾ ਹੀ ਆ, ਫੇਰ ਟਾਲ ਮਟੋਲਾ ਕਾਹਦਾ, ਨਾਲੇ ਜਿੰਨੀ ਛੇਤੀ ਕੰਮ ਹੋ ਜਾਵੇ ਵਧੀਆ ਹੀ ਆ। ਆ ਬਹੁਤੀਆਂ ਗੱਲਾਂ ਨਾ ਮਾਰੀ ਚੱਲ, ਹੋਰ ਬੇਬੇ ਆ ਕੇ ਤੇ ਸਿਰਾਣੇ ਖੜ ਜਾਵੇ, ਨਾਲੇ ਅਲਮਾਰੀ ਦੇਖ ਲਾ, ਤੂੰ ਵੀ ਕਾਗਜ਼ ਲੱਭ ਲਾ ਤੇ ਮੈਨੂੰ ਵੀ ਲੱਭ ਲੈਣ ਦੇ। ਹੋਰ ਕਿੰਨੀ ਕੁ ਵਾਰੀ ਲੱਭਾਂ, ਦੋ ਵਾਰ ਤਾਂ ਲੱਭ ਚੁੱਕੀ ਹਾਂ ਮੈਂ, ਹੋਰ ਇਹਨਾਂ ਨੂੰ ਸਮਾਨ ਨੂੰ ਸਿੱਟ ਦੇਵਾਂ ਬਾਹਰ, ਛੱਕ ਪਾ ਦੇਵਾਂ। ਮੈਨੂੰ ਤਾਂ ਲੱਗਦਾ ਮਨਪ੍ਰੀਤ ਆਪਣੇ ਪੇਕੀ ਦੇ ਆਈ ਆ ਕਾਗਜ਼। ਉਹ ਨਹੀਂ ਲੈ ਕੇ ਗਈ ਪੇਕੇ, ਐਵੇਂ ਮਗਜ਼ ਮਾਰੀ ਜਾਂਦੀ ਆ, ਮੈਨੂੰ ਲੱਭਣ ਦੇ ਕਾਗਜ਼ ਆ, ਪਤਾ ਨਹੀਂ ਕਿੱਥੇ ਰੱਖਦੇ ਇਹਨਾਂ ਨੇ ਪਰੀ। ਆ ਪਿਆ ਕਾਗਜ਼ ਦੇਖਿਆ ਫਿਰ ਲੱਭ ਗਏ, ਸ਼ੁਕਰ ਆ ਸ਼ੁਕਰ ਆ ਲੱਭ ਗਏ। ਲੈ ਵੀ ਮੇਰਾ ਤਾਂ ਕਾਗਜ਼ਾਂ ਦਾ ਕੰਮ ਹੋ ਗਿਆ, ਆ ਹੁਣ ਬੈੱਡ ਅਲਮਾਰੀ ਪੇਟੀਆਂ ਪੁੱਟੀਆਂ ਸਾਰੀਆਂ ਠੀਕ ਕਰ ਦੇ, ਮੈਂ ਜਾਣਾ। ਲੈ ਵੀ ਇਹਨਾਂ ਦਾ ਤਾਂ ਕਾਗਜ਼ਾਂ ਦਾ ਕੰਮ ਹੋ ਗਿਆ, ਹੁਣ ਇੱਕ ਵਾਰੀ ਮੈਂ ਵੀ ਦੇਖ ਲਵਾਂ ਪੇਟੀ 'ਚ, ਕੀ ਪਤਾ ਮੈਨੂੰ ਵੀ ਕੋਈ ਗਹਿਣਾ ਗੱਟਾ ਮਿਲ ਹੀ ਜਾਵੇ। ਜਾਂਦੇ ਚੋਰ ਦੀ ਲਗੋਟੀ ਸਹੀ। ਵੱਡੇ ਵੀਰੇ ਆ ਜਾਓ ਰੋਟੀ ਖਾ ਲਓ। ਬੈਠੋ ਚੱਕੋ ਜੀ, ਲਓ ਵੀਰੇ। ਲੈ ਦੱਸ ਰੋਟੀ ਹੀ ਪਾਤੀ, ਅਚਾਰ ਵੀ ਨਹੀਂ ਪਾਇਆ। ਉਹ ਅਚਾਰ ਹੈਗਾ ਵੀਰੇ, ਆ ਥੱਲੇ ਪਿਆ, ਆਹ ਦੇਖੋ। ਉਹ ਹਾਂ ਹਾਂ ਬਈ ਹੈਗਾ ਹੈਗਾ,
ਉਹ ਜੇ ਅਚਾਰ ਦੇ ਨਾਲ ਲੱਸੀ ਵੀ ਹੁੰਦੀ ਨਾ ਤਾਂ ਰੋਟੀ ਦਾ ਮਜ਼ਾ ਹੀ ਆ ਜਾਣਾ ਸੀਗਾ। ਲੈ ਚ ਕੀ ਆ ਵੀਰੇ, ਆਪਾਂ ਹੁਣੀ ਲੱਸੀ ਲਿਆਉਂਦੇ ਹਾਂ, ਤੁਸੀਂ ਬੈਠੋ ਮੈਂ ਲੈ ਕੇ ਆਉਂਦਾ। ਉਹ ਤੂੰ ਰਹਿਣ ਦੇ, ਬਹਿ ਜਾ, ਤੈਨੂੰ ਆਉਂਦੇ ਨੂੰ ਟਾਈਮ ਲੱਗ ਜਾਣਾ। ਉਹ ਰੋਟੀ ਤਾਂ ਪਹਿਲਾਂ ਹੀ ਠੰਡੀ ਹੋ ਗਈ, ਹੋਰ ਠੰਡੀ ਹੋ ਜੂ, ਤੂੰ ਖਾਈ ਲੈ ਹੁਣ। ਉਹ ਨਹੀਂ ਵੀਰੇ, ਮੈਂ ਮਿੰਟਾਂ 'ਚ ਗਿਆ ਅਤੇ ਮਿੰਟਾਂ 'ਚ ਆਇਆ, ਤੁਸੀਂ ਬੈਠੋ ਮੈਂ ਲੱਸੀ ਲੈ ਕੇ ਆਇਆ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਣੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ। ਚਾਲੀ ਕਦਮਾਂ ਦੀ ਵਾਟ ਜਾਣੀ ਅੱਧ ਹੋ ਗਈ ਵੀਹ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਰੋਡ ਤੋਂ ਲੈ ਕੇ ਵੀਹ ਕਦਮ ਸਾਰੀ ਦੀ ਸਾਰੀ ਮੇਰੀ। ਇਹਨਾਂ ਨੂੰ ਕੀ ਹੋ ਗਿਆ, ਖਿੜ ਖਿੜ ਹੱਸੀ ਜਾਂਦੇ ਨੇ। ਸ਼ੁਕਰ ਆ ਅਜੇ ਕਮਰੇ ਚ ਬਾਹਰ ਨੀ ਨਿਕਲਿਆ ਕੋਈ। ਹੈਲੋ, ਹੈਲੋ ਰੋਜੀ, ਤੂੰ ਤੂੰ ਇੱਥੇ ਖੇਤਾਂ 'ਚ ਕੀ ਕਰਦੀ ਆ? ਉਹ ਪਹਿਲਾਂ ਅੱਖਾਂ ਚੰਗੀ ਤਰ੍ਹਾਂ ਖੋਲ ਲਓ, ਦੇਖੋ ਖੇਤ ਨਹੀਂ ਹੈਗੇ, ਤੁਸੀਂ ਘਰੇ ਸੁੱਤੇ ਪਏ ਹੋ। ਉਹ ਹਾਂ, ਮੈਂ ਤਾਂ ਘਰੇ ਹਾਂ, ਮੈਂ ਸੌਂ ਕਿਵੇਂ ਗਿਆ? ਹਜੇ ਤਾਂ ਟਾਈਮ ਵੀ ਨਹੀਂ ਕੁਛ ਹੋਇਆ। ਪਤਾ ਮੈਨੂੰ, 7:30 ਹੋਏ ਨੇ ਹਜੇ, ਤੁਸੀਂ ਖੇਤਾਂ ਤੋਂ ਆ ਕੇ ਢੂਹੀ ਸਿੱਧੀ ਕਰਨ ਨੂੰ ਪੈ ਗਏ, ਲੈਟ ਗਈ ਹੋਈ ਸੀ, ਤੁਹਾਨੂੰ ਦੇਖ ਕੇ ਮੈਂ ਵੀ ਪੈ ਗਈ ਵੀ ਚੱਲ ਮੈਂ ਵੀ ਢੂਹੀ ਸਿੱਧੀ ਕਰ ਲੈਂਦੀ ਹਾਂ, ਹਜੇ ਤਾਂ ਸਾਰਿਆਂ ਨੇ ਰੋਟੀ ਖਾਣੀ ਆ। ਪਰ ਤੁਸੀਂ ਕਿਹੜੀ ਗੱਲੋਂ ਹੱਸਣ ਲੱਗੇ ਹੋਏ ਸੀ? ਮੈਂ ਹੱਸਦਾ ਸੀ। ਹੋਰ ਕੀ, ਤਾਂ ਹੀ ਤਾਂ ਮੈਂ ਤੁਹਾਨੂੰ ਉਠਾਇਆ। ਉਹ ਲੱਗਦਾ ਮੈਂ ਸੁਪਨਾ ਦੇਖਦਾ ਸੀ। ਨਾ ਦਿਨੇ ਸੌਂ ਕੇ ਕਿਹੜੀ ਚੜੇਲ ਦੇ ਸੁਪਨੇ ਲੈਂਦੇ ਸੀ ਜਿਹੜਾ ਇੰਨਾ ਖੁਸ਼ ਹੁੰਦੇ ਸੀ? ਉਹ ਚੜੇਲ ਤਾਂ ਕੋਈ ਨਹੀਂ ਸੀ, ਪਰ ਜਦੋਂ ਤੂੰ ਮੇਰਾ ਸੁਪਨਾ ਸੁਣੇਗੀ ਨਾ, ਤੂੰ ਵੀ ਬਹੁਤ ਖੁਸ਼ ਹੋ ਜਾਣਾ। ਮੈਂ ਖੁਸ਼ ਹੋ ਜਾਣਾ? ਉਹ ਇਦਾਂ ਦਾ ਕਿਹੜਾ ਸੁਪਨਾ ਤੁਸੀਂ ਦੇਖ ਲਿਆ? ਇਹੋ ਜਿਹਾ ਕਿਹੜਾ ਅਲਾਦੀਨ ਦਾ ਚਿਰਾਗ ਤੁਹਾਡੇ ਹੱਥ ਲੱਗ ਗਿਆ? ਉਹ ਅਲਾਦੀਨ ਦਾ ਚਿਰਾਗ ਹੀ ਆ ਜਿਹੜਾ ਆਪਣੇ ਪਿੰਡ ਦਾ ਜੀਤਾ, ਉਹ ਆਪਣੀ ਜ਼ਮੀਨ ਵੇਚਦਾ ਪਿਆ, ਉਹਨੇ ਆਪਣਾ ਮੁੰਡਾ ਬਾਹਰ ਭੇਜਣਾ। ਉਹ ਜ਼ਮੀਨ ਉਹਨੇ ਵੇਚਣੀ ਆ, ਮੁੰਡਾ ਉਹਨੇ ਬਾਹਰ ਭੇਜਣਾ, ਤੁਸੀਂ ਇਹਦੇ ਵਿੱਚ ਕਾਹਤੋਂ ਖੁਸ਼ ਹੁੰਦੇ ਪਏ ਸੀ? ਉਹ ਗੱਲ ਤਾਂ ਸੁਣ ਲਾ ਭੋਲੀਏ, ਜੇ ਜੀਤੇ ਵਾਲੀ ਜ਼ਮੀਨ ਦਾ ਆਪਾਂ ਸੌਦਾ ਕਰ ਲਈਏ ਤਾਂ ਆਪਣੇ ਵਾਲੀ ਜ਼ਮੀਨ ਦਾ ਪੂਰਾ 64% ਬਣ ਜੂਗਾ। ਆਪਣਾ 64% ਕਿਵੇਂ ਬਣ ਜੂਗਾ? ਉਹ ਆਉਣਾ ਦਾ ਤੁਹਾਡੇ ਹਿੱਸੇ 1/4 ਹਿੱਸਾ ਹੀ ਆ, ਭੈਣਾਂ ਦਾ ਹਿੱਸਾ ਨਹੀਂ ਬਣਦਾ? ਉਹ ਵੀ ਤਾਂ ਲੈਣਗੀਆਂ ਹੀ, ਉਹਨਾਂ ਦੀ ਨਹੀਂ ਅੱਖ ਹੋਊਗੀ 64% 'ਤੇ? 1/4 ਹਿੱਸਾ ਕਿਵੇਂ ਹੋਇਆ? ਭੈਣਾਂ ਨੂੰ ਤਾਂ ਆਪਾਂ ਸਹਿਣ ਕਰਾ ਲੈਣੇ ਆ, ਬਾਕੀ ਬਚੇ 2 ਹਿੱਸੇ, ਇੱਕ ਅਮਰ ਦਾ, ਇੱਕ ਮੇਰਾ। ਅਮਰ ਦਾ ਮੈਂ ਬਹੁਤ ਕੁਝ ਸੋਚਿਆ ਹੋਇਆ, ਅਮਰ ਨੂੰ ਤਾਂ ਪਿੱਛੇ ਵਾਲਾ ਟੱਕ ਦੇਣਾ। ਅੱਛਾ, ਤੁਹਾਡੇ ਕਹਿਣ ਦਾ ਮਤਲਬ ਰੋਡ ਵਾਲੀ ਸਾਰੀ ਜ਼ਮੀਨ ਆਪਾਂ ਨੂੰ ਆਜੂਗੀ? ਆਹੋ, ਅਸਲ ਕੀਮਤ ਤਾਂ ਰੋਡ ਵਾਲੀ ਜ਼ਮੀਨ ਦੀ ਹੁੰਦੀ ਆ, ਪਿੱਛੇ ਵਾਲੀ ਜ਼ਮੀਨ ਤਾਂ ਅੱਧੇ ਭਾਅ ਰਹਿ ਜਾਂਦੀ ਆ।
ਗੱਲ ਤਾਂ ਇਹ ਬਹੁਤ ਵਧੀਆ ਸਕੀਮ ਵੀ ਬਹੁਤ ਵਧੀਆ ਪਰ ਅਜੀਤੇ ਵਾਲੀ ਜ਼ਮੀਨ ਲੈਣ ਲਈ ਪੈਸੇ ਕਿੱਥੋਂ ਲੈ ਕੇ ਆਵਾਂਗੇ ਉਹਦੀ ਤੂੰ ਚਿੰਤਾ ਨਾ ਕਰ ਉਹਦਾ ਸਭ ਇੰਤਜ਼ਾਮ ਮੈਂ ਕਰ ਲੈਣਾ ਬਸ ਇਹ ਮਿਹਰਬਾਨੀ ਕਰ ਇਹਦੀ ਭਣਕ ਕਿਸੇ ਨੂੰ ਨਾ ਲੱਗੇ ਲੈ ਨਾ ਮੈਂ ਗਾਹਾਂ ਪਾਗਲ ਹਾਂ ਵੀ ਜਿਹੜਾ ਸਾਰਿਆਂ ਨੂੰ ਦੱਸਦੀ ਫਿਰੂੰਗੀ ਬਸ ਤੁਸੀਂ ਫਟਾਫਟ ਜ਼ਮੀਨ ਲੈਣ ਦਾ ਕੰਮ ਕਰੋ ਪਰ ਮੇਰੀ ਗੱਲ ਸੁਣੋ ਪਿੰਡ 'ਚ ਤਾਂ ਸਾਰਿਆਂ ਨੂੰ ਪਤਾ ਲੱਗ ਜੂ ਵੀ ਆਪਾਂ ਜ਼ਮੀਨ ਲਈ ਆ ਉਹਦਾ ਵੀ ਮੈਂ ਸੋਚਿਆ ਹੋਇਆ ਮੈਂ ਪਤਾ ਕੀ ਕਰਨਾ ਲੈਟ ਆ ਗਈ ਚੁੱਪ ਕਰ ਜਾਓ ਆਪਾਂ ਬਾਅਦ 'ਚ ਗੱਲ ਕਰਾਂਗੇ ਹਜੇ ਕੋਈ ਗੱਲ ਨਹੀਂ ਕਰਨੀ ਉਹ ਨਹੀਂ ਕਰਦਾ ਚੁੱਪ ਤਾਂ ਹੋ ਗਿਆ ਮੈਂ ਜਾਣ ਦੇ ਥੱਤਿਆ ਪਿੱਛੇ ਹੋ ਜਾ ਉਹ ਤੂੰ ਤਰਲਾ ਹੋ ਜਾ ਚੱਲ ਮੈਂ ਕਿਉਂ ਮਾਰਦਾ ਮੈਂ ਨਹੀਂ ਹੁੰਦਾ ਡੋਣਾ ਇੱਥੇ ਪਿੱਛੇ ਹੋ ਜਾ ਉਹ ਤੂੰ ਤਰਲਾ ਹੋ ਜਾ ਮੈਂ ਕਿਉਂ ਮਾਰਦਾ ਮੈਂ ਨਹੀਂ ਹੁੰਦਾ ਡੋਣਾ ਇੱਥੇ ਮੈਂ ਤੂੰ ਪਿੱਛੇ ਹੋ ਰਿਹਾ ਨਾ ਪਿੱਛੇ ਜਾ ਤੂੰ ਚੱਲ ਪਿੱਛੇ ਛੋਲਿਆ ਮੈਂ ਤੇ ਪਿੱਛੇ ਹੋਵਾਂ ਤੂੰ ਹੋ ਨਾਲੇ ਪਹਿਲਾਂ ਮੰਦੇ ਜਿੱਦਾਂ ਹੋ ਤਾਂ ਦਾ ਦਿਨੂੰ ਤੱਤਣ ਲੱਦਿਆ ਵਾਂ ਦਿੱਤ ਵਾਰੀ ਤੇਰੇ ਪਲਟ ਦਿਆ ਨਾ ਮਿੱਧਿਆ ਦਹਿੰਦਾ ਨਾਲੇ ਉੱਤੇ ਬੈਠੂ ਮੈਂ ਤੇਰੇ ਤੂੰ ਉੱਪਰ ਬੈਠਦਾ ਸੀ ਥੱਲਿਓ ਚਾਕੂ ਮੈਂ ਹੀ ਮਾਰੂੰਗਾ ਜਿਹੜੇ ਢਿੱਡ ਦਾ ਗਮਾਨ ਕਰਦਾ ਨਾ ਇਹਦੀ ਲਿੱਦ ਪੇ ਤੇ ਮੈਂ ਹੀ ਕੱਢੂੰਗਾ ਨਾ ਤੂੰ ਤੂੰ ਮੇਰੀ ਲਿੱਦ ਤੱਦੇਂਦਾ ਥਾਲਿਆ ਲਿੱਦ ਤੱਦਣ ਉੱਦਾਂ ਹੋ ਤਾਂ ਦਾ ਪਾਈਆ ਦਾ ਤੂੰ ਹੈਦਾ ਤੋਲੀ ਦੇ ਨੇਲੀਆ ਦੀ ਨਾ ਮੰਦੇ ਦੇ ਥਮੇਤੀ ਉੱਡ ਦੇਂਦਾ ਮੰਜੇ ਦੇ ਨਾਲ ਕੌਣ ਉੱਡੂ ਇਹ ਤਾਂ ਤੈਨੂੰ ਮੈਂ ਦੱਸ ਦੂੰ ਅੱਜ ਕੂਲਰ ਦੇ ਮੂਹਰੇ ਤਾਂ ਮੈਂ ਹੀ ਪਊਂਗਾ ਨਾ ਤੂੰ ਥਾਲਿਆ ਤੁਲਣ ਮੂਲੇ ਤਿੱਦਾਂ ਪੈ ਦੇਂਦਾ ਤੂੰ ਇਹਦੀਆਂ ਤਿਫਤਾਂ ਦਿੰਦਾ ਜਾਂ ਥਾਲਿਆ ਬਿਜਲੀ ਦਾ ਬਿੱਲ ਭੁਲਾਨਾ ਮੈਂ ਧਰਦਾ ਬੱਦਾ ਦਵਾਈਆਂ ਤੁਲਲ ਮੂਲੇ ਤਾਂ ਮੈਂ ਹੀ ਪਾਊ ਕੂਲਰ ਮੂਰੇ ਤਾਂ ਪਏਗਾ ਜੇ ਤੈਨੂੰ ਮੈਂ ਮੰਜਾ ਡਾਉਣ ਦਊਂਗਾ ਵੱਡਾ ਜਵਾਈ ਕਰਕੇ ਸਾਰਾ ਕੁਛ ਲੈ ਲੇਗਾ ਤੂੰ ਹਾਂ ਥਾਲਿਆ ਲੈ ਦੂੰਦਾ ਮੈਂ ਤੂੰ ਮੰਦਾ ਦਾਂ ਦੀ ਦਲ ਧਰਦਾ ਆਹ ਲੈ ਦਾ ਤਾਂ ਮੰਦਾ ਆਹ ਬੈਠਾ ਦੱਤ ਹਲਾ ਤੇ ਦਿੱਤਾ ਹੁਣ ਥਾਲਿਆ ਤੁਸੀਂ ਸਾਰੇ ਜਾਣੇ ਖੜੇ ਦੇਖੀ ਜਾਂਦੇ ਹੋ ਤੁਸੀਂ ਕੋਈ ਕਹਿ ਨਹੀਂ ਸਕਦਾ ਇਹਨੂੰ ਕੁਛ ਮੈਂ ਸ਼ਹਿਰੋਂ ਆਇਆ ਮੈਨੂੰ ਜ਼ਿਆਦਾ ਗਰਮੀ ਲੱਗਦੀ ਆ ਥਾਲਾ ਦਲਮੀ ਦਲਮੀ ਤਾਂ ਐਂ ਤਲਦਾ ਜਿਵੇਂ ਉੱਥੇ ਥੈਰ ਪੱਥੇ ਤੇ ਇੱਟਾਂ ਬਣਾਉਂਦਾ ਹੁੰਦਾ ਥਾਲਿਆ ਦਲ ਹੀ ਪਤਵਾ ਲਈ ਆ ਉੱਥੇ ਤੂੰ ਫਲਦਾ ਬਣਾਉਣਾ ਤੇ ਇੱਟਾਂ ਸੇਤਨ ਦਾ ਨਾ ਪੱਥੇ ਤੇ ਉਹ ਜਾਣਦੇ ਤੂੰ ਆਪਦਾ ਮੰਜਾ ਪਿੱਛੇ ਕਰ ਲਾ ਐਵੇਂ ਲੱਤਾਂ ਨਾ ਤੜਾ ਲਈ ਮੇਰੇ ਤੋਂ ਥਾਲਿਆ ਲੱਤਾਂ ਤੋਲਣ ਲਈ ਨਾ ਲੱਤਾਂ ਪਹਿਲਾਂ ਤੱਤਣੀਆਂ ਪੈਂਦੀਆਂ ਆਹ ਦੇਖ ਲਾ ਤੱਤ ਲੈਂਦਾ ਤੱਤਦਾ ਡਿਸਕ ਹਿਲਾ ਦਿੰਦਾ ਆਪਣੀ ਉਹ ਡਿਸਕ ਕਿਹਦੀ ਹਿਲਦੀ ਆ ਕਿਹਦੀ ਨਹੀਂ ਇਹ ਤਾਂ ਬਾਅਦ ਦੀ ਗੱਲ ਆ ਮੇਰੇ ਸਰੀਰ ਤੇ ਨਾ ਜਾਈ ਬੜਕਾ ਬੜਕਾ ਮਾਰੂੰਗਾ ਤੂੰ ਬੜਤਾ ਬੜਤਾ ਮਾਰੇਂਦਾ ਮੈਨੂੰ ਮਾਰੇਂਦਾ ਬੜਤਾ ਥਾਲਿਆ ਤੇਰੇ ਨਾ ਇੱਕ ਤੇ ਦਮਾਰਨਾ ਦੋ ਵਾਰੀ ਤੱਤਰੀ ਥਾਂ ਤੇ ਧੁੰਮ ਤੇ ਦਿਰੇਂਦਾ ਹਜੇ ਦਿਰੇਂਦਾ ਹੀ ਨਾਲ ਹੀ ਇੱਕ ਹੋਰ ਮਾਰਨਾ ਤਾਰ ਵਾਰੀ ਧੁੰਮ ਦੇਣਾ ਤੱਤਰੀ ਮਾਂ ਧੁੰਮ ਤੇ ਜ਼ਮੀਨ ਤੇ ਦੱਦਿਆਂ ਦੇਣਾ ਤੂੰ ਅੱਛਾ ਤੂੰ ਜ਼ਮੀਨ ਦੀ ਧਮਕੀ ਮੈਨੂੰ ਦੇਣਾ ਪਟਵਾਰੀ ਨੂੰ ਦੇਣਾ ਆਹ ਚੱਕ ਤੈਨੂੰ ਪਤਾ ਨਹੀਂ ਪਟਵਾਰੀ ਤੇ ਜ਼ਮੀਨ ਦਾ ਰਿਸ਼ਤਾ ਕੀ ਹੁੰਦਾ ਆ ਜਾ ਢਿੱਡ ਮਾਰ ਤੂੰ ਪਹਿਲਾਂ ਢਿੱਡ ਹੀ ਮਾਰ ਲਾ ਦਲ ਬਣੀ ਨੀ ਤੇਲੀ ਲੀਥਾਂ ਤਲਦਾ ਮੇਲੀਆਂ ਉੱਤਾ ਹੋਣ ਦੀ ਤੋਥੀ ਤਦੋ ਮੁੰਡੇ ਤੇ ਥਾਤੇ ਫੇਲ ਗਿੱਠੇ ਦਾ ਗਿੱਠਾ ਉਹ ਬਾਰ ਬਾਰ ਗਿੱਠਾ ਗਿੱਠਾ ਕਹਿ ਕੇ ਨਾ ਬੋਡੀ ਸ਼ੇਵਿੰਗ ਨਾ ਕਰ ਐਸਾ ਕੇਸ ਪਵਾ ਕੇ ਅੰਦਰ ਗਾਉਂਗਾ ਮੁੜ ਕੇ ਨਿਕਲ ਨਹੀਂ ਹੋਣਾ ਤੇ ਤੋਂ ਅੱਥਾ ਤੂੰ ਥੋੜਾ ਦਵਾਏਂਦਾ ਮੈਨੂੰ ਥਾਲਿਆ ਥੋੜਾ ਦਵਾਉਣ ਲਈ ਪਹਿਲਾਂ ਤੇਸ ਹੁੰਦਾ ਤੇਸ ਤੇ ਦਵਾਈ ਦੇਣੀ ਪੈਂਦੀ ਆ ਦਵਾਹਾਂ ਨੂੰ ਆ ਤੇ ਇਹਨਾਂ ਤੋਂ ਦੱਥ ਤਿਹੜਾ ਬੰਦਾ ਮੇਰੇ ਵਿਰੁੱਧ ਦਵਾਈ ਦਊਦਾ ਇਹਨਾਂ ਨੇ ਤਹਿਣਾ ਇਹਨਾਂ ਦਿੱਥਾ ਤੇ ਮਦਲਾ ਜਿਹਾ ਬੰਦਾ ਤਾਂ ਅਸੀਂ ਤਦੇ ਦੇਖਿਆ ਹੀ ਨਹੀਂ ਸਾਡੇ ਟੱਬਰ ਤੇ ਬੇ ਭਾਈ ਤੂੰ ਤਾਂ ਆਉਣਾ ਬੇ ਪੁੱਤ ਕਿਉਂ ਲੜੀ ਜਾਂਦੇ ਹੋ ਮੈਂ ਕੱਲ ਨੂੰ ਕੂਲਰ ਹੋਰ ਲਿਆ ਕੇ ਦੇ ਦੂੰ ਤੁਹਾਨੂੰ ਸੁਣ ਗਿਆ ਕੱਲ ਨੂੰ ਤੇਰਾ ਨਵਾਂ ਕੂਲਰ ਆਜੂਗਾ ਉਹਦੇ ਮੂਹਰੇ ਪੈ ਜੀ ਹੁਣ ਮੈਨੂੰ ਪੈਲਣ ਦੇ ਉਹ ਥਲਿਆ ਤਾਲੂ ਤੇਲਾ ਤੂਲਾ ਲਾਊਦਾ ਮੇਲਾ ਤਾਂ ਉਹ ਪਿਆ ਇਹ ਉਦੋਂ ਆਇਆ ਸੀ ਜਦੋਂ ਮੇਲਾ ਵਿਆਹ ਹੋਇਆ ਸੀ ਅੱਥਾ ਇਹ ਮੇਲੇ ਥਾਲੇ ਲੈ ਤੇ ਆਏ ਸੀ ਤੇ ਥਾਦੇ ਦੀਦੇ ਨੂੰ ਦਲਮੀ ਨਾ ਲੱਦੇ ਆਹ ਥਲੇ ਆ ਪੁੱਛ ਲੈ ਇਹਨਾਂ ਦੋਨਾਂ ਨੂੰ ਜੀਜਾ ਜੀ ਮੈਂ ਹੱਥ ਜੋੜਦਾ ਬਸ ਕਰੋ ਮੈਂ ਸੈਟਿੰਗ ਹੀ ਇੱਦਾਂ ਦੀ ਕਰ ਦਿੰਦਾ ਕਿ ਤੁਸੀਂ ਦੋਨੇ ਜਾਣੇ ਕੂਲਰ ਦੇ ਮੂਹਰੇ ਪੈ ਜਾਓਗੇ ਨਾਲੇ ਸਾਡੇ ਪੈਸੇ ਬਚ ਜਾਣਗੇ ਨਾਲੇ ਤੁਹਾਡੀ ਲੜਾਈ ਖਤਮ ਹੋਜੂ ਇੱਦਾਂ ਤੇ ਮੈਂ ਤਲ ਦੇਣਾ ਤੂੰ ਤਾਂ ਫਿਰ ਤਲ ਤੇ ਦਿਖਾ ਜੀਜਾ ਜੀ ਕਰੂੰਗਾ ਤਾਂ ਜੇ ਤੁਸੀਂ ਮੰਜੇ ਤੋਂ ਥੱਲੇ ਉਤਰੋਗੇ ਉਤਰੋ ਦੋਨੇ ਜਾਣੇ ਉਤਰੋ ਉਹ ਆਹ ਤੀ ਦਲ ਹੋਈ ਇਹ ਤਾਂ ਤੂੰ ਦੋਨੇ ਮੰਦੇ ਨਾਲ ਦੌੜਤੇ ਜੀਜਾ ਜੀ ਮੈਨੂੰ ਮੇਰਾ ਕੰਮ ਤਾਂ ਕਰਨ ਦਿਓ ਇੱਕ ਮਿੰਟ ਤਲ ਤਲ ਤਰਤੀ ਤਦਾਂ ਤੁਸੀਂ ਮੰਜੇ 'ਤੇ ਪਾਓ ਜੀਜਾ ਜੀ ਤੁਸੀਂ ਵੀ ਪਾਓ ਜੀਜਾ ਜੀ
ਉਹ ਦੋਨੋਂ ਜੀਜਿਆਂ ਨੂੰ ਹਵਾ ਆਉਂਦੀ ਪਈ ਆ। ਹਾਂ ਹਾਂ ਆਉਂਦੀ ਪਈ ਆ। ਬਸ ਠੀਕ ਆ, ਸੋ ਜਾਓ ਫਿਰ। ਐ ਕਿਵੇਂ ਸੌਂ ਜਾਓ? ਉਹ ਮੈਂ ਥੱਬਾ ਰੋਟੀਆਂ ਦਾ ਬਣਾਇਆ, ਉਹ ਕੌਣ ਖਾਊਗਾ? ਨਾਲੇ ਤੁਹਾਡੇ ਭਰਵੇਂ ਟਿੰਡੇ ਬਣਾਏ ਨੇ। ਲਿੰਦੇ? ਉਹ ਤਾਂ ਮੈਂ ਭੁੱਲ ਹੀ ਦਿਆ ਸੀ, ਲਿੰਦੇ ਬਣਵਾਏ ਸੀ ਤੈ ਤੇ। ਲਿਆਓ ਫਟਾਫਟ, ਇਹਨਾਂ ਨੂੰ ਥਾਰਿਆਂ ਨੂੰ ਵੀ ਦੇ, ਥਾਰੇ ਥਾਨ ਦੇ ਭਰਵੇਂ ਲਿੰਦੇ। ਦੇਖਿਆ, ਮੈਂ ਤੈਨੂੰ ਕਿਹਾ ਸੀ ਨਾ ਵੀ ਸਾਜਰੇ ਉੱਠੀ, ਆਪਣੇ ਨਾਲੋਂ ਪਹਿਲਾਂ ਚੁੱਲ੍ਹਾ ਸਾਂਭ ਲਿਆ, ਹੁਣ ਜਦੋਂ ਉੱਠਣਗੀਆਂ ਫਿਰ ਆਪਾਂ ਲੱਗਾਂਗੀਆਂ। ਉਹ ਤਾਂ ਠੀਕ ਆ, ਪਰ ਇਹ ਤਾਂ ਲੇਟ ਹੀ ਬੜਾ ਉੱਠਦੀ ਆ, ਅੱਜ ਪਤਾ ਨਹੀਂ ਕਿਵੇਂ ਸਾਜਰੇ ਉੱਠ ਖੜੀ। ਉਹ ਤੈਨੂੰ ਮੈਂ ਦੱਸ ਦਿੰਦੀ ਹਾਂ, ਅੱਜ ਬੜੇ ਜੀਜਾ ਜੀ ਜਲਦੀ ਉੱਠ ਖੜੇ ਸੀਗੇ ਅਤੇ ਉਹ ਤਾਂ ਬਾਹਰ ਨੂੰ ਚਲੇ ਗਏ ਅਤੇ ਇਹ ਮਹਾਰਾਣੀ ਆ ਲੰਬੋ ਨੂੰ ਲੈ ਕੇ ਚੁੱਲ੍ਹੇ 'ਚ ਵੜ ਗਈ। ਕੋਈ ਨਾ, ਇੱਕ ਦਿਨ ਚੋਰ ਦਾ 100 ਦਿਨ ਸਾਧ ਦਾ, ਕੱਲ੍ਹ ਤੋਂ ਮੈਂ ਸਵੇਰੇ ਸਾਜਰੇ ਉੱਠੂ, ਜਲਦੀ ਹੋਈ ਕਬਜ਼ਾ ਕਰ ਲੈਣਾ ਸੋਈ 'ਤੇ। ਇਹਨਾਂ ਨੂੰ ਤਾਂ ਹੁਣ ਮੈਂ ਦੱਸਦੀ ਹਾਂ ਵੀ ਉੱਠੋ ਇੱਥੋਂ। ਓ ਉੱਠ ਖੜੋ ਹੁਣ, ਆ ਸਬਜ਼ੀ ਬਣ ਤਾਂ ਗਈ ਤੁਹਾਡੀ, ਹੁਣ ਇੰਨਾ ਸੇਕ ਲਵਾ ਲਵਾ ਇਹ ਕਾਲੀ ਕਰਨੀ ਆ। ਨਾ ਚਾਹੇ ਕਾਲੀ ਆ ਚਾਹੇ ਪੀਲੀ ਆ, ਜਿਹੋ ਜਿਹੀ ਮਰਜ਼ੀ ਆ, ਸਬਜ਼ੀ ਅਸੀਂ ਖਾਣੀ ਆ, ਨਾ ਤੂੰ ਕਾਹਨੂੰ ਰੜੀ ਜਾਂਦੀ ਆ। ਦੀਦੀ ਐ ਆ, ਸਵੇਰ ਦੀ ਰੋਟੀ ਸਾਰਿਆਂ ਨੇ ਖਾ ਲਈ ਅਤੇ ਦੁਪਹਿਰ ਦੀ ਤੁਸੀਂ ਸਬਜ਼ੀ ਧਰੀ ਜਾਂਦੇ ਹੋ, ਉਹ ਪਹਿਲਾਂ ਸਵੇਰ ਦਾ ਕੰਮ ਨਿਬੇੜੀ ਦਾ ਫਿਰ ਦੁਪਹਿਰ ਦਾ ਛੇੜੀ ਦਾ ਵਾ। ਨਾਲੇ ਵੀਰ ਜੀ ਤਾਂ ਬਾਹਰ ਗਏ ਹੋਏ ਨੇ, ਉਹ ਅਮਰ ਤਾਂ ਹਲੇ ਘਰੇ ਆ, ਉਹਨਾਂ ਨੇ ਤਾਂ ਰੋਟੀ ਖਾਣੀ ਆ, ਉਹਨਾਂ ਵਾਸਤੇ ਮੈਂ ਬਣਾਉਣੀ ਆ ਹਲੇ। ਕੋਈ ਨਹੀਂ, ਉੱਠ ਜਾਂਦੇ ਆ, ਹੁਣ ਜਿੰਨਾ ਟਾਈਮ ਲੱਗਣਾ ਉਹਨਾਂ ਤਾਂ ਲੱਗਣਾ ਹੀ ਆ, ਥੋੜ੍ਹੀ ਦੇਰ ਵੇਟ ਕਰੋ। ਆ ਜਿਹੜਾ ਚੁੱਲ੍ਹੇ ਪਿੱਛੇ ਥੋੜ੍ਹਾ ਰੌਲਾ ਪੈਂਦਾ ਨਾ, ਮੈਂ ਅੱਜ ਜਬ ਨਿਬੇੜੇ ਦੇਣਾ, ਅੱਜ ਇੱਕ ਹੋਰ ਚੁੱਲ੍ਹਾ ਲਿਆ ਕੇ ਰੱਖ ਦੇਣਾ। ਚੁੱਲ੍ਹਾ ਰਹਿਣ ਦਿਓ, ਤੁਸੀਂ ਐਂ ਕਰੋ ਸਾਨੂੰ ਗੈਸ ਲਿਆ ਦਿਓ। ਉਹ ਗੈਸ ਕੀ ਕਰਨਾ ਜਾਂ ਚੁੱਲ੍ਹੇ ਨਾਲ ਸਰਦਾ? ਮੰਮੀ ਐਂ ਤਾਂ ਫਿਰ ਆਪਣਾ ਬਟਨਾਂ ਵਾਲੇ ਮੋਬਾਈਲ ਨਾਲ ਵੀ ਸਰਦਾ, ਫਿਰ ਕੈਮਰੇ ਵਾਲੇ ਕਿਉਂ ਲਾ ਕੇ ਰੱਖੇ ਨੇ? ਆ ਆਪਣੇ ਆਂਢੀ ਗੁਆਂਢੀ ਸਾਰੇ ਅਪਡੇਟ ਹੋ ਗਏ, ਬਸ ਇੱਕ ਆਪਾਂ ਹੀ ਆ ਜਿਹੜੇ ਚੁੱਲ੍ਹਾ ਬਾਲਦੇ ਹਾਂ। ਇਹਦੀ ਆਹ ਗੱਲ ਨਾਲ ਤਾਂ ਮੈਂ ਵੀ ਸਹਿਮਤ ਹਾਂ, ਜੇ ਗੈਸ ਵਾਲਾ ਚੁੱਲ੍ਹਾ ਹੋਊਗਾ ਨਾ ਤਾਂ ਧੂੰਏ ਤੋਂ ਤਾਂ ਖਹਿੜਾ ਛੁੱਟੂਗਾ। ਉਹ ਵੀ ਕਰ ਦਿੰਦੀ ਹਾਂ, ਫਿਲਹਾਲ ਤੁਸੀਂ ਚੁੱਲ੍ਹਾ ਇੱਕ ਹੋਰ ਧਰ ਲਓ। ਉਹ ਕੀ ਸਵੇਰੇ ਸਵੇਰੇ ਰੌਲਾ ਪਾਇਆ? ਕਿਰਨ ਭੈਣੇ ਇੱਕ ਗੱਲ ਦੱਸ, ਆਹ ਪਟਵਾਰੀ ਜੀਜਾ ਘਰੇ ਵੀ ਏਦਾਂ ਹੀ ਧੁੱਪ ਚੜੀ ਤੇ ਉੱਠਦਾ ਕਿ ਇੱਧਰ ਸਹੁਰੇ ਆ ਕੇ ਫੈਲਦਾ? ਲੈ ਤੁਹਾਨੂੰ ਦੋਨਾਂ ਨੂੰ ਬੜਾ ਹਾਸਾ ਆਉਂਦਾ। ਨਾ ਹਾਸਾ ਆਵੇ ਨਾ, ਇਹਨੇ ਗੱਲ ਹੀ ਇਹੋ ਜਿਹੀ ਕੀਤੀ ਆ। ਇਹਨੇ ਕੀਤੀ ਆ ਸੋ ਕੀਤੀ ਆ, ਤੁਹਾਡਾ ਦੋਨਾਂ ਨਾਲ ਹੱਸਣ ਦਾ ਕੀ ਮਤਲਬ ਬਣਦਾ? ਨਾਲੇ ਤੂੰ ਸੁਣ ਲਾ, ਤੇਰਾ ਜੀਜਾ ਪਟਵਾਰੀ ਆ, ਕੋਈ ਐਰਾ ਗਹਿਰਾ ਨੱਥੂ ਗਹਿਰਾ ਨਹੀਂ, ਉਹਦੀ ਮਰਜ਼ੀ ਆ ਜਦੋਂ ਮਰਜ਼ੀ ਉੱਠੇ। ਉਹ ਭੈਣੇ ਮੈਂ ਦੱਸ ਇਹੋ ਜਿਹਾ ਕੀ ਕਹਿਤਾ ਜਿਹੜਾ ਤੂੰ ਗੁੱਸਾ ਚੜਾ ਲਿਆ? ਉਹ ਮੈਂ ਤਾਂ ਕਹਿਣਾ ਕਿ ਸਰਕਾਰ ਨੇ ਅੱਜ ਕੱਲ੍ਹ ਪਟਵਾਰੀਆਂ 'ਤੇ ਸਖ਼ਤੀ ਬਹੁਤ ਕੀਤੀ ਹੋਈ ਆ, ਜੇ ਜੀਜਾ ਇੰਨੀ ਲੇਟ ਉੱਠਦਾ ਤਾਂ ਕੰਮ 'ਤੇ ਕਿਹੜੇ ਵੇਲੇ ਪਹੁੰਚਦਾ ਹੋਊਗਾ? ਓ ਹਾਂ ਵੀ ਸਾਲਿਆ, ਤੈਨੂੰ ਬੜੀ ਟੈਨਸ਼ਨ ਆ ਮੇਰੇ ਸੌਣ ਤੋਂ। ਉਹ ਨਹੀਂ ਨਹੀਂ ਜੀਜਾ ਜੀ, ਮੈਨੂੰ ਕਾਹਦੀ ਟੈਨਸ਼ਨ ਹੋਣੀ ਆ, ਉਹ ਮੈਂ ਤਾਂ ਮਜ਼ਾਕ ਕਰਦਾ ਸੀ। ਜੀਜੇ ਨਾਲ ਸਾਲੀਆਂ ਮਜ਼ਾਕ ਕਰਦੀਆਂ ਚੰਗੀਆਂ ਲੱਗਦੀਆਂ, ਸਾਲੇ ਨਹੀਂ। ਅੱਗੇ ਤੋਂ ਨਾ ਮੇਰੇ ਨਾਲ ਮਜ਼ਾਕ ਕਰਨ ਦੀ ਕੋਸ਼ਿਸ਼ ਨਾ ਕਰੀ। ਉਹ ਜੀਜਾ ਜੀ ਗੁੱਡ ਮਾਰਨਿੰਗ, ਉੱਠ ਖੜੇ? ਫਿਰ ਉੱਠਣਾ ਹੀ ਸੀ, ਇਹਨੂੰ ਮੈਂ ਸੁੱਤਾ ਪਿਆ ਚੰਗਾ ਨਹੀਂ ਲੱਗਦਾ, ਚੁੱਭਦਾ ਨਾ ਇਹਦੇ ਮੈਂ। ਉਹ ਕੀ ਕਿਹਾ ਤੂੰ ਜੀਜਾ ਜੀ ਨੂੰ? ਕੁਛ ਨਹੀਂ ਕਿਹਾ ਵੀਰੇ, ਮੈਂ ਤਾਂ ਸਹਿ ਸਵਾਏ ਭੈਣ ਨੂੰ ਪੁੱਛਿਆ ਸੀ ਕਿ ਜੀਜਾ ਜੀ ਉੱਧਰ ਵੀ ਇੰਨੀ ਲੇਟ ਉੱਠਦੇ ਨੇ, ਅੱਜ ਕੱਲ੍ਹ ਸਰਕਾਰ ਪਟਵਾਰੀਆਂ ਦੁਆਲੇ ਬਾਹਲੀ ਹੋਈ ਹੋਈ ਆ, ਮੈਂ ਤਾਂ ਮਜ਼ਾਕ ਕਰਦਾ ਸੀ, ਜੀਜਾ ਜੀ ਨੇ ਸੁਣ ਲਿਆ ਤੇ ਇੰਨੀ ਕੁ ਗੱਲ ਦਾ ਗੁੱਸਾ ਕਰ ਲਿਆ। ਹਾਂਜੀ, ਮੈਂ ਵੀ ਕੱਲ੍ਹ ਖ਼ਬਰ ਸੁਣੀ ਸੀ ਵੀ ਇੱਕ MLA ਸਕੂਲ ਚੱਲ ਗਿਆ ਤੇ ਸਾਰੇ ਟੀਚਰਾਂ ਦੁਆਲੇ ਹੋ ਗਿਆ ਲੇਟ ਆਉਣ ਕਰਕੇ। ਮੈਂ ਟੀਚਰ ਨਹੀਂ ਪਟਵਾਰੀ ਲੱਗਿਆ ਹੋਇਆ, ਨਾਲੇ ਜਿਹੜੀ ਗੱਲ ਇਹਨੇ ਕਹੀ ਸੀ ਨਾ ਉਹ ਲਾ ਕੇ ਕਹੀ ਸੀ ਮੈਨੂੰ। ਕਿਰਨ ਰੋਟੀ ਨਾ ਬਣਾਈ, ਮੈਂ ਨਹੀਂ ਖਾਣੀ। ਜੀਜਾ ਜੀ ਤੁਸੀਂ ਫੇਰ ਗੁੱਸਾ ਕਰੀ ਜਾਂਦੇ ਹੋ, ਉਹ ਮੈਂ ਤਾਂ ਤੁਹਾਨੂੰ ਸਿਰਫ ਇੰਨਾ ਹੀ ਪੁੱਛਿਆ, ਜੇ ਤੁਸੀਂ ਦਫ਼ਤਰੋਂ ਲੇਟ ਹੋ ਜਾਂਦੇ ਹੋ ਤਾਂ ਤੁਹਾਨੂੰ ਕੋਈ ਬੋਲਦਾ ਨਹੀਂ। ਉਹ ਮੈਨੂੰ ਕਿਹਨੇ ਬੋਲਣਾ, ਸਾਡੇ ਕੋਲੋਂ ਤਾਂ ਜ਼ਮੀਨਾਂ ਵੀ ਪੁੱਛ ਕੇ ਬੋਲਦੀਆਂ ਨੇ, ਕਿਹਦੇ ਨਾਂ ਬੋਲਣਾ, ਮੈਨੂੰ ਕਿਹੜਾ ਬੋਲ ਪੂ ਏ। ਉਹ ਬਿਲਕੁਲ ਸਹੀ ਕਿਹਾ ਜੀਜਾ ਜੀ ਤੁਸੀਂ। ਓਏ ਅਮਰ, ਸਵੇਰੇ ਸਵੇਰੇ ਕਿਉਂ ਜੀਜਾ ਜੀ ਨੂੰ ਪੁੱਠਾ ਬੋਲਦਾ? ਚੱਲ ਮਾਫ਼ੀ ਮੰਗ ਜੀਜਾ ਜੀ ਤੋਂ। ਮਾਫ਼ੀ?
पर बिरे मैं ता की मैं ता तेनू सुनिया नी माफी मंग प्राणे तो जीजा जी मैनू माफ कर दे जे मेरे तो कोई गलती होगी होवे ता आ बनी ना गल बड़ी सियानी गल कीती आज तू दिल जित ले पटवारी साहब दा ओ जीजा जी दिल ता हजे थोड़ा जतना चलो आओ थोनू खेता नू गेड़ा कढ़ा के लियावा चल फिर आज उत्थे जाके मूड फ्रेश कर दे आपा मैं समझ सकती हूं तड़े ते की बीतती है तड़ी कोई गलती नहीं सी फिर भी वीर जी ने तड़े तो माफी मंगवाई वड्डे वीर ने कहा सी गल तां मननी पैनी सी नाले माफी मंगन नाल मैं केड़ा छोटा हो गया गल छोटे जां वड्डे होण दे नहीं जी गल आ मान दी जेड़ा थोनू मिलदा नहीं ते तुसी उना दी हर गल मान लन्ने हो चाहे चंगी होवे चाहे माड़ी ओ चल कोई ना गगन तू एवें मन होला ना कर पर एक गल कहवा अज पहली बार मैनू आप नू नीवा महसूस हो रहा तुहानू तां अज हो रहा जी पर मैनू तां बहुत देर दा हो रहा पर फर्क बस इन्ना कि जो मैं अपनी अखां नाल देखदी आ ओह तुसी नहीं देखदे मैं देखना भी नहीं सी चाहुंदा क्योंकि मैं अपने प्यो नू तां गवा लिया ते प्यो तो बाद मेरा सारा कुछ मेरा वड्डा भरा ते मैं अपने इस रिश्ते नू नहीं सी गवाउणा चाहुंदा इस करके मैं चुप वट्टी रखी आ चुप रहना समझदारी आ जी पर गलत सह के चुप रहना उस तो भी वड्डी गलती है हुण ए ना समझो जी भी मैं थोनू भड़काउनी आ भी तुसी बांह कढ के अगले ना जाके लड़ो पर जिथे थोड़ी गलती नहीं उथे तां माड़ा मोटा कुछ कहना चाहीदा दबदे नू दुनिया होर दबाउंदी है ते मैं नहीं चाहुंदी कि तुसी किसे तो भी दब के रहो गगन मैं दबदा नहीं मैं इज्जत करदा यही गल तां जी मैं थोनू बार बार समझाउनी आ भी जे तुसी सारिआं दी इज्जत करदे हो तां थोड़ी भी तां होणी चाहीदी आ पर जे थोनू हुण किसे ने कुछ कहा ना मैनू ना रोकिओ मैं मूहरे हो के बोल पैणा ओह नहीं नहीं गगन अपां सारिआं तों छोटे आ वड्डिआं सामणे बोलदे अपां चंगे नहीं लगदे जे छोटे आ ना तां छोटिआं नूं प्यार भी कीता जांदा नजायज़ माफ़ियां नहीं मंगाईआं जांदीआं अपना पंजाब होवे वाह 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 साला साहब ओ प्राणिया होली चल के ते खेतां च ना ला दी यार होली नु तू एदा कहना जिवें पहली बार स्कूटर चलाउना हुन्ना ना एंजॉय करन दे पटवारी साहब कदे कदे पिंडा दा दौरा करन आउंदे हुंदे ने कोई नहीं मोटर ते चल तेरा एंजॉय करा लैने ओ बीही मोड़ मोड़ ते बीही नंग चली सी होर हाय हाय दिल दा नहीं माड़ा आही सही पटवारी साहब क्या बात आ पटवारी साहब एंजॉय कर रहे ने पटवारी साहब नु एंजॉय करन दो साला साहब तुसी सिर्फ पिछे बैठ के देखो खेतां दे नजारे लो चौड़ी कराओ थोड़ी जी आज मौसम बड़ा बेईमान है नजारे यार नजारे बालियां फीलिंग आना चको ओ वेरी ब्यूटीफुल ब्यूटीफुल फार्म गुड गुड आई एम एंजॉय इट एंजॉय इट लत्ता लाई रखी लाइना थले पटवारी साहब हुण नहाउणगे साला साहब मोटर चल रही है ओ पटवारी साहब तुस तां ऐ कहने हो जिवें पहली बार मोटर चलदी देखी हुंदी आ नहा लिओ चलो आओ तुहानू पैली दा गेड़ा कढ़ावां हाँ चल आ जा देख लैने आ किन्ना सोहणा मौसम अज है ना आ फ्रैश एयर आ जा मेरे फेफड़िया च बढ़ जा ओ प्राणा जी ध्यान नाल किते पैली च ना गिर जे ओ कुछ नहीं हुंदा तू आ जा टेंशन ना ले जगह उच्ची नीची आ ओ कुछ नहीं हुंदा आ एंजॉय करन दे मैनू ओ कर लो जी मौज कर लो है जी मौज शहरां च ओ नहीं हैगी जेड़ी सुख सहूलत शहरां च ना ओ थोड़े इत्थे पिंडां च किथे ओ ऐ आ पटवारी साहब जेड़ा कुछ शहरां च ओ पिंडां च नहीं ਜਿਹੜਾ ਕੁਛ ਪਿੰਡਾਂ 'ਚ ਆ ਉਹ ਸ਼ਹਿਰਾਂ 'ਚ ਨਹੀਂ ਹੈਗਾ ਸਾਲਾ ਸਾਹਿਬ ਸ਼ਹਿਰੀਆਂ ਦੀ ਨਾ ਬੇਇੱਜ਼ਤੀ ਨਾ ਕਰੋ ਤੁਹਾਨੂੰ ਪਤਾ ਤੁਹਾਡੀ ਭੈਣ ਵੀ ਸ਼ਹਿਰੀਆਂ ਦੇ ਘਰੇ ਆ ਤੁਹਾਡੇ ਇੱਥੇ 24 ਮਿੰਟ ਨਹੀਂ ਬਿਜਲੀ ਹੁੰਦੀ ਉੱਥੇ 24 ਘੰਟੇ ਬਿਜਲੀ ਰਹਿੰਦੀ ਆ
नाले थोड़े गर्मी की नहीं है, एड़ा एड़ा मच्छर, एड़ा एड़ा मच्छर। ले तुसी मच्छर वाली गल हजे तक नहीं भूले जीजा जी, और ताही तो थानू कूलर मूहरे पाया सी। पाया सी कूलर मूहरे, कूलर चलिया भी है सारी रात, कदे बंद हो गया कदे आ गई लाइट, मैं तो सुता ही नहीं सारी रात। जो तो मेरी अख बंद होया करे नाल ही थोड़ा कूलर बंद हो जाया करे। ताही फिर जीजा जी तुसी सवेरे लेट उठे हो। हुण पटवारी साहब ने नींद तो पूरी करनी सी ना, तू ना पहला मेरे मच्छरां दा जुगाड़ कर, शहर जा मच्छरदानी लिया। मच्छरदानी हुण? जीजा जी मैं थोनू मच्छरदानी फिर किस दिन लिया दूंगा, हुण नहीं। जवाब देना वह भी मैनू पटवारी साहब नू। ओ भरावा मैं कहड़ा थोड़े कोल रोज़ रोज़ आना, कदे कदा ही आना हुंदा। चल जा, मच्छरदानी तो मैनू अज ही चाहिए आ, लेके आ। ठीक है पटवारी साहब, ले आना जी, अज ही ले आना। ठीक है। वैसे मैं एक गल देखी तेरे च, तेनू सब पता कि परौणियां नू खुश किवें रखीदा। गुड। वैसे तेरे तो सीखना चाहिए परौणियां दी सेवा किवें करीदी आ। बस जीजा जी आ सेवा करनी भी थोड़े तो ही सीखी आ। जीजा जी मैं थोड़े ने एक गल करनी सी। कर, जिन्नियां मर्जी गल्लां कर। ओ जीजा जी मैं तो थोनू ऐ पुछना सी, जे आपां जनानियां दे नाम ते रजिस्ट्री करवाउने आ तां घट खर्चा हुंदा रजिस्ट्री दा? हाँ घट हुंदा, 50% रह जांदा सारा। पर तू कड़ी जनानी दे नाल लवाउणी आ रजिस्ट्री? ओ नहीं नहीं जीजा जी, मैं तां वैसे ही पुछदा सी। जे तेनू किसे ने पुछया तू तां ही मैनू पुछया, पटवारी आ गदा नहीं। ओ ना ना जीजा जी तुसी गल अपने ते ना लेके जाया करो, दरअसल गल एह आ जिहड़ा अपना गवांडी आ जीता उहने जगह वेचणी आ, ते जिहनू वेचणी आ ओह जनानी आ। ओ जे जीते ने जगह वेचणी आ तां तुसी क्यों नहीं लैंदे नाल लगवीं जगह थोड़ी? ओ नहीं नहीं जी, अपने कोलों कित्थे जगह लै होणी आ, अपने कोल तां इन्ने पैसे ही नहीं हैगे। ਉਹ ਪੈਸਿਆਂ ਦਾ ਤਾਂ ਸਾਰਾ ਇੰਤਜ਼ਾਮ ਹੋ ਜਾਂਦਾ ਜੇ ਜ਼ਮੀਨ ਲੈਣੀ ਹੋਵੇ। ਉਹ ਨਾ ਜੀ, ਜਿਹੜਾ ਮੇਰੇ ਕੋਲ ਆਪਣਾ ਖੇਤ ਆ ਇਹੀ ਸਾਂਭੀ ਜਾਈਏ, ਇਹੀ ਬਹੁਤ ਆ। ਯਾਰ ਉਹ ਤਾਂ ਸਾਂਭੀ ਹੋਈ ਆ, ਤੂੰ ਪਟਵਾਰੀ ਸਾਹਿਬ ਦੀ ਗੱਲ ਨਹੀਂ ਮੰਨ ਰਿਹਾ, ਨਾਲੇ ਹੁਣ ਟਰੈਕਟਰ ਟੁਕਟਰ ਵੀ ਆਪਦਾ ਲੈ ਲਓ, ਕਦੋਂ ਤੱਕ ਕਿਰਾਏ 'ਤੇ ਲਈ ਜਾਊਂਗੇ? ਉਹ ਨਹੀਂ ਜੀਜਾ ਜੀ, ਆਪਣਾ ਕਿਰਾਏ 'ਤੇ ਲੈ ਕੇ ਸਰੀ ਤਾਂ ਜਾਂਦਾ, ਕੀ ਫਾਇਦਾ, ਕਰਜ਼ਾ ਚੜ੍ਹਾਵਾਂਗੇ ਆਪਣੇ ਸਿਰ 'ਤੇ। ਤੁਸੀਂ ਨਹਾਉਣ ਨੂੰ ਕਹਿੰਦੇ ਸੀ, ਆ ਜਾਓ ਮੋਟਰ ਚੱਲਦੀ ਆ, ਆ ਕੇ ਨਹਾ ਲਓ। ਮੋਟਰ ਤਾਂ ਚੱਲਦੀ ਆ, ਸਾਲੇ ਦਾ ਦਿਮਾਗ ਵੀ ਬਹੁਤ ਚੱਲਦਾ। ਸਾਲਾ ਪਹਿਲਾਂ ਹੀ ਰੋਣੇ ਰੋ ਗਿਆ ਕਿ ਪਟਵਾਰੀ ਸਾਹਿਬ ਕੁਛ ਮੰਗ ਨਾ ਲੈਣ ਇਹਤੋਂ, ਹੁਣ ਤਾਂ ਪਟਵਾਰੀ ਸਾਹਿਬ ਨਹਾਉਣਗੇ, ਨਹਾਉਣਾ ਹੀ ਪੈਣਾ ਵੀਰੇ। ਲਿਆ ਦੇ ਛੇਤੀ ਛੇਤੀ, ਮੈਂ ਜਾਵਾਂ। ਸਾਰੀ ਜ਼ਿੰਦਗੀ ਦੀ ਕਮਾਈ ਆ ਜਿਹੜੀ ਮੈਂ ਲਾਉਣ ਲੱਗਿਆ। ਆਹ ਕਿਹੜੇ ਨੋਟ ਨੇ, ਇਹ ਕਿੱਥੋਂ ਲੈ ਕੇ ਆਏ ਹੋ? ਉਹ ਲਿਆਂਦਾ ਬਸ, ਇਹ ਨਾ ਪੁੱਛ ਕਿੱਥੋਂ ਲੈ ਕੇ ਆਇਆ, ਜਿਹੜਾ ਮੇਰਾ ਕੜਾ ਸੀ ਸੋਨੇ ਦਾ ਉਹ, ਤੇਰੇ ਗਹਿਣੇ ਸਾਰੇ ਉਹ ਵੇਚਦੇ, ਕੜਾ ਤਾਂ ਬਾਅਦ 'ਚੋਂ ਵੀ ਬਣ ਜੂਗਾ, ਜ਼ਮੀਨ ਨਹੀਂ ਹੱਥੋਂ ਜਾਣੀ ਚਾਹੀਦੀ। ਗਹਿਣੇ ਤਾਂ ਫਿਰ ਵੀ ਬਣ ਜਾਣਗੇ, ਜ਼ਮੀਨ ਬਣ ਜਾਵੇ ਬਸ, ਪਰ ਮੈਨੂੰ ਐਂ ਦੱਸੋ ਤੁਸੀਂ ਬਾਹਰ ਕੀ ਕਹਿ ਕੇ ਜਾਓਗੇ? ਕਹਿ ਕੇ ਕੀ ਜਾਣਾ, ਕਹਿ ਦੂੰਗਾ ਪ੍ਰਾਹੁਣੇ ਨੇ ਮੱਛਰਦਾਨੀ ਮੰਗੀ ਆ, ਉਹ ਲੈ ਕੇ ਆਉਣੀ ਆ। ਹਾਂ ਇਹ ਠੀਕ ਆ, ਤੁਸੀਂ ਛੇਤੀ ਜਾਓ, ਲੇਟ ਨਾ ਹੋ ਜਾਓ ਕਿਤੇ, ਛੇਤੀ ਜਾਓ। ਅਜੇ ਤੱਕ ਆਇਆ ਹੀ ਨਹੀਂ। ਹੈਲੋ ਗੁਰਪ੍ਰੀਤ, ਉਹ ਆ ਜਾ ਆ ਜਾ, ਭੱਜਿਆ ਭੱਜਿਆ, ਇੱਧਰ ਆ ਜਾ,
ਹੁਣ ਦੱਸ ਇੱਥੇ ਕਿਉਂ ਬੁਲਾਇਆ? ਉਹ ਵੀ ਦੱਸ ਦਿੰਦਾ ਤੈਨੂੰ ਕਿਉਂ ਬੁਲਾਇਆ ਉਰੇ, ਪਹਿਲਾਂ ਦੱਸ। ਚਾਹ ਪੀਏਗਾ ਜਾਂ ਸਿੱਧਾ ਚੂਹ ਪੀਣ ਚੱਲੀਏ? ਉਹ ਨਹੀਂ ਨਹੀਂ ਯਾਰ, ਚੂਹ ਵਾਲਾ ਕੰਮ ਤਾਂ ਮੇਰਾ ਬਣਦਾ ਨਹੀਂ। ਅੱਜ ਮੈਂ ਜਾਣਾ ਮੱਥਾ ਟੇਕਣ। ਮੱਥਾ ਟੇਕਣ? ਕੀ ਹੋਇਆ, ਕੋਈ ਖੁਸ਼ੀ ਦੀ ਗੱਲ ਆ? ਖੁਸ਼ੀ ਦੀ ਨਹੀਂ, ਬਹੁਤ ਖੁਸ਼ੀ ਦੀ ਗੱਲ ਆ। ਮੇਰੀ 9:30 ਬੈਂਡ ਆ ਗਏ, ਹੁਣ ਬਾਹਰ ਜਾਣ ਦੀ ਤਿਆਰੀ ਕਰਨੀ ਆ। ਓ ਵਾਹ, ਇਹ ਤਾਂ ਬਹੁਤ ਵਧੀਆ ਗੱਲ ਆ। ਚੱਲ ਮੁਬਾਰਕਾਂ ਵੀ ਜੀਤਿਆ। ਉਹ ਤੈਨੂੰ ਵੀ ਮੁਬਾਰਕਾਂ ਭਾਈ। ਹੁਣ ਤੂੰ ਮੁੱਦੇ ਵਾਲੀ ਗੱਲ 'ਤੇ ਆ, ਪਹਿਲਾਂ ਇਹ ਦੱਸ ਵੀ ਤੂੰ ਮੈਨੂੰ ਇੱਥੇ ਬੁਲਾਇਆ ਕਿਉਂ ਆ? ਦੇਖ ਜੀਤਿਆ, ਗੱਲ ਤਾਂ ਆਪਾਂ ਪਿੰਡ ਵੀ ਕਰ ਸਕਦੇ ਸੀ, ਪਰ ਮੈਂ ਐਂ ਚਾਹੁੰਦਾ ਸੀ ਗੱਲ ਆਪਾਂ ਉੱਥੇ ਕਰੀਏ ਜਿੱਥੇ ਤੂੰ ਹੋਵੇਂ ਅਤੇ ਮੈਂ ਹੋਵਾਂ, ਪਿੰਡ ਵਾਲਾ ਕੋਈ ਨਾ ਹੋਵੇ। ਮੈਂ ਤੇਰੇ ਫਾਇਦੇ ਦੀ ਗੱਲ ਕਰਨੀ ਆ। ਮੇਰੇ ਫਾਇਦੇ ਦੀ ਗੱਲ? ਉਹ ਛੇਤੀ ਦੱਸ ਇਹੋ ਜਿਹੀ ਕਿਹੜੀ ਮੇਰੇ ਫਾਇਦੇ ਦੀ ਗੱਲ ਆ। ਉਹ ਗੱਲ ਇਹ ਆ, ਜਦੋਂ ਪ੍ਰੋਪਰਟੀ ਡੀਲਰ ਤੇਰੀ ਜ਼ਮੀਨ ਦੇਖਣ ਆਇਆ ਸੀ, ਸਾਰੇ ਪਿੰਡ 'ਚ ਹਾਲਾ ਲਾਲਾ ਹੋ ਗਈ ਸੀ ਕਿ ਜੀਤਾ ਜ਼ਮੀਨ ਵੇਚਣ ਲੱਗਿਆ। ਉਹ ਤਾਂ ਹੋ ਗਈ ਸੀ, ਪਰ ਮਜਬੂਰੀਆਂ ਨੇ, ਕੀ ਕਰੀਏ। ਕਰ ਸਕਦਾ ਮੈਂ, ਕਰ ਸਕਦਾ ਜਿਹਦੇ ਨਾਲ ਤੇਰੀ ਜ਼ਮੀਨ ਵੀ ਵਿਕ ਜੂਗੀ ਅਤੇ ਪਿੰਡ ਦੇ ਵਿੱਚ ਰੌਲਾ ਵੀ ਨਹੀਂ ਪਊਗਾ। ਅੱਛਾ, ਉਹ ਕਿਵੇਂ? ਉਹ ਇੱਦਾਂ ਮੇਰੇ ਭਰਾ, ਤੇਰੀ ਜ਼ਮੀਨ ਮੈਂ ਲੈ ਲੈਂਦਾ, ਆਪਾਂ ਪਿੰਡ 'ਚ ਕਿਸੇ ਨੂੰ ਦੱਸਾਂਗੇ ਵੀ ਨਹੀਂ। ਤੇਰੀ ਜ਼ਮੀਨ ਲੈਣ ਵਾਲੀ ਤਾਂ ਗੱਲ ਠੀਕ ਆ, ਤੇਰੇ ਨਾਲ ਵੀ ਲੱਗਦੀ ਆ, ਪਰ ਪਿੰਡ 'ਚ ਤਾਂ ਪਤਾ ਲੱਗ ਹੀ ਜਾਣਾ ਕਿਉਂਕਿ ਉਹ ਵਾਹੁਣੀ ਵੀ ਤੂੰ ਹੈ। ਉਹ ਖਾ ਗਿਆ ਨਾ ਮਾਰ ਇੱਥੇ ਹੀ। ਸਾਨੂੰ ਵੀ ਬਜ਼ੁਰਗਾਂ ਨੇ ਸਿਖਾਇਆ, ਜੇ ਕਿਸੇ ਦੀ ਮਦਦ ਕਰਨੀ ਆ ਦਿਲੋਂ ਕਰਨੀ ਚਾਹੀਦੀ ਆ। ਜ਼ਮੀਨ ਤੇਰੀ ਮੈਂ ਲਊਂਗਾ ਅਤੇ ਵਾਹੇਂਗਾ ਵੀ ਤੂੰ, ਉਹ ਤੂੰ ਬਸ ਮੈਨੂੰ ਠੇਕਾ ਹੀ ਦੇਈ ਚੱਲੀ। ਸੱਚੀ ਭਾਈ, ਮੇਰੀ ਜ਼ਮੀਨ ਮੈਂ ਹੀ ਵਾਹੂੰਗਾ? ਹਾਂ ਤੂੰ ਹੀ ਵਾਹੇਂਗਾ, ਸਿਰਫ ਮਾਲਕ ਹੀ ਮੇਰੇ ਨਾਮ ਹੋਊ। ਤੂੰ ਬਸ ਦੋ ਕੰਮ ਕਰਨੇ ਨੇ। ਦੋ ਕੰਮ? ਉਹ ਮੈਂ ਤਾਂ 4 ਕੰਮ ਕਰਨ ਨੂੰ ਤਿਆਰ ਹਾਂ, ਤੂੰ ਦੱਸ ਤਾਂ ਸਹੀ ਕਰਨਾ ਕੀ ਹੈ। ਪਹਿਲਾ ਕੰਮ ਇਹ, ਪਿੰਡ 'ਚ ਕਿਸੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਕਿ ਤੇਰੀ ਜ਼ਮੀਨ ਮੈਂ ਲਈ ਆ। ਮਨਜ਼ੂਰ ਆ, ਨਹੀਂ ਪਤਾ ਲੱਗਦਾ ਕਿਸੇ। ਦੂਜੀ ਗੱਲ ਇਹ, ਮੇਰੇ ਨਾਲ ਪ੍ਰੋਪਰਟੀ ਡੀਲਰ ਵਾਲਾ ਕੰਮ ਨਾ ਕਰੀ, ਤੇਰੀ ਜ਼ਮੀਨ ਮੈਂ ਲੈਣ ਲੱਗਿਆ, ਮਾੜੀ ਮੋਟੀ ਰਹਿਤ ਕਰ ਦੇ। ਉਹ ਤੂੰ ਵੀ ਕੀ ਯਾਦ ਰੱਖੇਗਾ, ਜਿਵੇਂ ਤੂੰ ਕਹੇਗਾ ਨਾ ਉਦਾਂ ਹੀ ਕਰ ਲਾਂਗੇ। ਦੇਖ, ਤੇਰੀ ਜ਼ਮੀਨ ਬਣਦੀ ਆ 2.5 ਕਿੱਲੇ, ਪਿੰਡ ਦਾ ਰੇਟ ਤਾਂ ਤੈਨੂੰ ਪਤਾ ਹੀ ਆ, ਉਸ ਹਿਸਾਬ ਨਾਲ ਤੇਰੇ ਬਣਦੇ ਆ 50 ਲੱਖ ਰੁਪਏ। ਆ ਚੱਕ 50 ਲੱਖ ਰੁਪਏ, ਕੱਲ ਨੂੰ ਆਪਣੀ ਜ਼ਮੀਨ ਦੀ ਮਾਲਕੀ ਮੇਰੇ ਨਾਮ ਕਰਵਾ। ਤੂੰ ਕੱਲ ਦੀ ਗੱਲ ਛੱਡ, ਮੈਂ ਤਾਂ ਅੱਜ ਹੀ ਕਰਾ ਦਿੰਦਾ। ਓਏ ਤੂੰ ਤਾਂ ਮੇਰੀ ਸਾਰੀ ਟੈਨਸ਼ਨ ਚੱਕਤੀ। ਚੱਲ ਠੀਕ ਆ, ਚੱਲ ਫਿਰ ਕਰਾ ਦੇ ਮੇਰੇ ਨਾਂ 'ਤੇ। ਚੱਲ ਚੱਲੀਏ, ਪਟਵਾਰੀ ਨੂੰ ਮਿਲਦੇ ਹਾਂ, ਹੁਣੇ ਕਰਾ ਦਿੰਦੇ ਹਾਂ। ਉਹ ਕਿੱਧਰ ਗਏ ਸਾਰੇ, ਅੱਜ ਕੋਈ ਬਾਹਰ ਦਿੰਦੇ ਹੀ ਨਹੀਂ, ਨਾਲੇ ਕੀ ਬਣਾਇਆ ਸਬਜ਼ੀ 'ਚ? ਭਾਅ ਜੀ ਉਹ ਟਿੰਡੇ ਬਣਾਏ ਨੇ। ਟਿੰਡੇ? ਉਹ ਤਾਂ ਮੈਂ ਖਾਂਦਾ ਨਹੀਂ, ਮੈਨੂੰ ਤਾਂ ਕੜੀ ਸਵਾਦ ਲੱਗਦੀ ਆ। ਤੁਸੀਂ ਇੱਦਾਂ ਕਰੋ, ਮੇਰੇ ਜੋਗੀ ਕੜੀ ਬਣਾ ਦਿਓ। ਵੀਰ ਜੀ, ਸਬਜ਼ੀ ਤਾਂ ਬਣੀ ਪਈ ਆ, ਰੋਟੀ ਵੀ ਤਿਆਰ ਆ, ਹੁਣ ਮੈਂ ਐਨ ਟਾਈਮ 'ਤੇ ਕੜੀ ਕਿਵੇਂ ਬਣਾ ਦਾਂ? ਇਹ ਤਾਂ ਮੈਨੂੰ ਪਤਾ ਨਹੀਂ, ਪਰ ਤੁਹਾਨੂੰ ਬਣਾਉਣੀ ਜ਼ਰੂਰ ਪੈਣੀ ਆ। ਵੈਸੇ ਗੁਰਪ੍ਰੀਤ ਕਿੱਥੇ ਗਿਆ, ਦਿਖ ਨਹੀਂ ਰਿਹਾ ਕਿਤੇ। ਤੁਹਾਨੂੰ ਪਤਾ ਤਾਂ ਹੈ ਵੀਰ ਜੀ, ਉਹ ਤੁਹਾਡੇ ਵਾਸਤੇ ਹੀ ਗਏ ਨੇ ਸ਼ਹਿਰ ਮੱਛਰਦਾਨੀ ਲੈਣ। ਮੱਛਰਦਾਨੀ ਤਾਂ ਇੱਥੋਂ ਵੀ ਮਿਲ ਜਾਂਦੀ ਆ ਬਾਈਪਾਸ ਤੋਂ, ਸ਼ਹਿਰ ਕੀ ਕਰਨ ਗਿਆ ਉਹ? ਤੁਹਾਨੂੰ ਪਤਾ ਤਾਂ ਹੈ ਇੱਥੇ ਚੀਜ਼ ਕਿੱਥੇ ਵਧੀਆ ਮਿਲਦੀ ਆ, ਵਧੀਆ ਚੀਜ਼ ਲਈ ਤਾਂ ਸ਼ਹਿਰੇ ਜਾਣਾ ਪੈਂਦਾ, ਨਾਲੇ ਜੇ ਇੱਥੋਂ ਚੀਜ਼ ਮਿਲ ਵੀ ਜਾਵੇ ਨਾ, ਇੱਥੇ ਤਾਂ ਦੁੱਗਣੇ ਭਾਅ 'ਤੇ ਵੇਚਦੇ ਨੇ। ਅੱਛਾ, ਮੰਨ ਲੈਂਦੇ ਹਾਂ ਕਿ ਵੇਚਦੇ ਹੋਣਗੇ, ਨਾਲੇ ਆ ਵੇਚਣ ਅਤੇ ਖਰੀਦਣ ਤੋਂ ਯਾਦ ਆਇਆ, ਤੁਸੀਂ ਕੋਈ ਚੀਜ਼ ਵੇਚ ਜਾਂ ਖਰੀਦਣ ਬਾਰੇ ਸੋਚ ਤਾਂ ਨਹੀਂ ਰਹੇ? ਕੀ ਮਤਲਬ ਤੁਹਾਡਾ?
की चीज असि खरीदन बेचन लगे आ, समझी नहीं मैं कुछ। नहीं समझे, मैं समझा दिना। मैं सुनिया थोड़े ओ नाल दी जगह जीते आली तुसी ओ खरीदन नू फिरदे हो। थोनू किदा पता लग गया, हौली बोलो नाले। ओ मैं तां बंदे दी अख पढ़ के दस दिना कि बंदा जगह लैण चलिया के वेचन चलिया। चलो जे थोनू गल पता लग भी गई ना तो तुसी गल अपने तक ही रखियो, बाहर नहीं किसी नू पता लगनी चाहीदी। ओ नहीं पता लगती, गल तो अपने च ही रहूगी, पर मेरी एक शर्त आ, थोनू वो मननी पैनी आ। शर्त? केड़ी शर्त? जेड़ी जगह तुसी लेनी है ना उहदे विच ज्यादा तो नहीं, थोड़ा जा हिस्सा तो मैनू देना ही पैना। मतलब? मैं कुछ समझी नहीं। ओ मतलब मैं समझा देना, थोड़े घर वाले की भैन किरण का हिस्सा चाहिए मैनू। हुण तुसी नवी जगह तो ले ही रहे हो, दूजी जगह का भी फैसला तो करोगे ही, जो ओदा फैसला करोगे उदों तक किरण के सैना की थोनू लोड़ पैनी ही आ। सैन वो तो करूगी जे मैनू कुछ मिलेगा। ठीक है वीर जी, ये जदों भी आते हैं मैं कर दी इन्हां नाल गल। गल करते हैं, पुछ के दसते हैं, फैसला करना, ये सारिया गल्लां मैनू पसंद नहीं। मैं तो लोगों दी जमीन नहीं छड़दा, आपदी किवें छड़दा, पटवारी हाँ मैं। हुण मैं थोनू सीधी गल समझाती कि मेरा बनदा हिस्सा मैनू दे दिओ, नहीं तो मैं पूरे घर च डंड पा दूंगा कि यह चोरी जमीन खरीद रहे ने। ना ना वीर जी, इदा ना कहो, तुसी जिवें तुसी कह रहे हो ना हो जूगा उवें, बस मैनू एक बार इन्हां नाल गल कर लैण दो। फिर उही गल, जद मैं थोनू सीधे तरीके समझाई दिता कि मैनू की चाहीदा, थोड़े गल पल्ले नहीं पैंदी, जो मैं कहना ना उही होना चाहीदा, जो तुसी कहने हो ओ नहीं। हाँ जी वीर जी, जिवें तुसी कहने हो ना उवें होगा, बस गल बाहर नहीं निकलनी चाहीदी। और नहीं बाहर नहीं निकलती गल, कड़ी बनूगी अज? ठीक है वीर जी, हुणे बनाउनी आ मैं। ओ कड़ी तो की, हुण तो तुसी चौल भी धरोगे, जे मैं अद्धी रात नूं कहदा ना कुक्कड़ खाणा, तुसी तो वह भी बनाउंदे फिरोगे। पटवारी हाँ मैं। इन्हां दी लाइट भी नहीं आउंदी, ऑफिस वाले अंदर पक्खे थले बैठे ने। ओ छोटू गल सुन इधर आ। हाँ जी फुफड़ जी। ओ फुफड़ दे लग दियो, फुफड़ दी सेवा भी कर लिया करो, जा पानी लिया मेरे लिए। हाँ जी फुफड़ जी, लियाना। दीप आजा खेलिए। हाँ चल। ओए तेनू मैं हुणे पानी नू कह के हटिया, तू मैनू इग्नोर करी जाना, तेरे प्यो ने यही अकल सिखाई है थोनू? ओ थादुआ, तानू एवें लौला पाई जाना, त्यों दवातां नू दंद दित्ता, तुसी दाओ बत्त्यो थेदो दाते, ओ तोल तेरे तला पिया नाल उत्थे दलास पिया, आप तत्ते पानी पी ला। क्यों आप चक के किवें पी ला, इन्हां नू समझाउणा नहीं? वीर जी असीं इत्थे बैठियां ते हैगियां, सानू कह देना सी जवाकां नू कहण दी की लोड़ सी? ओ मैं तां कल्ले जवाकां नू समझाउण दी गल कीती आ। नहीं ते गलत की कहा वीर जी ने, ओह न्याणे नू इन्ना तां समझाउणा चाहीदा, जे कोई पानी मंगदा तां 50 कम छड्ड के पहला पानी देना चाहीदा। ओ चल फेर की हो गया, जवाक ने समझ जाणगे हौली हौली। ओ तू चुप रह, न्याणियां नू गलती ते टोकना चाहीदा, ऐं तां शह मिलदी आ उहनां नू। मनप्रीत एदी दल है नहीं थी, दिनी थादू ने बनाती। ओ तेनू तां वैसे भी कोई गल वड्डी नहीं लगदी। ओ गुस्सा का तू करी जांदे हो जीजा जी, आ निक्के निक्के गल्लां ते लड़दे चंगे लगदे हो। ओए ओही तां मैं तैना थलां ही ललन दे बहाने भालदा। जीजा जी बस करो, हरेक गल ते तुसी टोकदे चंगे नहीं लगदे। ओ एवें मारना गल्लां ज्यादा, मैनू सिखा ना तू। वीर जी तुसी भी किहनू कही जांदे हो, ओ जिहनू आप नहीं अकल ओ आपदे न्याणे नू की दऊगा। ओ कहिंदे हुंदे ने ना जिहे जिहे आले ओहे जिहे कुजे।
ਭਾਬੀ ਇਹ ਚ ਆਲੇ ਕੁੱਜੇ ਵਾਲੀ ਕਿਹੜੀ ਗੱਲ ਆ? ਇੱਥੇ ਗਲਤ ਬੋਲਦਾ ਪਿਆ ਜੀਜਾ, ਬੱਚੇ ਨੂੰ ਬੋਲਣ ਦਾ ਕੀ ਮਤਲਬ ਆ? ਇੱਥੇ ਖਾਮ ਖਾ ਕਲੇਸ਼ ਖੜਾ ਕਰੀ ਜਾਂਦਾ ਜੀਜਾ। ਨਾ ਤੁਹਾਡੇ ਘਰੇ ਕਲੇਸ਼ ਮੈਂ ਪਾਉਣਾ? ਆ ਦੇਖ ਲਾ ਕਿਰਨ, ਦੂਜੀ ਵਾਰ ਬੇਇੱਜ਼ਤੀ ਕਰਤੀ ਇਹਨੇ ਮੇਰੀ, ਹੁਣ ਮੈਂ ਬਰਦਾਸ਼ਤ ਨਹੀਂ ਕਰਨਾ। ਉਹ ਪੁੱਤ ਪਾਣੀ ਹੋਈਆਂ ਮੈਂ ਦੇ ਦਿੰਦੀ ਹਾਂ, ਕਿਉਂ ਇੰਨੀ ਗੱਲ ਵਧਾਈ ਆ? ਗੱਲ ਤਾਂ ਹੁਣ ਵੱਧ ਗਈ ਮੰਮੀ, ਮੈਂ ਤਾਂ ਸੋਚਦਾ ਸੀ ਨਿਆਣੇ ਨੂੰ ਨਹੀਂ ਅਕਲ, ਇੱਥੇ ਨਿਆਣੇ ਦੇ ਪਿਓ ਨੂੰ ਵੀ ਅਕਲ ਹੈ ਨਹੀਂ। ਉਹ ਤੂੰ ਤਾਂ ਜਮੇ ਸਿਰਾ ਲਾਤਾ ਓਏ, ਮੈਂ ਨਹੀਂ ਹੋਣਾ ਇੱਥੇ ਰਹਿੰਦਾ। ਕਿਰਨ ਸਮਾਨ ਚੱਕ ਚੱਲੀਏ ਇੱਥੋਂ। ਜੀ ਮੌਕਾ ਸਾਂਭ ਲਓ, ਤੁਹਾਡੇ ਜੀਜੇ ਨੂੰ ਜੀਤੇ ਦੀ ਜ਼ਮੀਨ ਦੇ ਸੌਦੇ ਬਾਰੇ ਸਾਰਾ ਕੁਛ ਪਤਾ, ਐਵੇਂ ਨਾ ਕਿਤੇ ਰੌਲਾ ਪਾ ਕੇ ਬਹਿ ਜਾਵੇ। ਪ੍ਰਾਹੁਣਿਆ ਏਦਾਂ ਤੈਨੂੰ ਕਿਵੇਂ ਕੋਈ ਕੁਛ ਕਹਿ ਜੂ? ਅਮਰ ਤੂੰ ਦੂਜੀ ਵਾਰ ਗਲਤੀ ਕੀਤੀ ਆ, ਡੁੱਲੇ ਬੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ, ਚੱਲ ਮਾਫ਼ੀ ਮੰਗ ਪ੍ਰਾਹੁਣੇ ਤੋਂ। ਮਾਫ਼ੀ? ਵੱਡੇ ਵੀਰੇ ਕਿਹੜੀ ਗੱਲ ਦੀ ਮਾਫ਼ੀ ਮੰਗਾਂ? ਮੈਂ ਕੁਛ ਗਲਤ ਤਾਂ ਕਿਹਾ ਨਹੀਂ। ਉਹ ਮੈਨੂੰ ਨਹੀਂ ਪਤਾ ਤੂੰ ਗਲਤੀ ਕੀਤੀ ਆ ਚਾਹੇ ਨਹੀਂ ਕੀਤੀ, ਮਾਫ਼ੀ ਮੰਗ, ਪ੍ਰਾਹੁਣਾ ਨਹੀਂ ਮਨਾਉਣਾ। ਹਰ ਵਾਰ ਤੁਸੀਂ ਬਿਨਾਂ ਗਲਤੀ ਤੋਂ ਮੇਰੇ ਤੋਂ ਮਾਫ਼ੀ ਮੰਗਵਾਉਣ ਲੱਗ ਜਾਂਦੇ ਹੋ, ਅਤੇ ਮੈਂ ਮਾਫ਼ੀ ਮੰਗ ਵੀ ਲੈਂਦਾ, ਪਰ ਵੀਰੇ ਹੁਣ ਮੈਂ ਮਾਫ਼ੀ ਨਹੀਂ ਮੰਗਣੀ। ਨਹੀਂ ਮੰਗਣੀ ਨਾ ਮਾਫ਼ੀ, ਨਾ ਮੰਗ। ਜੇ ਤੂੰ ਮਾਫ਼ੀ ਨਾ ਮੰਗੀ ਮੈਨੂੰ ਜ਼ਿੰਦਗੀ 'ਚ ਕਦੇ ਬੁਲਾਈ ਨਾ। ਉਹ ਤੁਹਾਡੀ ਮਰਜ਼ੀ ਆ ਵੀਰੇ, ਭਾਵੇਂ ਮੇਰੇ ਤੋਂ ਇੱਕ ਵਾਰ ਕਹਾ ਲਓ ਭਾਵੇਂ 100 ਵਾਰ ਕਹਾ ਲਓ, ਮੈਂ ਹੁਣ ਮਾਫ਼ੀ ਨਹੀਂ ਮੰਗਣੀ। ਦੇਖ ਤਾਂ ਸਹੀ, ਅੱਖ 'ਚ ਭੋਰਾ ਸ਼ਰਮ ਨਹੀਂ, ਉਹ ਪਹਿਲਾਂ ਤਾਂ ਪ੍ਰਾਹੁਣੇ ਦੀ ਬੇਇੱਜ਼ਤੀ ਕਰਤੀ ਤੇ ਹੁਣ ਵੱਡੇ ਭਰਾ ਨੂੰ ਟਕਾ ਟਕਾ ਕੇ ਜਵਾਬ ਦੇਣ ਲੱਗਿਆ ਹੋਇਆ। ਨਾ ਇਹਦੇ 'ਚ ਦਬਾਬ ਵਾਲੀ ਤੇਰੀ ਗੱਲ ਆ ਅਮਲ, ਨਹੀਂ ਮੰਦਣੀ ਮਾਫ਼ੀ, ਤੂੰ ਫਿਤਲ ਨਾ ਤਲ। ਦੀਦੀ ਬਸ ਕਰੋ, ਤੁਸੀਂ ਬਲਦੀ ਅੱਗ ਨੂੰ ਬੁਝਾਉਣਾ ਤਾਂ ਕੀ ਆ, ਸਗੋਂ ਤੇਲ ਪਾਈ ਜਾਂਦੇ ਹੋ। ਉਹ ਬੱਲੇ ਛੱਜ ਤਾਂ ਬੋਲੇ, ਛਾਲਣੀ ਵੀ ਨਾਲੇ ਬੋਲ ਪਈ। ਅਮਰ ਤੈਨੂੰ ਆਖਰੀ ਵਾਰ ਕਹਿਣਾ, ਜੀਜਾ ਜੀ ਤੋਂ ਮਾਫ਼ੀ ਮੰਗ ਲੈ। ਮੈਂ ਵੀ ਆਖਰੀ ਵਾਰ ਹੀ ਕਹਿ ਰਿਹਾ ਵੀਰੇ, ਮੈਂ ਨਹੀਂ ਮੰਗਣੀ। ਉਹ ਕਿਉਂ ਨਹੀਂ ਮੰਗਣੀ ਮਾਫ਼ੀ? ਗੱਲ ਯਾਦ ਰੱਖ, ਭੈਣ ਵਿਆਹੀ ਆ ਤੁਸੀਂ, ਔਖਾ ਕਰ ਦੂੰ ਤੇਰਾ। ਨਾ ਮੈਨੂੰ ਔਖਾ ਕਰੇਗਾ, ਫੇਰ ਕੀ ਹੋ ਗਿਆ ਜੇ ਭੈਣ ਵਿਆਹੀ ਆ? ਤੈਨੂੰ ਪਹਿਲਾਂ ਮੈਂ ਔਖਾ ਕਰਦੀ ਆ। ਚੱਲ ਉਧਰ ਗੱਲ ਸੁਣ ਮੇਰੀ, ਚੱਲ ਛੱਡੋ ਤੁਸੀਂ, ਚਲੋ ਅੰਦਰ। ਕੀ ਗੱਲ ਆ, ਤੁਸੀਂ ਗੱਲ ਠੰਡੀ ਕਾਹਤੋਂ ਪੈਣ ਦਿੱਤੀ? ਇੰਨਾ ਤਾਂ ਮਾਹੌਲ ਭਖਿਆ ਹੋਇਆ ਸੀ। ਹੁਣ ਦੱਸ ਉਹਦੇ ਸਿਰ ਤੇ ਡਾਂਗ ਮਾਰਾਂ, ਸਿਰ ਪਾੜਨਾ ਉਹਦਾ? ਕੌਣ ਕਹਿੰਦਾ ਤੁਹਾਨੂੰ ਡਾਂਗ ਮਾਰਨ ਨੂੰ? ਮੈਂ ਤਾਂ ਸਿਰਫ ਤੁਹਾਨੂੰ ਇੰਨਾ ਕਹਿਣੀ ਆ ਵੀ ਲੋਹਾ ਗਰਮ ਆ, ਹਥੌੜਾ ਤੁਹਾਨੂੰ ਮਾਰ ਦੇਣਾ ਚਾਹੀਦਾ। ਤੁਸੀਂ ਉਹਦੇ ਨਾਲ ਗੱਲ ਕਰੋ, ਅੱਜੇ ਨਿਬੇੜ ਦਿਓ ਸਾਰਾ ਕੁਛ। ਉਹ ਕੀ ਨਿਬੇੜਦਾ, ਕੀ ਕਹੀ ਜਾਂਦੀ ਆ, ਸਾਫ ਸਾਫ ਕਹਿ। ਮਤਲਬ ਇਹ ਆ ਵੀ ਇੱਕ ਨਾ ਇੱਕ ਦਿਨ ਤਾਂ ਅੱਡ ਹੋਣਾ ਹੀ ਆ, ਇਹ ਤੁਹਾਨੂੰ ਵੀ ਪਤਾ ਤੇ ਉਹਨੂੰ ਵੀ ਪਤਾ। ਉਹ ਜੇ ਮੌਕਾ ਮਿਲਿਆ ਹੋਇਆ ਫਿਰ ਅੱਜੇ ਕਿਉਂ ਨਹੀਂ ਅੱਡ ਹੋ ਜਾਂਦੇ? ਨਾਲੇ ਤੁਹਾਡੇ ਸਿਰ ਤੇ ਕੋਈ ਗੱਲ ਵੀ ਨਹੀਂ ਆਊਗੀ, ਗਲਤੀ ਵੀ ਸਾਰੀ ਉਹਦੀ ਹੋਈ ਨਿਕਲੂਗੀ। ਉਹ ਇਹ ਤਾਂ ਮੈਂ ਸੋਚਿਆ ਹੀ ਨਹੀਂ, ਮਤਲਬ ਇਹਨੇ ਆਪਣਾ ਕੰਮ ਆਪ ਹੀ ਕਰਵਾ ਲਿਆ। ਆਹੋ, ਉਹ ਜਿੱਤੇ ਵਾਲੀ ਜ਼ਮੀਨ ਵੀ ਤੁਸੀਂ ਲੈ ਲਈ, ਰਜਿਸਟਰੀ ਤੁਹਾਡੇ ਨਾਂ ਹੋ ਗਈ। ਇਹ ਤੋਂ ਪਹਿਲਾਂ ਵੀ ਇਹਨੂੰ ਪਤਾ ਲੱਗੇ, ਉਦੋਂ ਪਹਿਲਾਂ ਪਹਿਲਾਂ ਫਾਹਾ ਵੱਢ ਦਿਓ, ਜਾਨ ਸੌਖੀ ਕਰੋ ਆਪਣੀ। ਜਾਣੀ ਕਿ ਮਾਰਾਂ ਆਵਾਜ਼ ਉਹਨੂੰ? ਹਾਂ ਹਾਂ, ਮਾਰੋ ਆਵਾਜ਼, ਬੁਲਾਓ ਉਹਨੂੰ। ਅਮਰ, ਓ ਅਮਰ, ਬਾਹਰ ਆ, ਗੱਲ ਕਰਨੀ ਆ ਤੇਰੇ ਨਾਲ। ਹਾਂਜੀ ਵੀਰੇ, ਦੱਸੋ ਕੀ ਗੱਲ ਕਰਨੀ ਆ? ਦੇਖ ਗੱਲ ਇਹ ਆ ਛੋਟੇ ਵੀਰ, ਮੈਂ ਕਿਸੇ ਵੀ ਗੱਲ ਨੂੰ ਖਿੱਚਣਾ ਨਹੀਂ ਚਾਹੁੰਦਾ, ਨਾ ਹੀ ਲੜਾਈ ਝਗੜੇ 'ਚ ਪੈਣਾ ਚਾਹੁੰਦਾ। ਜਵਾਕ ਤੇਰੇ ਵੀ ਆ, ਜਵਾਕ ਮੇਰੇ ਵੀ ਆ, ਤੂੰ ਵੀ ਖੈਰ ਮੰਗਦਾ ਮੈਂ ਵੀ ਖੈਰ ਮੰਗਦਾ, ਤੂੰ ਵੀ ਆਪਣੇ ਹੱਕ ਦੀ ਗੱਲ ਕਰਦਾ ਮੈਂ ਵੀ ਆਪਣੇ ਹੱਕ ਦੀ ਗੱਲ ਕਰਦਾ, ਪਰ ਤੂੰ ਮੇਰੇ ਆਖੇ ਨਾ ਲੱਗ ਕੇ ਜਿਹੜੀ ਮੇਰੀ ਬੇਇੱਜ਼ਤੀ ਕੀਤੀ ਆ ਉਹ ਬਹੁਤ ਗਲਤ ਕੀਤਾ। ਇੱਕ ਮੈਂ ਤੈਨੂੰ ਕਿਹਾ ਤੂੰ ਮੈਨੂੰ ਬੁਲਾਈ ਨਾ, ਤੂੰ ਕਿਹਾ ਨਹੀਂ ਬੁਲਾਉਂਦਾ, ਬੁਲਾਈ ਦਾ ਤਾਂ ਸ਼ਰੀਕਾਂ ਨੂੰ ਨਹੀਂ ਹੁੰਦਾ, ਹੁਣ ਆਪਣਾ ਇਕੱਠੇ ਗੁਜ਼ਾਰਾ ਨਹੀਂ ਹੋਣਾ, ਇੱਕ ਨਾ ਇੱਕ ਦਿਨ ਤਾਂ ਆਪਾਂ ਅੱਡ ਹੋਣਾ ਹੀ ਸੀ, ਕਿਉਂ ਨਾ ਹੁਣੀ ਹੋ ਜਾਈਏ। ਵੀਰੇ ਆਹ ਤੁਸੀਂ ਕੀ ਕਹੀ ਜਾਂਦੇ ਹੋ? ਤੁਸੀਂ ਏਡੀ ਵੱਡੀ ਗੱਲ ਸੋਚ ਕਿਵੇਂ ਲਈ? ਮਾਫ਼ੀ ਦੀ ਗੱਲ ਆ ਨਾ, ਮੈਂ ਹੁਣੀ ਮੰਗ ਲੈਂਦਾ, ਜੀਜਾ ਜੀ ਮੈਨੂੰ ਮਾਫ਼ ਕਰ ਦਿਓ। ਬਸ ਕਰ, ਹੁਣ ਕੋਈ ਫਾਇਦਾ ਨਹੀਂ, ਹੁਣ ਤੂੰ ਵੱਡਾ ਹੋ ਗਿਆ, ਨਿਆਣਾ ਨਹੀਂ ਰਿਹਾ, ਮੈਂ ਵੀ ਨਿਆਣਾ ਨਹੀਂ ਜਿਹੜੀਆਂ ਤੇਰੀਆਂ ਹਰਕਤਾਂ ਨੂੰ ਸਮਝ ਨਾ ਸਕਾਂ। ਹੁਣ ਮੇਰੀ ਗੱਲ ਧਿਆਨ ਨਾ ਸੁਣ, ਤੈਨੂੰ ਪਤਾ ਹੋਣਾ ਚਾਹੀਦਾ ਮੇਰੇ ਕੋਲ ਕੀ ਆ,
ਮੈਨੂੰ ਪਤਾ ਹੋਣਾ ਚਾਹੀਦਾ ਤੇਰੇ ਕੋਲ ਕੀ ਆ, ਤਾਂ ਕਿ ਕੱਲ ਨੂੰ ਆਪਾਂ ਆਪਣੇ ਜਵਾਕਾਂ ਦੇ ਵਿਆਹਾਂ ਤੱਕ ਆਪਸ 'ਚ ਵਰਤ ਸਕੀਏ। ਬੇ ਪੁੱਤ, ਤੁਸੀਂ ਕਿਉਂ ਘਰ ਨੂੰ ਵੰਡਣ ਲੱਗੇ ਹੋਏ ਹੋ? ਕੀ ਗੱਲ ਬੇਬੇ, ਬਾਪੂ ਨੇ ਵੀ ਤਾਂ ਵੰਡਿਆ ਸੀ, ਉਹਦੇ ਬਾਪੂ ਨੇ ਵੀ ਵੰਡਿਆ ਸੀ, ਸਾਰੇ ਵੰਡਦੇ ਹੁੰਦੇ ਨੇ। ਦੇਖ ਅਮਰ, ਆਪਣੇ ਕੋਲ ਘਰ ਵੀ ਆ ਜ਼ਮੀਨ ਵੀ ਆ, ਆ ਮੈਂ ਘਰ ਦੇ ਗੱਬੇ ਖੜਾ, ਤੂੰ ਇਧਰਲਾ ਪਾਸਾ ਲੈਣਾ ਜਾਂ ਇਧਰਲਾ ਪਾਸਾ ਲੈਣਾ? ਉਹ ਵੀਰੇ, ਮੈਂ ਅੱਡ ਹੋਣ ਦੇ ਹੱਕ 'ਚ ਹੈ ਹੀ ਨਹੀਂ, ਤੇ ਤੁਸੀਂ ਕਹਿੰਦੇ ਹੋ ਕਿਹੜਾ ਪਾਸਾ ਲੈਣਾ? ਮੈਂ ਵੀਰੇ ਅੱਡ ਨਹੀਂ ਹੋਣਾ। ਉਹ ਹੋਣਾ ਪੈਂਦਾ, ਜੋ ਅੱਜ ਕੁਛ ਹੋਇਆ ਨਾ, ਇਹ ਤੋਂ ਬਾਅਦ ਆਪਾਂ ਇਕੱਠੇ ਨਹੀਂ ਰਹਿ ਸਕਦੇ। ਹੁਣ ਮੈਂ ਤੈਨੂੰ ਪਹਿਲਾ ਮੌਕਾ ਦਿੱਤਾ, ਦੱਸ ਕਿਹੜਾ ਪਾਸਾ ਲੈਣਾ ਤੂੰ? ਮੈਂ ਕੁਛ ਨਹੀਂ ਕਹਿਣਾ ਵੀਰੇ। ਗੁਰਪ੍ਰੀਤ, ਤੂੰ ਘਰ ਦੇ ਵਿੱਚ ਵੱਡਾ, ਤੂੰ ਪਿਓ ਤੋਂ ਬਾਅਦ ਘਰ ਦੀ ਸਾਰੀ ਕਬੀਲਦਾਰੀ ਸਾਂਭੀ, ਤੂੰ ਹੀ ਦੱਸ ਦੇ ਵੀ ਤਾਏ ਨੂੰ ਕਿਹੜਾ ਪਾਸਾ ਦੇਣਾ, ਕਿਉਂਕਿ ਇਹਦਾ ਮੈਨੂੰ ਪਤਾ, ਇਹਨੇ ਕੁਛ ਨਹੀਂ ਕਹਿਣਾ। ਚਲੋ ਠੀਕ ਹੈ, ਮੈਂ ਦੱਸ ਦਿੰਦਾ, ਪਰ ਪਹਿਲ ਇਹਦੀ ਸੀ, ਤੂੰ ਚੁੱਲ੍ਹੇ ਵਾਲਾ ਪਾਸਾ ਲੈ ਲਾ, ਮੈਂ ਇੱਧਰ ਆਪਣਾ ਆਪ ਬਣਾ ਲੂੰ, ਤੂੰ ਮੇਰੇ ਪੁੱਤਾਂ ਵਰਗਾ, ਤੂੰ ਔਖਾ ਨਹੀਂ ਹੋਣਾ ਚਾਹੀਦਾ। ਵਾਹ ਵੀਰੇ, ਪੁੱਤ ਵੀ ਕਹਿੰਦਾ ਤੇ ਆਪਣੇ ਨਾਲੋਂ ਦੂਰ ਵੀ ਕਰਦਾ, ਉਹ ਸਾਂਝੇ ਘਰਾਂ ਦੇ ਵਿੱਚ ਬਰਕਤ ਹੁੰਦੀ ਆ, ਅੱਡ ਹੋ ਕੇ ਰਿਸ਼ਤੇ ਨਹੀਂ ਨਿਭਦੇ। ਉਹ ਆਪਾਂ ਅੱਡ ਹੋਣ ਲੱਗੇ ਆ, ਟੁੱਟਣ ਥੋੜੀ ਲੱਗੇ ਆ, ਉਹ ਜਿੰਨੀ ਕੁ ਹੈਗੀ ਆ ਉਨੀ ਕੁ ਤਾਂ ਬਚੀ ਰਹੇ। ਠੀਕ ਹੈ ਵੀਰੇ, ਜਿਵੇਂ ਤੁਸੀਂ ਕਹੋ, ਤੁਹਾਡਾ ਕਹਿਣਾ ਮੈਂ ਪਹਿਲਾਂ ਵੀ ਨਹੀਂ ਮੋੜਿਆ ਕਦੇ, ਤੇ ਹੁਣ ਵੀ ਨਹੀਂ ਮੋੜਦਾ, ਜਿੱਦਾਂ ਦਿਲ ਕਰਦਾ ਉਵੇਂ ਕਰ ਲਓ। ਦੇਖ, ਇਹ ਤਾਂ ਹੋ ਗਈ ਘਰ ਦੀ ਗੱਲ, ਹੁਣ ਆ ਜਾ ਜ਼ਮੀਨ ਵਾਲੇ ਪਾਸੇ। ਘਰ ਦੇ ਮਾਮਲੇ 'ਚ ਮੈਂ ਤੈਨੂੰ ਪਹਿਲਾਂ ਪਹਿਲ ਦਿੱਤੀ ਸੀ, ਜ਼ਮੀਨ ਵਾਲੇ ਪਾਸੇ ਪਹਿਲ ਮੇਰੀ ਹੋਊਗੀ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਨਹੀਂ ਵੀਰੇ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਜੋ ਕਰਨਾ ਕਰ ਲਓ। ਚੱਲ ਠੀਕ ਆ ਫਿਰ, ਜ਼ਮੀਨ ਵਾਲੇ ਪਾਸੇ ਮੈਂ ਪਹਿਲ ਕਰਨ ਲੱਗਿਆ, ਘਰ ਵਾਲੇ ਪਾਸੇ ਮੈਂ ਬੋਲਿਆ ਨਹੀਂ। ਇਹਦੇ ਵਿੱਚ ਕਿਸੇ ਨੇ ਕੀ ਬੋਲਣਾ ਪੁੱਤ, ਇਹ ਤਾਂ ਪਤਾ ਹੀ ਆ, ਘਰ ਵੀ ਅੱਧੋ ਅੱਧਾ ਤੇ ਜ਼ਮੀਨ ਵੀ ਅੱਧੋ ਅੱਧੀ ਆ। ਹਾਂ, ਉਹ ਤਾਂ ਪਤਾ ਹੀ ਆ ਅੱਧੋ ਅੱਧਾ, ਪਰ ਉਹ 'ਚ ਫੈਸਲਾ ਪਹਿਲਾਂ ਮੇਰਾ। ਦੇਖ ਅਮਰ, ਜਿਹੜਾ ਰੋਡ 'ਤੇ ਫਰੰਟ ਆ, ਉਹ ਜ਼ਮੀਨ ਅੱਧੀ ਮੇਰੀ, ਉਹ ਤੋਂ ਪਿਛਲੀ ਤੇਰੀ। ਆ ਕੀ ਗੁਰਪ੍ਰੀਤ, ਇਹ ਤਾਂ ਕਾਣੀ ਵੰਡ ਹੋਈ, ਜਦ ਕੋਈ ਜ਼ਮੀਨ ਵੰਡਦਾ ਨਾ ਫਰੰਟ ਤੋਂ ਵੰਡਦਾ, ਤੂੰ ਤਾਂ ਟੇਢਾ ਹੀ ਟੱਕ ਲਾਈ ਜਾਂਦਾ। ਮੰਮੀ ਜੀ, ਮੈਨੂੰ ਪਤਾ ਮੈਂ ਕਿਵੇਂ ਚੱਲਦਾ, ਘਰ ਦੇ ਮਸਲੇ 'ਚ ਮੈਂ ਨਹੀਂ ਬੋਲਿਆ, ਜ਼ਮੀਨ ਦੇ ਮਸਲੇ 'ਚ ਮੈਂ ਕਿਸੇ ਨੂੰ ਬੋਲਣ ਨਹੀਂ ਦੇਣਾ। ਨਾ ਤਿਉਂ ਨਹੀਂ ਬੋਲਣ ਦੇਣਾ, ਉਹ ਤੁਹਾਨੂੰ ਪਤਾ ਤੂੰ ਧੱਤਾ ਤਰੀ ਜਾਂਦਾ ਇਹਦੇ ਨਾਲ, ਅਸੀਂ ਤਾਂ ਬੋਲਾਂਗੇ। ਠੀਕ ਆ ਫਿਰ ਬੋਲ ਲਓ, ਤੇ ਫਿਰ ਵਰਤ ਵੀ ਇਹਦੇ ਨਾਲ ਹੀ ਲਿਓ। ਆ ਕੀ ਕਹੀ ਜਾਂਦੇ ਹੋ ਵੀਰੇ, ਤੁਸੀਂ ਦੋਨੇ ਮੇਰੇ ਭਰਾ ਹੋ, ਐਵੇਂ ਮੈਂ ਕਿਸੇ ਇੱਕ ਨਾਲ ਕਿਵੇਂ ਵਰਤ ਲਾਂ, ਮੈਂ ਤਾਂ ਦੋਨਾਂ ਨਾਲ ਹੀ ਵਰਤੂੰਗੀ। ਜੇ ਵਰਤਣਾ ਨਾ ਆਪਣੇ ਘਰ ਵਾਲੇ ਨੂੰ ਸਮਝਾ, ਮੇਰੀ ਗੱਲ ਵਿੱਚ ਨਾ ਬੋਲੇ। ਤੁਸੀਂ ਨਾ ਬੋਲੋ ਜੀ ਵਿੱਚ, ਜਿਵੇਂ ਵੀਰੇ ਕਰਦੇ ਪਏ ਨੇ ਉਹਨਾਂ ਨੂੰ ਕਰ ਲੈਣ ਦਿਓ, ਮੰਮੀ ਹੈਗੇ ਨੇ ਨਾ, ਆਪੇ ਦੇਖ ਲੈਣਗੇ। ਗੁਰਪ੍ਰੀਤ, ਇਹਨੂੰ ਆਦਤ ਆ ਹਰੇਕ ਗੱਲ 'ਚ ਟੰਗ ਅੜਾਉਣ ਦੀ, ਮੈਂ ਵੀ ਖੜਾ ਹੀ ਹਾਂ, ਮੈਂ ਬੋਲਿਆ ਕੁਛ? ਉਹ ਤੂੰ ਥਾਲਿਆ ਥਾਲਾ ਹੀ ਆਹ ਦੇ, ਤੈਨੂੰ ਨਾ ਲੰਬਾ ਪਾਉਣ ਨੂੰ ਦੀ ਤਲਦਾ, ਇਹ ਥਾਲਾ ਥਿਆਪਾ ਹੀ ਤੇਲਾ ਪਾਇਆ ਹੋਇਆ। ਬਸ ਜੀਜਾ ਜੀ, ਵੀਰੇ ਮਨਜ਼ੂਰ, ਤੂੰ ਜਿਹੜੀ ਜਗ੍ਹਾ ਲੈਣੀ ਆ ਲੈ ਲਾ, ਜਿੱਥੋਂ ਤੱਕ ਲੈਣੀ ਆ ਲੈ ਲਾ, ਮੈਂ ਨਹੀਂ ਬੋਲਦਾ, ਤੇਰਾ ਕਿਹਾ ਸਿਰ ਮੱਥੇ, ਮੈਂ ਤੇਰਾ ਇਹ ਵੀ ਕਹਿਣਾ ਨਹੀਂ ਮੋੜਦਾ। ਤੰਗਾ ਮੰਮੀ ਦੀ, ਅਸੀਂ ਤਲਦੇ ਹਾਂ। ਚੱਲੇ ਪੁੱਤ, ਤੁਸੀਂ ਰੁਕ ਜਾਣਾ ਸੀਗਾ। ਨਹੀਂ ਮੰਮੀ,
ਇੱਥੋਂ ਨਹੀਂ ਰੁਕ ਹੋਣਾ। ਵੈਸੇ ਵੀ ਕੱਲ੍ਹ ਜਿਵੇਂ ਵੱਡੇ ਵੀਰ ਜੀ ਇਹਨਾਂ ਨੂੰ ਬੋਲੇ ਆ ਨਾ, ਹੁਣ ਸਾਡੇ ਤੋਂ ਬੇਇੱਜ਼ਤੀ ਨਹੀਂ ਬਰਦਾਸ਼ਤ ਹੋਣੀ। ਉਂਝ ਵੀ ਸਾਡੀ ਦਖਲ ਅੰਦਾਜ਼ੀ ਦੇਣੀ ਇਸ ਘਰ 'ਚ ਚੰਗੀ ਗੱਲ ਨਹੀਂ। ਨਹੀਂ ਨਹੀਂ ਪੁੱਤ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਜੇ ਤੁਸੀਂ ਇਸ ਗੱਲ ਕਰਕੇ ਚੱਲੇ ਹੋ ਨਾ, ਫਿਰ ਨਹੀਂ ਮੈਂ ਤੁਹਾਨੂੰ ਜਾਣ ਦੇਣਾ। ਮੰਮੀ ਲੁੱਤਿਓ ਨਾ ਤੁਹਾਨੂੰ ਹੁਣ, ਤੁਸੀਂ ਪਹਿਲਾਂ ਆਪਣੇ ਧਲ ਦਾ ਥਾਲਾ ਥਿੱਤਮ ਥੀ ਤਲ ਲਓ, ਜਦੋਂ ਥਾਲਾ ਤੋਂ ਥੀ ਤੋ ਦਿਆ ਅਸੀਂ ਫੇਲ ਆਵਾਂਗੇ। ਪੁੱਤ ਸਾਰਾ ਕੁਛ ਠੀਕ ਹੈ। ਨਹੀਂ ਮੰਮੀ, ਥੀਤ ਨਹੀਂ ਦਾ, ਤਲ ਦੋ ਹੋਇਆ, ਉਹ ਤੋਂ ਬਾਅਦ ਹੁਣ ਨਹੀਂ, ਤੁਹਾਨੂੰ ਦਾ ਲੈਣ ਦਿਓ। ਮੰਮੀ ਚੰਗਾ। ਕਿਰਨ ਭੈਣ ਆ ਮੈਂ ਤੇਰੀ, ਕਿਸੇ ਗੱਲ ਦਾ ਗੁੱਸਾ ਨਾ ਕਰੀ, ਨਾ ਮੇਰੀ ਅਤੇ ਨਾ ਇਹਨਾਂ ਦੀ। ਚੰਗਾ ਭਾਬੀ। ਮੈਨੂੰ ਪਤਾ ਮੰਮੀ, ਜੋ ਵੀ ਹੋਇਆ ਠੀਕ ਨਹੀਂ ਹੋਇਆ, ਨਾਲੇ ਕੱਲ੍ਹ ਜੋ ਕੁਛ ਵੀ ਹੋਇਆ ਇਹਨਾਂ ਕਰਕੇ ਹੋਇਆ, ਨਹੀਂ ਤਾਂ ਮੱਤ ਮਾਰੀ ਗਈ ਸੀ। ਗੁੜ ਦੇ ਲਾਲਚ ਕਰਕੇ ਮੈਂ ਇੱਥੇ ਆ ਗਈ, ਅਤੇ ਮੈਂ ਉਸ ਗੁੜ ਦੇ ਲਾਲਚ ਨੇ ਮੇਰੇ ਦੋਨੇ ਭਰਾਵਾਂ ਦੇ ਮੂੰਹ ਅੱਡੋ ਅੱਡ ਕਰਾਤੇ। ਮੈਂ ਪਹਿਲਾਂ ਇਹਨਾਂ ਨੂੰ ਇੱਥੋਂ ਲੈ ਕੇ ਜਾਂਦੀ ਹਾਂ। ਪੁੱਤ ਮਨਪ੍ਰੀਤ ਵੀ ਚਲੀ ਗਈ ਅਤੇ ਤੂੰ ਵੀ ਚੱਲੀ, ਚਲੋ ਤੁਸੀਂ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ। ਚੱਲੀਏ ਆਪਣੇ ਘਰੇ। ਆਪਣੇ ਘਰੇ? ਇਹ ਵੀ ਆਪਣਾ ਹੀ ਘਰ ਆ, ਚੱਲਾਂਗੇ। ਹਲੇ ਆਪਾਂ ਗੁੜ ਵੀ ਲੈਣਾ। ਲੋੜ ਨਹੀਂ ਹੁਣ ਮੈਨੂੰ ਗੁੜ ਦੀ, ਬਥੇਰਾ ਖਵਾਦਾ ਤੁਸੀਂ, ਹੁਣ ਉੱਠ ਖੜੋ, ਨਹੀਂ ਮੈਥੋਂ ਬੁਰਾ ਕੋਈ ਨਹੀਂ। ਉਹ ਕੀ ਹੋ ਗਿਆ ਕਿਰਨ, ਇੱਦਾਂ ਕਿਉਂ ਬੋਲਦੀ ਆ? ਚੱਲਦੇ ਹਾਂ, ਹਲੇ ਕੜੀ ਬਣਦੀ ਪਈ ਆ, ਕੜੀ ਖਾ ਕੇ ਚੱਲਦੇ ਆ। ਭਾਬੀ ਕੜੀ ਨਾ ਬਣਾਈ ਨਾ, ਇਹਨਾਂ ਨੇ ਖਾਣੀ ਨਹੀਂ, ਅਸੀਂ ਚੱਲੇ ਹਾਂ। ਲਓ ਹੁਣ ਨਹੀਂ ਕੜੀ ਬਣਦੀ, ਹੁਣ ਨਾ ਉੱਠ ਕਰੋ ਸਹੀ ਤਰੀਕੇ ਨਾਲ। ਇੰਨਾ ਭੱਖੀ ਕਿਉਂ ਪਈਆਂ, ਭੱਜ ਭੱਜ ਪੈਂਦੀਆਂ ਮੈਨੂੰ, ਮੈਂ ਕੁਝ ਗਲਤ ਕਰਤਾ? ਨਾ ਜੀ, ਤੁਸੀਂ ਕਦੋਂ ਗਲਤ ਕੀਤਾ, ਤੁਸੀਂ ਤਾਂ ਹਮੇਸ਼ਾ ਸਹੀ ਕਰਦੇ ਹੋ। ਪਤਾ ਤੁਹਾਨੂੰ ਉਦਣ ਲੱਗਣਾ ਜਦੋਂ ਤੁਹਾਡੇ ਤੇ ਤੁਹਾਡੇ ਭਰਾ ਵਿੱਚ ਉਹੀ ਕੁਛ ਹੋਇਆ ਨਾ ਜੋ ਮੇਰੇ ਭਰਾਵਾਂ ਵਿੱਚ ਹੋਇਆ ਰਾਤ। ਉਹ ਕਿਰਨ, ਤੂੰ ਮੇਰੇ ਵੱਡੇ ਭਰਾ ਨੂੰ ਕਿਉਂ ਬੋਲਦੀ ਆ? ਸਾਧ ਬੰਦਾ ਉਹਨੂੰ ਐਵੇਂ ਵਿੱਚ ਘੜੀਸੀ ਫਿਰਦੀ ਆ। ਅੱਛਾ, ਤੇ ਮੇਰੇ ਭਰਾ ਬਦਮਾਸ਼ ਨੇ ਜਿਹਨਾਂ ਨਾਲ ਤੁਸੀਂ ਮਾੜਾ ਕਰਵਾਇਆ? ਉਹ ਮੇਰੀ ਗੱਲ ਸੁਣ ਲਾ, ਮੈਂ ਤੇਰੇ ਭਰਾਵਾਂ ਨੂੰ ਕੁਝ ਨਹੀਂ ਕਿਹਾ, ਮੇਰੇ ਤੇ ਕੋਈ ਇਲਜ਼ਾਮ ਨਾ ਲਾ। ਪਟਵਾਰੀ ਸਾਹਿਬ, ਇਹ ਇਲਜ਼ਾਮ ਨਹੀਂ ਸੱਚਾਈ ਆ, ਜੋ ਕੁਛ ਵੀ ਕੀਤਾ ਕਰਾਇਆ ਨਾ ਸਭ ਤੁਹਾਡੇ ਕਰਕੇ ਹੋਇਆ, ਤੇ ਇਸ ਤੋਂ ਪਹਿਲਾਂ ਮੈਂ ਖਿੱਲਰ ਜਾਣਾ, ਚੁੱਪ ਚਾਪ ਚੱਲੋ ਇੱਥੋਂ। ਉਹ ਚਲੇ ਤਾਂ ਚੱਲਦੇ ਹਾਂ, ਪਹਿਲਾਂ ਆਪਦੇ ਵੱਡੇ ਭਰਾ ਤੋਂ ਪੁੱਛ ਤਾਂ ਲੈ ਕਿ ਜੇ ਮੈਂ ਉਹਨੂੰ ਇੱਕ ਵਾਰ ਵੀ ਕਿਹਾ ਹੋਵੇ ਆ ਵੰਡ ਲਈ। ਤੂੰ ਕਿਹਾ ਚਾਹੇ ਨਹੀਂ ਕਿਹਾ, ਪਰ ਪਤਾ ਤੈਨੂੰ ਸਾਰਾ ਕੁਛ ਸੀ, ਜਦੋਂ ਤੂੰ ਇੱਧਰ ਰੋਜੀ ਭਾਬੀ ਨਾਲ ਗੱਲਾਂ ਕਰਦਾ ਪਿਆ ਸੀ ਨਾ, ਸਾਰੀਆਂ ਗੱਲਾਂ ਮੈਂ ਬਾਹਰ ਖੜ ਕੇ ਸੁਣੀਆਂ ਨੇ। ਤੇ ਇਸ ਤੋਂ ਪਹਿਲਾਂ ਮੰਮੀ ਹੋਰਾਂ ਨੂੰ ਮੈਂ ਦੱਸਦਾ, ਤੇ ਤੇਰੀ ਹੋਰ ਬੇਇੱਜ਼ਤੀ ਹੋਵੇ, ਇਹ ਤੋਂ ਚੰਗਾ ਚੁੱਪ ਚਾਪ ਇੱਥੋਂ ਚੱਲ ਪਾ। ਚੰਗਾ ਮੰਮੀ, ਚੱਲਦੇ ਆ। ਚੰਗਾ ਭਾਬੀ, ਧਿਆਨ ਰੱਖਿਓ। ਗੁਰਪ੍ਰੀਤ ਦੇਖ ਬਈ, ਗੁੱਸਾ ਨਾ ਕਰੀ, ਜਿਵੇਂ ਤੂੰ ਵੰਡ ਕਰ ਰਿਹਾ ਨਾ, ਸਿਆਣੇ ਉਹਨੂੰ ਕਾਣੀ ਵੰਡ ਕਹਿੰਦੇ ਆ। ਸਰਪੰਚ ਸਾਹਿਬ, ਜਿੱਦਾਂ ਮੇਰੇ ਨੇ ਲਿਖਿਆ ਮੈਨੂੰ ਮਨਜ਼ੂਰ ਆ, ਮੈਂ ਆਪਣੀ ਖੁਸ਼ੀ ਨਾਲ ਹੀ ਕਰਦਾ ਪਿਆ। ਖੁਸ਼ੀ ਨਾਲ ਤਾਂ ਠੀਕ ਆ ਪੁੱਤਰ, ਪਰ ਤੂੰ ਇਹ ਤਾਂ ਦੇਖਣਾ, ਇਹ ਟੇਢਾ ਟੱਕਾ। ਉਹ ਸਰਪੰਚ ਸਾਹਿਬ, ਜਦ ਮੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ, ਮੇਰੀ ਮਾਂ ਨੂੰ ਕੋਈ ਇਤਰਾਜ਼ ਨਹੀਂ, ਤੁਹਾਨੂੰ ਕਿਸ ਗੱਲ ਦਾ ਇਤਰਾਜ਼ ਆ? ਮੈਨੂੰ ਇਤਰਾਜ਼ ਇਸ ਗੱਲ ਦਾ, ਇਹ ਗਲਤ ਹੋ ਰਿਹਾ ਇਸ ਨਾਲ, ਸਰਪੰਚ ਹੋਣ ਦੇ ਨਾਤੇ ਨਾ ਮੈਂ ਗਲਤ ਨਹੀਂ ਦੇ ਸਕਦਾ। ਉਹ ਸਾਡੀ ਸਹਿਮਤੀ ਨਾਲ ਹੀ ਹੋ ਰਿਹਾ ਜੀ, ਛੋਟਾ ਮੰਨਿਆ, ਪਿਛਲੀ ਜ਼ਮੀਨ ਮੈਨੂੰ ਦੇ ਦਿਓ, ਰੋਡ ਵਾਲੀ ਤੂੰ ਰੱਖ ਲਾ। ਚੱਲ ਉਹ ਤਾਂ ਮੰਨ ਗਿਆ, ਵੱਡਾ ਹੋਣ ਦੇ ਨਾਤੇ
तेरा जमीर जागत दिंदा। ओ सरपंच साहब, मैं तां तुहानूं तां बुलाया कि साढ़े दोहां दे सैन थोड़े मूहरे हो जाण, तुसीं मैनूं ही बोली जांदे हो। गल बोलण वाली आ तां बोलदा। कोई गल नहीं सरपंच साहब, जमीन चाहे मेरे कोले आ चाहे मेरे भरा कोले आ, इक्को ही गल। इक्को गल किवें आ है? बाकी भाई तेरी मर्जी आ, कर दो फिर सैन। बुला भी हाँ जी। हाँ जी जनाब। हैं सच्ची गल है, देख लो फिर। ठीक है जनाब। लो जी बहुत वधिया हो गया काम। छोटे भरा हुण तू अपनी जिम्मेवारी आप देख, मैं अपनी जिम्मेवारी आप देखूंगा। ठीक है वीरे। सरपंच साहब थोड़ी बहुत मेहरबानी, तुसी मेरा यह काम करता। सरपंच भी मैं ओदा लाया होया, उन्हें तेरा काम करता। मतलब बड़ा लाके जे गल कही है तुसी। मैं कौन होना लाउन वाला, जो ओ ला आंदा ना गल हो रही हुंदी है। अज तक ये तेरा कहना मंदा आया, तेरे नाल वफादारी करदा आया, पर तू बेईमानी की। पर बेईमान बंदे नूं ना वो छड़दा नहीं, उन्हें इहदे नाल इमानदारी करनी है। इमानदारी बेईमानी, सरपंच साहब सीधी सीधी दसो की गल करनी है। सुन लै, मूरली जगह का तू लालच करता रहा, तेनू मिल गई पर उन्हें तेरे तो खोली। खोली ओ की गल्लां करी जाने हो? आ थोड़े सामने तो सहन होए ने, जगह तो मेरी आ, एवें कोई किवें खोलू? खो सकती आ सरकार, खो सकती आ। आ जिहड़ी तेरी फ्रंट वाली जमीन है ना, वो सरकार ने तो खोली, उत्थे हाईवे बनना। तेरे वाली जगह कट्टी गई, जिहड़ी तू इहनू पिछली जगह दित्ती सी ना, वो फ्रंट ते आ गई। इहदा मतलब मैं कंगाल हो गया? कंगाल हो गया मैं? ना कंगाल नहीं होया तू, तेनू मुआवजा मिलूगा पर सरकारी रेट ते, तेरे पिंड वाले रेट ते नहीं। वो सरकारी रेट तो कुछ है ही नहीं, और मैं की करा? तू की करना, तू जो करना सी कर लिया, जे सही वंड करदा ना तेरे पल्ले कुछ ना कुछ रह जांदा। खाली हो गया मैं, रोजी आपा पट्टे गए लुटे गए। किते नहीं पट्टे गए बिरे। अपनी वीरे हाईवे ते जगह आ गई, देखियो अपा हाईवे ते ना ढाबा खोलांगे। पता ना कि हाईवे ते ढाबा किन्ना चलदा, भरावां दा ढाबा।
ਸਤਿ ਸ੍ਰੀ ਅਕਾਲ ਜੀ। ਖੂਨ ਦਾ ਪਾਣੀ ਦਾ ਅੱਜ ਅੰਤ ਹੋ ਚੁੱਕਿਆ ਜੀ। ਇਹ ਸੀਰੀਜ਼ ਨੂੰ ਅਸੀਂ ਬਹੁਤ ਅੱਗੇ ਤੱਕ ਚਲਾਉਣਾ ਚਾਹੁੰਦੇ ਸੀਗੇ, ਪਰ ਹਾਂ ਕੁਛ ਕੁ ਚੀਜ਼ਾਂ ਅਸੀਂ ਸਮਝਦੇ ਹਾਂ, ਕਿਉਂਕਿ ਕੰਮ ਕਰਨ ਤੋਂ ਬਾਅਦ ਰਿਐਕਸ਼ਨ ਦੇਖਣ ਤੋਂ ਬਾਅਦ ਹੀ ਪਤਾ ਲੱਗਦਾ। ਸੋਚਿਆ ਬਹੁਤ ਕੁਛ ਸੀਗਾ ਇਸ ਕਹਾਣੀ ਦੇ ਵਿੱਚ ਕਿ ਅਸੀਂ ਆਹ ਕਰਾਂਗੇ ਆਹ ਕਰਾਂਗੇ, ਪਰ ਅਨਫੋਰਚੁਨੇਟਲੀ ਜਨਤਾ ਜਨਾਰਦਨ ਹੁੰਦੀ ਹੈ ਜੀ, ਤੁਹਾਡਾ ਹੁਕਮ ਸਿਰ ਮੱਥੇ। ਇਸ ਕਰਕੇ ਇਸ ਕੜੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ, ਅਤੇ ਹੁਣ ਜਿਹੜੀ ਅਗਲੀ ਸੀਰੀਜ਼ ਆ ਰਹੀ ਹੈ ਬਾਬਲ ਦਾ ਵਿਹੜਾ, ਅਸੀਂ ਵਾਅਦਾ ਕਰਦੇ ਹਾਂ, ਅਸੀਂ ਪ੍ਰੋਮਿਸ ਕਰਦੇ ਹਾਂ ਕਿ ਉਹਦੇ 'ਚ ਤੁਹਾਨੂੰ ਡਿਸਅਪੁਆਇੰਟ ਨਹੀਂ ਕਰਾਂਗੇ, ਕਿਉਂਕਿ ਅਸੀਂ ਭਾਫ ਲਿਆ ਤੁਹਾਨੂੰ, ਤੁਸੀਂ ਦੇਖਣਾ ਕੀ ਚਾਹੁੰਦੇ ਹੋ। ਬਹੁਤ ਹੀ ਜ਼ਿਆਦਾ ਅਲੱਗ ਸਟੋਰੀ ਆ, ਡਿਫਰੈਂਟ ਸਟੋਰੀ ਆ, ਕੋਈ ਭਰਾਵਾਂ ਦੀ ਸਟੋਰੀ ਨਹੀਂ, ਕੋਈ ਸੱਸ ਨੂੰਹ ਦੀ ਸਟੋਰੀ ਨਹੀਂ। ਬਹੁਤ ਵਾਰੀ ਤੁਸੀਂ ਹੀ ਸਾਨੂੰ ਮੈਸੇਜ ਕਰਕੇ ਕਿਹਾ ਕਿ ਇਹ ਚੀਜ਼ ਤੁਸੀਂ ਬਣਾਓ, ਹਾਂ ਸ਼ਾਇਦ ਅਸੀਂ ਨਹੀਂ ਬਣਾਈ ਸੀ, ਹੁਣ ਉਹ ਐਜ਼ ਆ ਸੀਰੀਜ਼ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਿਲਕੁਲ, ਅਤੇ ਬਾਬਲ ਦਾ ਵਿਹੜਾ ਜਲਦੀ ਆ ਜਾਣੀ ਹੈ ਜੀ, ਪਰ ਹਾਂ ਉਹ ਸੀਰੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਉਨੀ ਦੇਰ ਅਸੀਂ ਸਿੰਗਲ ਵੀਡੀਓਜ਼ ਤੁਹਾਨੂੰ ਦਿੰਦੇ ਰਹਾਂਗੇ, ਸਿੰਗਲ ਕਨਸੈਪਟਸ ਦਿੰਦੇ ਰਹਾਂਗੇ ਜੀ, ਕਿਉਂਕਿ ਅੱਗੇ ਰੱਖੜੀ ਆ ਰਹੀ ਹੈ। ਹਾਂ ਉਹ ਤੋਂ ਪਹਿਲਾਂ ਸ਼ੁਰੂ ਕਰ ਦਾਂਗੇ, ਇਹ ਪ੍ਰੋਮਿਸ ਆ ਸਾਡਾ, ਪਰ ਉਹਦੇ ਲਈ ਸਾਨੂੰ ਮਿਊਜ਼ਿਕ ਪ੍ਰੈਪਰੇਸ਼ਨ ਜਿਹੜੀ ਆ ਉਹ ਅਲੱਗ ਲੈਵਲ ਦੀ ਚਾਹੀਦੀ ਆ, ਉਹਦਾ ਕਿਉਂਕਿ ਲੈਵਲ ਹੋਰ ਹੈ। ਦੂਜੀ ਚੀਜ਼, ਇਹ ਜਿਹੜਾ ਸੈੱਟ ਹੈ ਸਾਰਾ, ਇਹ ਸਾਨੂੰ ਸਾਰਾ ਦਾ ਸਾਰਾ ਢਾਉਣਾ ਪੈਣਾ, ਢਾਉਣ ਤੋਂ ਬਾਅਦ ਇੱਥੇ ਨਵਾਂ ਇੰਸਟਰਕਚਰ ਸਾਨੂੰ ਬਣਾਉਣਾ ਪੈਣਾ, ਨਵਾਂ ਇੰਸਟਰਕਚਰ ਬਣਾਉਣ ਤੋਂ ਬਾਅਦ ਕਲਰ, ਉਹਦੀ ਡਿਜ਼ਾਇਨਿੰਗ ਕਿੱਦਾਂ ਦਾ ਦਿਖੂਗਾ ਕਿੱਦਾਂ ਦਾ ਨਹੀਂ, ਉਹਨਾਂ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ। ਬਾਕੀ ਸਾਨੂੰ ਉਮੀਦਾਂ ਸੀਗੀਆਂ ਖੂਨ ਦੇ ਪਾਣੀ ਤੋਂ, ਪਰ ਅਸੀਂ ਥੋੜ੍ਹਾ ਜਿਹਾ ਸਟਾਰਟਿੰਗ 'ਚ ਸਲੋ ਹੋ ਗਏ। ਦੂਜੀ ਚੀਜ਼, ਕਰੈਕਟਰਸ ਬਹੁਤ ਜ਼ਿਆਦਾ ਹੋ ਗਏ ਸੀਗੇ, ਉਸ ਚੀਜ਼ ਦੇ ਵਿੱਚ ਸ਼ਾਇਦ ਤੁਸੀਂ ਵੀ ਉਲਝ ਗਏ, ਜਾਂ ਇਹ ਕਹਿ ਸਕਦੇ ਹਾਂ, ਚਲੋ ਅਸੀਂ ਅਪੋਲੋਜਾਈਜ਼ ਕਰਦੇ ਹਾਂ ਕਿ ਇਹ ਨਹੀਂ ਹੈਗਾ ਕਿ ਅਸੀਂ ਕਹੀਏ ਨਹੀਂ, ਸਾਡੇ ਤੋਂ ਤਾਂ ਜੀ ਵਧੀਆ ਚੀਜ਼ ਹੀ ਬਣਦੀ ਹੈ, ਵਧੀਆ ਹੀ ਬਣਦੀ ਹੈ। ਕਈ ਵਾਰ ਬਹੁਤ ਵੱਡੇ ਬਜਟ 'ਤੇ ਬਣੀ ਹੋਈ ਫਿਲਮ ਵੀ ਨਕਾਰ ਦਿੱਤੀ ਜਾਂਦੀ ਹੈ, ਕਿਉਂਕਿ ਉਹ ਜਨਤਾ ਜਨਾਰਦਨ ਹੁੰਦੀ ਹੈ, ਉਹ ਤੁਹਾਡੇ ਹੱਥ ਦੇ ਵਿੱਚ ਹੁੰਦਾ, ਪਰ ਅਸੀਂ ਹੁਣ ਉਹੀ ਬਣਾਵਾਂਗੇ ਜੋ ਤੁਹਾਨੂੰ ਪਸੰਦ ਹੈ, ਜਿਸ ਨਾਲ ਤੁਹਾਡਾ ਦਿਲ ਜੁੜੇ। ਬਾਕੀ ਸੋਰੀ ਤੁਹਾਡੀ ਗੱਲ ਮੈਂ ਕੱਟ ਰਹੀ ਹਾਂ, ਸਾਰਿਆਂ ਨੇ ਇਸ ਨੂੰ ਨਕਾਰਿਆ ਨਹੀਂ ਹੈਗਾ, ਬਹੁਤ ਜਾਣੇ ਨੇ ਇਸ ਨੂੰ ਦਿਲੋਂ ਪਿਆਰ ਵੀ ਬਹੁਤ ਦਿੱਤਾ ਵਾ ਕਿ ਖੂਨ ਦਾ ਪਾਣੀ ਸਾਨੂੰ ਬਹੁਤ ਵਧੀਆ ਲੱਗੀ, ਸਾਨੂੰ ਵੇਟ ਰਹਿੰਦੀ ਆ। ਸੋ ਜਿਨ੍ਹਾਂ ਨੇ ਪਿਆਰ ਦਿੱਤਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਔਰ ਜਿਨ੍ਹਾਂ ਨੇ ਸਾਨੂੰ ਕਿਹਾ ਕਿ ਹਾਂ ਤੁਹਾਡੇ ਵਿੱਚ ਆਹਾ, ਅਸੀਂ ਉਹਨਾਂ ਦੀਆਂ ਜਿਹੜੀਆਂ ਸਲਾਹਾਂ ਨੇ ਉਹ ਖਿੜੇ ਮੱਥੇ ਲੈ ਰਹੇ ਹਾਂ, ਅਤੇ ਉਹ ਸਾਰੀਆਂ ਚੀਜ਼ਾਂ ਅਸੀਂ ਅਗਲੀ ਸੀਰੀਜ਼ ਦੇ ਵਿੱਚ ਲੈ ਕੇ ਆਵਾਂਗੇ, ਤਾਂ ਕਿ ਤੁਸੀਂ ਦੁਬਾਰਾ ਉਹ ਚੀਜ਼ ਨੂੰ ਨਾ ਕਹਿ ਸਕੋ ਅਸੀਂ ਪਹਿਲਾਂ ਵੀ ਇਹੀ ਕਿਹਾ ਸੀ, ਇਹਨਾਂ ਨੇ ਫਿਰ ਇਹ ਕਰਤਾ, ਇੱਦਾਂ ਦਾ ਕੁਛ ਵੀ ਨਹੀਂ ਹੋਊਗਾ। ਔਰ ਇੱਕ ਗੱਲ ਹੋਰ, ਸਾਰਿਆਂ ਨੇ ਇਹ ਚੀਜ਼ ਜ਼ਰੂਰ ਕਹੀ ਸੀ ਕਿ ਦੇਵ ਅਤੇ ਮਿੰਦੋ ਇਹਦੇ ਵਿੱਚ ਹੈ ਨਹੀਂ, ਤੁਸੀਂ ਕਿਸੇ ਨਾ ਕਿਸੇ ਤਰੀਕੇ ਪਾਓ। ਸੋ ਸਾਡਾ ਪ੍ਰੋਮਿਸ ਹੈ ਕਿ ਕੋਈ ਵੀ ਸੀਰੀਜ਼ ਆਊਗੀ ਅਸੀਂ ਦੋਨੇ ਉਹਦੇ ਵਿੱਚ ਜ਼ਰੂਰ ਹੋਵਾਂਗੇ। ਅਸੀਂ ਇਹਦੇ ਵਿੱਚ ਵੀ ਹੋਣਾ ਸੀਗਾ, ਪਰ ਅੱਗੇ ਜਾ ਕੇ ਹੋਣਾ ਸੀ, ਥੋੜ੍ਹੀ ਅੱਗੇ ਐਂਟਰੀ ਸੀਗੀ। ਹਾਂਜੀ, ਪਰ ਅਸੀਂ ਐਂਡ ਨਾਲ ਜਸਟਿਸ ਕਰਨ ਦੇ ਵਿੱਚ ਸ਼ਾਇਦ ਕਾਮਯਾਬ ਰਹੇ ਹੋਵਾਂਗੇ, ਕਿਉਂਕਿ ਤੁਸੀਂ ਕਿਸੇ ਨਾਲ ਵੀ ਚਲਾਕੀਆਂ ਕਰ ਸਕਦੇ ਹੋ, ਮਾਂ ਨਾਲ, ਭਰਾ ਨਾਲ, ਉਹਦੇ ਨਾਲ ਚਲਾਕੀਆਂ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਸਭ ਦੇਖਦਾ ਕਿ ਕੌਣ ਕੀ ਕਰਦਾ, ਕੌਣ ਕੀ ਨਹੀਂ ਕਰਦਾ, ਕਿਹਦੇ ਗਲਾਸ ਦੇ ਵਿੱਚ ਦੁੱਧ ਵੱਧ ਹੈ, ਕਿਹਦੇ 'ਚ ਘੱਟ ਹੈ, ਅਤੇ ਜਦੋਂ ਉਹ ਪੁਣਦਾ ਫਿਰ 13-13 ਹੀ ਪੁਣਦਾ, ਸਮਝ ਸਕਦੇ ਹੋ ਜੀ। ਵਿਸ਼ਵਾਸ ਹੈ, ਯਕੀਨ ਹੈ, ਦੇਵਗਨ ਫੈਮਿਲੀ ਦਾ ਪ੍ਰੋਮਿਸ ਹੈ ਤੁਹਾਨੂੰ, ਅਗਲੀ ਸੀਰੀਜ਼ ਤੁਹਾਨੂੰ ਡਿਸਅਪੁਆਇੰਟ ਨਹੀਂ ਕਰੂਗੀ, ਅਤੇ ਕਰੈਕਟਰਸ ਉਹਦੇ ਵਿੱਚ ਵੀ ਹੋਣਗੇ, ਪਰ ਇੱਕ ਇੱਕ ਕਰਕੇ ਆਉਣਗੇ, ਇੱਕ ਇੱਕ ਕਰਕੇ ਛੱਡਾਂਗੇ, ਇਕੱਠੇ ਨਹੀਂ ਛੱਡਣ ਖਾਵਾਂਗੇ, ਜਿਹਦੇ ਨਾਲ ਪਜ਼ਲ ਹੋ ਜਾਵੋ। ਬਾਕੀ ਜਿਉਂਦੇ ਰਹੋ, ਵੱਸਦੇ ਰਹੋ, ਵੀਡੀਓਜ਼ ਵਧੀਆ ਲੱਗਦੀਆਂ ਤਾਂ ਸ਼ੇਅਰ ਕਰਿਓ, ਪੇਜ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਲਾਈਕ ਕਰਿਓ, ਅਤੇ ਦੇਵਗਨ ਫੈਮਿਲੀ ਅਸੀਂ ਇੱਕ ਨਵਾਂ ਚੈਨਲ ਕ੍ਰੀਏਟ ਕੀਤਾ ਜੀ ਯੂਟਿਊਬ 'ਤੇ ਐਂਡ ਫੇਸਬੁੱਕ 'ਤੇ, ਅਤੇ ਉਹਨੂੰ ਵੀ ਲਾਈਕ ਅਤੇ ਫੋਲੋ ਕਰ ਲਿਓ, ਕਿਉਂਕਿ ਸਾਰੇ ਸਿੰਗਲ ਕਨਸੈਪਟਸ ਉਹਦੇ 'ਤੇ ਹੀ ਆ ਰਹੇ ਨੇ, ਅਤੇ ਉਹਦੇ 'ਤੇ ਹੀ ਆਉਣਗੇ, ਕਿਉਂਕਿ ਦੋਨਾਂ ਪੇਜਸ ਦੇ ਉੱਤੇ, ਅਮਰ ਦੇ ਅਤੇ ਮਿਸਟਰ ਮਿਸਿਸ ਦੇਵਗਨ ਦੇ ਉੱਤੇ ਸੀਰੀਜ਼ ਹੀ ਆ ਰਹੀਆਂ ਨੇ। ਸੋ ਉਹਦੇ ਉੱਤੇ ਜਿਹੜੀਆਂ ਆਉਣਗੀਆਂ, ਹੁਣ ਸਿੰਗਲ ਵੀਡੀਓਸ ਹੀ ਆਉਣਗੀਆਂ, ਸੋ ਲਾਈਕ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉਹ ਤੁਹਾਡੇ ਆਪਣੇ ਪਰਿਵਾਰ ਦਾ ਪੇਜ ਹੈ। ਜਿਉਂਦੇ ਰਹੋ, ਵੱਸਦੇ ਰਹੋ, ਜਲਦੀ ਆਉਂਦੇ ਹਾਂ ਬਾਬਲ ਦਾ ਵਿਹੜਾ ਲੈ ਕੇ, ਪਰ ਬਾਬਲ ਦੇ ਵਿਹੜੇ ਨੂੰ ਥੋੜ੍ਹਾ ਜਿਹਾ ਸਾਨੂੰ ਬਣਾਉਣਾ ਪੈਣਾ, ਉਹਦੇ ਲਈ ਟਾਈਮ ਤਾਂ ਲੱਗੂਗਾ। ਥੈਂਕ ਯੂ ਸੋ ਮਚ, ਜਿਉਂਦੇ ਰਹੋ, ਵੱਸਦੇ ਰਹੋ, ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ।